शेरे पंजाब 600 AM ते निघा हार्दिक स्वागत है। मैं तुहाडा मेजबान हरजीत सिंह गिल। हरजीत सिंह गिल शो लैके तुहाडी सेवा दे विच हाजिर हैं। 9:16 होए ने ते 20 मई का दिन है, वरा 2022 का शुक्रवार है। 7 जेठ नानक संमत 554 निघा हार्दिक स्वागत है जी। अज दे हरजीत सिंह गिल शो दे विच अहम घटनावां गल्लां बातां गीत संगीत सुलग दे मसलां ते गल्लबात होगी। चलांगे पंजाब नूं देश पंजाब दे झरोखे चों। सरदार नवकिरण सिंह पत्ती गल्लबात करनगे। उस तो बाद कुछ खबरां तो बाद अज मेरा पिंड मेरे खेत दे विच दिन बहुत वधिया चढ़िया। सोमवार की छुट्टी है। अज पहरावे की गल करनी है तुहाडे नाल मैं कि देसी ते पंजाबी पहरावा की है। कुर्ते पजामे किन्ने किस्म दे ने, कुर्ते पजामे पंजाब च बणदे कित्थे ने, कुर्ते पजामे दे उपर दी की पाया जा सकदा है, कुर्ते पजामे दे नाल जिहड़ा दस्तार बनदा बननी ओ चाहीदे। जिद्दन कुर्ता पजामा पवे तां किहो जी बन्नी जा सकदी है, कुर्ते पजामे दा रंग बन किहो जिहा चाहीदा है, कुर्ते पजामे दी वजह कथा किहो जी चाहीदी है, कुर्ते पजामे ते मावा किवें लगदा, कुर्ता पजामा सीधा किहो जिहा हुंदा, किहो जी अलग अलग चीज़ है, ते कुर्ता पजामा किन्नी बार पै सकदा। ते जे इस धरत ते जरूरत ये हो जाए असीं कुर्ते पजामे नाल रह सकीए तां किन्ने ओ जिहड़े सूट कदे भी ना पाओ। कीता तैयार कुछ होर सी पर कुर्ता पजामा पाया होण करके समीर कौशल जी कहिंदे इहदे ते गल होणी चाहीदी अज। मैं कहा किहड़ा लैण जाणा कितों ला फड़ो। 604-204-0600 ऑन एयर नंबर है। 6042-04-0600 ते 6047-29-1224 वट्सएप ते टैक्सट लई नंबर है। 6047-29-1224 ये मेरा सैल नंबर है। काहू को भरोसे है जमाने को जमाने बीच, काहू को भरोसे जोर चाकरी जहाज पे, काहू को भरोसे भारी शाह पातशाह मीत, काहू को भरोसे है कुटुंबी करैण काज पे, काहू को भरोसे देववानी उर पारसी को, काहू को भरोसे संत गिरी की मजाज पे, काहू को भरोसे चार चौतरी चलाकी चोख, मौके को भरोसे एक ग्रंथ महाराज पे, एक ग्रंथ महाराज पे। पंडित निहाल सिंह जी निर्मलिया ने लिखा। दगड़ दगड़ होत रहे तगड़ तीन बजत रहे, लो लंगर तप्त रहे साहेब कमाल के, जयकार सदा गजत रहे पंथ सदा बढ़त रहे, झूलते निशान रहे पंथ महाराज के, झूलते निशान रहे पंथ महाराज के। सानव किरण सिंह पत्ती जी स्वागत, सत श्री अकाल। शुक्रिया गिल साहब जी। सब तो पहला तुहानू अते शेरे पंजाब रेडियो सुन रहे सारे ही स्रोतियां नू मेरे वालों भी प्यार भरी सत श्री अकाल जी। जी गिल साहब, पत्ती साहब साहेब गुरु ग्रंथ साहेब जी दे पन्ना 472 ते उना दे इलाही हुक्म ने के नदर उपठी जे करे सुल्ताना कहो कराए दा दर मंगन भिख ना पाए दा। उदों पहला पूरी पौड़ी है एक, मैं उदी आखरी सत्रह आखरी शब्द तुहाडे लई पढ़े ने। की कहानी बनती है, बिक्रमजीत सिंह मजीठिया भी अंदर बैठा, इहदा सारंश इह है भी उहदे भाओ थले चलदा कुछ। जद उह पातशाह दा पातशाह ते भी जद नज़र पुठी कर दिंदा घा जिहड़ा वह कखों हौले बंदे नूं कर दिंदा, उत्थे मजीठिया बैठा उत्थे ही ठोको ताड़ी वाला जा वड़िया दिओ तां खबर किवें होया सरेंडर फिर। जी जी गल साहब, देखो वाकई इतफाक दीआं गल्लां ने कि किस तरीके दे नाल कदे नवजोत सिंह सिद्धू ने सोचिया नहीं होना अज तों 4-5 दिन पहलां तक भी कि जिस पटियाले दे विच हाथी ते बह के महंगाई खिलाफ गेड़े कढ रहा है, जिस पटियाले दे विच बैठ के वह अज सरगर्म राजनीति का पार्ट है, उस पटियाला की जेल दे विच जिथे बिक्रमजीत मजीठिया बैठा नवजोत सिंह सिद्धू नूं भी जाना पऊगा। तो होया गल साहब यह कि कल सुप्रीम कोर्ट के वलों एक साल की बा मुशक्कत सजा सुनाने तो बाद अज नवजोत सिंह सिद्धू बारे सवेरे ही खबर आई कि 10 बजे नवजोत सिंह सिद्धू सरेंडर कर रहे हैं, उस बाद आया कि 11 बजे कर रहे हैं, फिर आया कि 12:30 करे, फिर उस तो बाद पता लग्या कि नवजोत सिंह सिद्धू सरेंडर नहीं कर रहे। उन्होंने वकील सुप्रीम कोर्ट जा पहुंचे ने
और सुप्रीम कोर्ट के जाके इन्होंने गिल साहब कोशिश की नवजोत सिंह सिद्धू के वकीलों ने कि नवजोत सिंह सिद्धू कल जो हाथी से गेड़ा कढ रहे थे महंगाई खिलाफ प्रदर्शन कर रहे थे उदों बीमार हो गया इस करके सुप्रीम कोर्ट के तक उन्होंने पहुंच की वकीलों ने कि नवजोत सिंह सिद्धू ने एक हफ्ते का समा दो ताकि वो एक हफ्ते के ठीक होकर सरेंडर कर सकन पर सुप्रीम कोर्ट के इस केस की सुनवाई नहीं हुई केस लगे ही नहीं और उस तो बाद लंच टाइम की कोशिश की गई कि लंच टाइम तो बाद शायद सुप्रीम कोर्ट के केस लग जाए पर उत्थे फिर भी लंच टाइम तो बाद केस नहीं लगे पर 3:50 के उत्ते जदों कोई किसी पासे हाथ ना पिया पता सी कि 5 बजे कचहरियां बंद हो जाणियां ने फिर 3:50 ते नवजोत सिंह सिद्धू घरों तुरे और फिर उन्होंने जाके नवजोत सिंह सिद्धू ने पटियाला दे विच जिहड़ा अदालत दे विच जाके आत्म समर्पण किया गा और पटियाला की जिला अदालत दे विच पहुंच के आत्म समर्पण करन तो बाद नवजोत सिंह सिद्धू नूं जज साहब ने जिहड़ा पहला मैडिकल दे लई पटियाला दे माता कशल्या होस्पिटल भेजिया और मैडिकल तो बाद जिहड़ा केंद्रीय जेल पटियाला दे विच नवजोत सिंह सिद्धू नूं भेज दिता गया गा तां हुण नवजोत सिंह सिद्धू इस वक्त पटियाला की जिहड़ी केंद्रीय जेल है उत्थे 34 साल पुराने जिहड़ा रोड रेज का मसला गा जिहदे विच 65 साल के गुरनाम सिंह की मौत हो गई सी एक झगड़े तो बाद उस केस दे विच जेल दे विच पहुंचे ने और गिल साहब नवजोत सिंह सिद्धू नूं जिहड़ी अदालत ने सजा सुनाई है उहदे विच क्योंकि अदालत दे विच शब्द शब्द मैटर करता जदों जजमेंट आउंदी है जज साहब दी और जिहड़े जज साहब ने फैसला सुनाया उहदे च बामुशक्कत कैद लिखी हुई है बामुशक्कत दा मतलब एक साल तां भुगतनी पऊगी ते नाल मेहनत भी करनी पऊ मशक्कत भी करनी पऊगी जाने के उत्थे काम करना पऊगा दा जेल दे विच और उहदे पैसे भी मिलणगे तां इह भी एक इतफाक आ गल साहब एक मिनट दा नवजोत सिंह सिद्धू जिहड़ा लखां च रुपये लैंदा सी बिलकुल कपिल शर्मा दे शो च कमेंट्री च होर बहुत थावां दे उत्ते मतलब लखां करोड़ां रुपया लैंदा सी नवजोत सिद्धू आम तौर दे उत्ते ही कहिंदा सी जिहड़ी गल गल साहब तुसीं स्टार्टिंग दे विच कही उत्थे जाके ढुकदी आ कि कित्थों कहानी कित्थे पहुंचदी आ और कुदरत दे रंग ने भी लखां रुपया डेली दी नवजोत सिंह सिद्धू कहना हुंदा सी मेरी कमाई आ ते जेल दी दिहाड़ी तुहानूं पता गिल साहब बहुत थोड़ी हुंदी आ 100 रुपये तो भी घट हुंदी आ तां कित्थों दिहाड़ी कित्थे पहुंची आ बड़ा मतलब इतफाक हैगा तां नवजोत सिंह सिद्धू नूं 3 महीने तां जिहड़ा शुरू दे विच काम करनगे जे जेल दे विच पैसे नहीं मिलने 3 महीनों तो बाद जिहड़ा इन्हां नूं मतलब जेल दे विच काम करनगे तां दिहाड़ी जिहड़ी आ उह मिलिया करू पर उह बहुत थोड़ी हुंदी आ जेल दी दिहाड़ी जेल दे पैसे जदों संजय दत्त नूं भी सजा होई सी उहनूं भी बामुशक्कत कैद सुनाई गई सी हालांकि आपां नूं पता है कि उदों बाद वकीलां दी इक टीम खड़ी करके संजय दत्त होरी राहत लै गए सी तां नवजोत सिंह सिद्धू भी इह काम तां करनगे क्योंकि जिहड़ी उहनां ने अगे जा के उहनां दे वकीलां ने पटीशन पाउणी है क्रियोर पटीशन बजदी आ उह जिहदे विच सुनवाई तां कि इहदे विच जिहड़ी उहनां नूं लगू कोई पॉइंट क्या पॉइंट जिहड़ा साडा गा उहदे ते जज साहब ने गौर नहीं की और दुबारे सुनवाई है जिहड़ी उह अगली टीम कोले होनी चाहीदी है तां उह जरूर करनगे इह आसमी तां इही है कि नवजोत सिंह सिद्धू आ जिहड़े उह क्योंकि वकील बहुत तकड़े इहनां दे सुप्रीम कोर्ट दे विच हैगे ने ते उह एक साल तों पहलां पहलां ही नवजोत सिंह सिद्धू नूं राहत आ जिहड़ी सुप्रीम कोर्ट तों मिल जाएगी जी वक्त दी गल है तुसीं जे घर वेखो लैंड क्रूजर वेखो 2 करोड़ की तो 10-20 करोड़ की अमृतसर वाली कोठी वस्तु शास्त्र जी पाणी जी गुरु ग्रंथ साहब जी दे जिहड़े सरूप नाले मंदर नाले बहुत कुछ भगवंत सिंह नवजोत सिंह सिद्धू का पिता एडवोकेट जनरल रहा पंजाब का तो उहदा कथन सी कि गुरद्वारे नहीं होने चाहिए समा समा समर्थ है उही अर्जन दे बाण उही अर्जन दे हथ है डरना चाहीदा पता नहीं किधरों किधर कहानी फिट हो जाती है बहुत औखा है मंजी अलूनी तो सौन वालों ये गर्मी के मच्छर खाने वालों जेल च पा दे जा बाहर पा दे फर्क नहीं पर जिन्होंने दिहाड़ी 3 कुर्ते पजामे सॉरी सलवार कुर्ते बदलने ने ते ताड़ियां मारन दा लखां ही करोड़ां ही रुपया मिलना है तो उदों जेल च जाना बहुत औखा चाहे महीने बाद जमानत हो जाए पर महीना ही बहुत है बहुत औखा है उत्थे बिक्रमजीत सिंह मजीठिया जिहदे कोल अपने जट ने मजीठिए सरदारां दा पुत है वो जुडिशल रिमांड दे विच कुछ नहीं पता कित्थों कित्थे कहानी चलनी है डरना चाहिए
ਬੇਅਦਬੀ ਮਾਮਲਿਆਂ ਦੇ ਵਿੱਚ ਕਮਰ ਵਿਜੇ ਪ੍ਰਤਾਪ ਔਖਾ ਹੋਇਆ ਲੱਗਦਾ ਜੀ? ਜੀ ਜੀ ਗਿੱਲ ਸਾਹਿਬ, ਇਹ ਵੀ ਵੱਡੀ ਗੱਲ ਕਹੀ ਜਾ ਸਕਦੀ ਹੈ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਪੰਜਾਬ ਦੀ ਸਰਕਾਰ ਦਾ ਅਹਿਮ MLA ਹੈਗਾ। ਔਰ ਬੀਤੇ ਦਿਨੀ ਨਵਜੋਤ ਕੌਰ ਸਿੱਧੂ ਨੇ, ਉਹ ਵੀ ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਗਿੱਲ ਸਾਹਿਬ ਜੀ, ਬਿਆਨ ਦਿੱਤਾ ਸੀਗਾ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਗ੍ਰਹਿ ਮੰਤਰੀ ਬਣਾਉਣਾ ਚਾਹੀਦਾ ਭਗਵੰਤ ਮਾਨ ਹੋਰਾਂ ਨੂੰ। ਹਾਲਾਂਕਿ ਹੈ ਤਾਂ ਇਹ ਹੈ ਵੀ ਇਹ ਤਾਂ ਹੁਣ ਭਗਵੰਤ ਮਾਨ ਹੋਰਾਂ ਨੇ ਦੇਖਣਾ ਵੀ ਕਿਹਨੂੰ ਗ੍ਰਹਿ ਮੰਤਰੀ ਬਣਾਉਣਾ, ਜਾਂ ਕੇਜਰੀਵਾਲ ਨੇ ਦੇਖਣਾ, ਉਹਨਾਂ ਦੀ ਪਾਰਟੀ ਨੇ ਦੇਖਣਾ। ਲੇਕਿਨ ਕਿਤੇ ਨਾ ਕਿਤੇ ਡਾਕਟਰ ਨਵਜੋਤ ਕੌਰ ਸਿੱਧੂ ਨੇ ਜਿਹੜਾ ਜਿਵੇਂ ਗੁਆਂਢੀਆਂ ਦੇ ਘਰੇ ਹਾਕ ਮਾਰਨ ਵਾਲੀ ਗੱਲ ਹੁੰਦੀ ਆ, ਉਹ ਕੰਮ ਕੀਤਾ। ਔਰ ਕੁੰਵਰ ਵਿਜੇ ਪ੍ਰਤਾਪ ਦੇ ਬਾਰੇ ਦੇ ਵਿੱਚ ਗੱਲ ਸਾਹਿਬ ਇਹ ਗੱਲਾਂ ਹੈਗੀ ਨੇ ਕਿ ਇੱਕ ਇਮਾਨਦਾਰ ਅਫਸਰ ਦੇ ਤੌਰ ਦੇ ਉੱਤੇ ਜਾਣਿਆ ਜਾਂਦਾ ਸੀ ਪੁਲਿਸ ਮਹਿਕਮੇ ਦੇ ਵਿੱਚ, ਔਰ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਵਿੱਚ ਉਹਨੇ ਬੜਾ ਅਹਿਮ ਰੋਲ ਕੀਤਾ, ਹਾਲਾਂਕਿ ਬਹੁਤ ਸਾਰੇ ਵਿਵਾਦ ਉਹਦੇ ਰੋਲ ਦੇ ਨਾਲ ਜੁੜੇ ਹੋਏ ਨੇ। ਤਾਂ ਹੁਣ ਮਸਲਾ ਇਹ ਹੈਗਾ ਕਿ ਕੁੰਵਰ ਵਿਜੇ ਪ੍ਰਤਾਪ ਨੇ ਇੱਕ ਚਿੱਠੀ ਲਿਖੀ ਆ ਭਗਵੰਤ ਮਾਨ ਹੋਰਾਂ ਨੂੰ। ਉਹ ਚਿੱਠੀ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਗਿੱਲ ਸਾਹਿਬ ਲਿਖਿਆ ਹੈਗਾ ਕਿ ਜਿਹੜਾ ਬਹਿਬਲ ਕਲਾਂ ਤੇ ਕੋਟਕਪੂਰਾ ਗੋਲੀ ਕਾਂਡ ਦਾ ਮਸਲਾ ਹੈਗਾ, ਉਸ ਮਸਲੇ ਦੇ ਵਿੱਚ ਜਿਹੜੇ ਅਦਾਲਤ ਦੇ ਵਿੱਚ ਕੇਸ ਚੱਲ ਰਹੇ ਨੇ, ਉਹ 'ਚ ਮਜ਼ਬੂਤੀ ਦੇ ਨਾਲ ਪੱਖ ਨਹੀਂ ਰੱਖਿਆ ਜਾ ਰਿਹਾ ਪੰਜਾਬ ਦਾ। ਉਹਨਾਂ ਨੇ ਪੱਤਰ ਦੇ ਵਿੱਚ ਲਿਖਿਆ, ਜਿਹੜਾ ਭਗਵੰਤ ਮਾਨ ਨੂੰ ਲਿਖਿਆ, ਕਿ ਸਰਕਾਰ ਇਹਨਾਂ ਮਾਮਲਿਆਂ ਨੂੰ ਸਹੀ ਢੰਗ ਨਾਲ ਦੇਖ ਨਹੀਂ ਰਹੀ। ਫਰੀਦਕੋਟ ਦੀ ਸੈਸ਼ਨ ਅਦਾਲਤ ਦੇ ਵਿੱਚ ਚੱਲ ਰਿਹਾ ਕੇਸ ਵੀ ਅੱਗੇ ਨਹੀਂ ਵੱਧ ਰਿਹਾ। ਔਰ ਵੱਡੀ ਗੱਲ ਹੈਗੀ, ਇੰਨੇ ਗੱਲਾਂ ਕਹਿ ਦੇਣੀਆਂ ਆਪਦੀ ਸਰਕਾਰ ਦੇ ਵਿੱਚ, ਪਹਿਲਾ MLA ਹੈ ਪੰਜਾਬ ਦਾ ਜਿਹਨੇ ਆਪਦੀ ਸਰਕਾਰ ਦੇ ਉੱਤੇ ਇਸ ਤਰ੍ਹਾਂ ਦੇ ਸਵਾਲ ਨੇ ਜਿਹੜੇ ਖੜੇ ਕੀਤੇ ਨੇ। ਨਹੀਂ ਤਾਂ ਹੁਣ ਤੱਕ ਚਾਹੇ ਉਹ 5 ਰਾਜ ਸਭਾ ਮੈਂਬਰ ਚੁਣੇ, ਤਾਂ ਵੀ ਸਾਰੇ MLA ਕਹੀ ਗਏ ਵੀ ਨਹੀਂ ਠੀਕ ਹੈ ਜੀ, ਠੀਕ ਹੈ। ਚਾਹੇ ਉਸ ਤੋਂ ਬਾਅਦ ਕਈ ਅਹਿਮ ਗੱਲਾਂ ਹੋਈਆਂ ਜਿਹਨਾਂ 'ਚ ਪਟਵਾਰੀ ਵੀ ਠੇਕੇ ਤੇ ਭਰਤੀ ਕਰਨ ਦੀ ਚਰਚਾ ਚੱਲੀ, ਤਾਂ ਸਾਰੇ MLA ਨੇ ਕਿਹਾ ਨਹੀਂ ਠੀਕ ਹੈ। ਪਰ ਕੁੰਵਰ ਵਿਜੇ ਪ੍ਰਤਾਪ ਨੇ ਭਗਵੰਤ ਮਾਨ ਨੂੰ ਚਿੱਠੀ ਲਿਖ ਕੇ ਇਤਰਾਜ਼ ਜ਼ਾਹਰ ਕੀਤਾ ਹੈ ਕਿ ਕੋਟਕਪੂਰਾ ਤੇ ਬਹਿਬਲ ਕਲਾਂ ਜਿਹੜਾ ਗੋਲੀ ਕਾਂਡ ਹੈ, ਉਸ ਮਸਲੇ ਦੇ ਵਿੱਚ ਸਹੀ ਤਰੀਕੇ ਦੇ ਨਾਲ ਜਿਹੜਾ ਪੱਖ ਆ ਉਹ ਨਹੀਂ ਰੱਖਿਆ ਜਾ ਰਿਹਾ। ਇਸ ਤੋਂ ਇਲਾਵਾ ਗਿੱਲ ਸਾਹਿਬ, ਇਹਨਾਂ ਕੇਸਾਂ ਦੇ ਵਿੱਚ ਅੱਜ ਪੰਜਾਬ ਸਰਕਾਰ ਨੇ ਜਿਹੜੀ ਸਟੇਟਸ ਰਿਪੋਰਟ ਆ ਉਹ ਹਾਈਕੋਰਟ ਦੇ ਵਿੱਚ ਸੌਂਪ ਦਿੱਤੀ ਆ, ਔਰ ਹਾਈਕੋਰਟ ਦੇ ਵਿੱਚ ਵੀ ਜਾ ਪਹੁੰਚਿਆ ਕੁੰਵਰ ਵਿਜੇ ਪ੍ਰਤਾਪ। ਇਹਨਾਂ ਦੇ ਵਕੀਲ ਨੇ ਹਾਈਕੋਰਟ ਦੇ ਵਿੱਚ ਜਾ ਕੇ ਕਿਹਾ ਗਾ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਆਪਣਾ ਪੱਖ ਰੱਖਣਾ ਚਾਹੁੰਦੇ ਨੇ, ਮਦਦ ਕਰਨੀ ਚਾਹੁੰਦੇ ਨੇ, ਉਹ ਖੁਦ ਇੱਕ ਧਿਰ ਦੇ ਤੌਰ ਦੇ ਉੱਤੇ ਆਪਣੀ ਗੱਲ ਆ ਜਿਹੜੀ ਉਹਨੂੰ ਰੱਖਣ ਲਈ ਜੇ ਤੁਸੀਂ ਇਜਾਜ਼ਤ ਦਿਓਗੇ ਤਾਂ ਉਹ ਰੱਖਣੀ ਚਾਹੁੰਦੇ ਨੇ। ਤਾਂ ਸਿੱਧੇ ਤੌਰ ਦੇ ਉੱਤੇ ਆ ਕਿ ਪੰਜਾਬ ਸਰਕਾਰ ਇੱਕ ਧਿਰ ਦੇ ਤੌਰ ਤੇ ਗੱਲ ਰੱਖੂ, ਔਰ ਕੁੰਵਰ ਵਿਜੇ ਪ੍ਰਤਾਪ ਇੱਕ ਅਲੱਗ ਧਿਰ ਦੇ ਤੌਰ ਦੇ ਉੱਤੇ ਗੱਲ ਰੱਖਣੀ ਚਾਹੁੰਦਾ ਗਾ। ਸੋ ਇਹਦੇ ਤੋਂ ਇਹ ਲੱਗਦਾ ਗਾ ਕਿ ਕਿਤੇ ਨਾ ਕਿਤੇ ਉਹ ਨਾਰਾਜ਼ ਨੇ, ਕਿਤੇ ਨਾ ਕਿਤੇ ਉਹ ਸੈਟਿਸਫਾਈਡ ਨਹੀਂ ਹੈਗੇ ਪੰਜਾਬ ਸਰਕਾਰ ਦੇ ਕੰਮ ਤੋਂ ਇਸ ਖਿੱਤੇ ਦੇ ਵਿੱਚ, ਇਸ ਖੇਤਰ ਦੇ ਵਿੱਚ। ਜੀ ਪਤੀ ਸਾਹਿਬ, ਜਿਹੜੀ ਉਹ ਤਾਂ ਇਹ ਬਦਕਿਸਮਤੀ ਹੈ ਵੀ ਕਿਸੇ ਸੂਬੇ ਦੇ ਵਿੱਚ ਸਭ ਤੋਂ ਵੱਧ ਕਮਾਈ ਉੱਥੇ ਸ਼ਰਾਬ ਵੇਚਣ ਨਾਲ ਹੋਵੇ। ਹੁਣ ਕੋਈ ਹੋਰ ਨੀਤੀ ਲਿਆ ਰਹੇ ਨੇ ਜੀ, ਇਹ ਸਾਬਕਾਰੀ ਨੀਤੀ ਬਦਲ ਰਹੇ ਨੇ? ਜੀ ਜੀ ਗਿੱਲ ਸਾਹਿਬ, ਬਾਕੀ ਇਹ ਇੱਕ ਹੱਸਮੀ ਗੱਲ ਵੀ ਹੈ ਵੀ ਸ਼ਰਾਬ ਦੀਆਂ ਫਲੌੜੀਆਂ ਤੇ ਸਰਕਾਰ ਤੁਰਦੀ ਆ, ਨਸ਼ਿਆਂ ਦੀ ਕਮਾਈ ਦੇ ਨਾਲ ਸਰਕਾਰ ਦੀਆਂ ਗੱਡੀਆਂ ਚੱਲਦੀਆਂ ਨੇ, ਔਰ ਸਰਕਾਰ ਦੇ ਜਿਹੜੇ ਕੰਮ ਧੰਦੇ ਨੇ ਉਹ ਚੱਲਦੇ ਨੇ। ਸੋ ਆਬਕਾਰੀ ਨੀਤੀ ਕਿਸੇ ਵੀ ਸਰਕਾਰ ਲਈ ਬੜੀ ਅਹਿਮ ਰਹੀ ਆ, ਪੰਜਾਬ ਸਰਕਾਰ ਜਿਹੜੀ ਵੀ ਬਣੀ ਆ, ਜਿਹੜੀ ਵੀ ਪਾਰਟੀ ਨੇ ਸੱਤਾ ਦਾ ਆਨੰਦ ਮਾਣਿਆਗਾ। ਹੁਣ ਜਿਹੜੀ ਪੰਜਾਬ ਸਰਕਾਰ ਆ ਇਹ ਨਵੀਂ ਆਬਕਾਰੀ ਨੀਤੀ ਲੈ ਕੇ ਆ ਰਹੀ ਆ। ਦਰਅਸਲ ਗਿੱਲ ਸਾਹਿਬ, ਆਮ ਤੌਰ ਦੇ ਉੱਤੇ ਆਪਣੇ ਇੱਕ ਕਹਾਵਤ ਚੱਲਦੀ ਹੁੰਦੀ ਹੈ, ਇੱਕ ਗੱਲ ਕਰਦੇ ਹੁੰਦੇ ਆ ਵੀ 31 ਮਾਰਚ ਨੂੰ ਸ਼ਰਾਬ ਦੇ ਠੇਕੇ ਟੁੱਟਦੇ ਆ, 1 ਅਪ੍ਰੈਲ ਤੋਂ ਨਵੀਂ ਨੀਤੀ ਸ਼ੁਰੂ ਹੋ ਜਾਂਦੀ ਆ। ਪਰ ਐਤਕੀ ਸਰਕਾਰ ਚੁਣੀ ਨੂੰ ਥੋੜੇ ਦਿਨ ਹੋਏ ਸੀ, ਤਾਂ ਉਸ ਕਰਕੇ ਇਹਨਾਂ ਨੇ 3 ਮਹੀਨੇ ਐਕਸਟੈਂਡ ਕਰਤੇ ਸੀਗੇ ਉਸ ਵਕਤ, ਅਪ੍ਰੈਲ, ਮਈ ਤੇ ਜੂਨ, ਯਾਨੀ ਕਿ ਹੁਣ 1 ਜੁਲਾਈ ਤੋਂ, ਕਿਉਂਕਿ 3 ਮਹੀਨਿਆਂ ਦਾ ਇਹਨਾਂ ਨੇ ਮਤਲਬ ਜਿਹੜੇ ਪਹਿਲਾਂ ਵਾਲੇ ਠੇਕੇਦਾਰ ਸੀ ਸ਼ਰਾਬ ਦੇ ਉਹਨਾਂ ਤੋਂ ਹੀ ਪੈਸੇ ਲੈਣ ਦੀ ਗੱਲ ਆ ਜਿਹੜੀ ਨੀਤੀ ਆ ਉਹ ਲਿਆਏ ਸੀਗੇ ਕੁਛ ਵਧਾ ਕੇ ਪਰਸੈਂਟੇਜ, ਔਰ 3 ਮਹੀਨਿਆਂ ਬਾਅਦ ਇਹ ਕਹਿੰਦੇ ਸੀ ਅਸੀਂ ਨਵੀਂ ਪਾਲਿਸੀ ਲੈ ਕੇ ਆਵਾਂਗੇ। ਹੁਣ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਹੋਈ ਆ ਆਬਕਾਰੀ ਵਿਭਾਗ ਦੇ ਉੱਚ ਅਫਸਰਾਂ ਦੇ ਨਾਲ। ਉਹ ਮੀਟਿੰਗ ਤੋਂ ਵਿੱਚ ਭਗਵੰਤ ਮਾਨ ਸੀਗੇ, ਵੱਡੇ ਵੱਡੇ ਅਫਸਰ ਸੀ ਆਬਕਾਰੀ ਮਹਿਕਮੇ ਦੇ, ਹਰਪਾਲ ਚੀਮਾ ਸੀ, ਰਾਜ ਸਭਾ ਮੈਂਬਰ ਰਾਘਵ ਚੱਡਾ ਵੀ ਸੀ। ਔਰ ਰਾਘਵ ਚੱਡਾ ਦਾ ਮੌਜੂਦ ਹੋਣਾ ਆਪਣੇ ਆਪ ਦੇ ਵਿੱਚ ਇਹ ਦੱਸਦਾ ਵੀ ਦਿੱਲੀ ਵਾਲਾ ਕੰਮ ਆ ਜਿਹੜਾ ਉਹ ਕਿਤੇ ਨਾ ਕਿਤੇ ਸ਼ਰਾਬ ਵਾਲੇ ਮਸਲੇ ਦੇ ਵਿੱਚ ਇਹ ਕਰਨ ਨੂੰ ਫਿਰਦੇ ਨੇ, ਕਿਉਂਕਿ ਇੱਕ ਪੰਜਾਬ ਦੀ ਇਹ ਘਾਟ ਵੀ ਰਹੀ ਹੈ ਵੀ ਜਿਹੜੀ ਵੀ ਸਰਕਾਰ ਬਣੀ ਉਹਨਾਂ ਨੇ ਸ਼ਰਾਬ ਤੋਂ ਕਮਾਈ ਸਰਕਾਰ ਨੇ ਤਾਂ ਕੀਤੀ, ਚਾਹੇ ਅਕਾਲੀ ਭਾਜਪਾ ਦੀ ਬਣੀ ਸਰਕਾਰ ਨੇ ਤਾਂ ਕਮਾਈ ਕੀਤੀ, ਕਾਂਗਰਸ ਦੀ ਬਣੀ ਸਰਕਾਰ ਨੇ ਕਮਾਈ ਕੀਤੀ, ਜਿਹੜੀ ਕਮਾਈ ਠੇਕੇਦਾਰਾਂ ਦੇ ਰਾਹੀਂ ਕਰ ਗਏ ਇਹ ਉਹ ਬਹੁਤ ਵੱਡੀ ਕਰ ਗਏ।
ਗਿੱਲ ਸਾਹਿਬ ਆਮ ਤੌਰ ਦੇ ਉੱਤੇ ਜਿਹੜੀਆਂ ਚੀਜ਼ਾਂ ਨੇ ਉਹ ਐਮ ਆਰ ਪੀ ਦੇ ਉੱਤੇ ਵਿਕਦੀਆਂ ਨੇ ਮੈਕਸੀਮਮ ਰਿਟੇਲ ਪ੍ਰਾਈਸ ਤੇ, ਪਰ ਸ਼ਰਾਬ ਇੱਕੋ ਚੀਜ਼ ਆ ਵੀ ਉਦੋਂ ਵੀ ਜ਼ਿਆਦੇ। ਬੋਤਲ ਤੇ ਲਿਖਿਆ 250 ਹੁੰਦਾ, ਸ਼ਰਾਬ ਦੇ ਠੇਕੇ ਵਾਲੇ ਦਿੰਦੇ ਨੇ ਉਹ 400 ਦੀ, ਲਿਖਿਆ 400 ਹੁੰਦਾ ਠੇਕੇ ਵਾਲੇ ਦਿੰਦੇ ਨੇ 650 ਦੀ। ਤਾਂ ਮਤਲਬ ਮਰਜ਼ੀ ਹੈ, ਇਹ ਵੀ ਹੈ ਵੀ ਬਰਨਾਲੇ ਜ਼ਿਲ੍ਹੇ 'ਚ ਹੋਰ ਰੇਟ ਹੈ, ਲੁਧਿਆਣੇ 'ਚ ਹੋਰ ਰੇਟ ਹੈ, ਪਿੰਡ 'ਚ ਹੋਰ ਰੇਟ ਹੈ, ਸ਼ਹਿਰ 'ਚ ਹੋਰ ਰੇਟ ਹੈ। ਔਰ ਜੇ ਦੋ ਨੰਬਰ 'ਚ ਲੈਣੀ ਹੈ ਵੀ ਡੱਬਾ ਕਿਤੋਂ ਹੋਰ ਚੱਕਣਾ, ਠੇਕੇ 'ਚ ਹੋਰ ਪੈਂਦਾ, ਉਹ ਹੋਰ ਰੇਟ 'ਤੇ ਦਿੰਦੇ ਨੇ। ਸੋ ਇਸ ਕਰਕੇ ਹੁਣ ਪੰਜਾਬ ਸਰਕਾਰ ਜਿਹੜੀ ਨਵੀਂ ਨੀਤੀ ਲੈ ਕੇ ਆ ਰਹੀ ਆ, ਉਹ ਇਹ ਲੈ ਕੇ ਆ ਰਹੀ ਆ ਕਿ ਇਹਦੀ ਕਾਲਾਬਾਜ਼ਾਰੀ ਰੋਕੀਏ, ਇਸ ਕਾਰੋਬਾਰ ਦੇ ਵਿੱਚੋਂ ਸਰਕਾਰ ਨੂੰ ਮੁਨਾਫਾ ਹੋਵੇ, ਪ੍ਰਾਈਵੇਟ ਜਿਹੜੇ ਠੇਕੇਦਾਰ ਨੇ ਉਹ ਦੋ ਨੰਬਰ 'ਚ ਕਮਾਈ ਨਾ ਕਰਨ, ਉਹਦੇ ਲਈ ਐਮ ਆਰ ਪੀ ਦੇ ਉੱਤੇ ਸਰਕਾਰ ਸ਼ਰਾਬ ਵੇਚਣ ਦੀ ਤਿਆਰੀ ਕਰ ਰਹੀ ਆ। ਐਮ ਆਰ ਪੀ ਜਿੰਨੀ ਲਿਖੀ ਹੋਊ ਉਹਦੇ ਉੱਤੇ ਹੀ ਜਿਹੜੀ ਸ਼ਰਾਬ ਆ ਉਹ ਵੇਚੀ ਜਾ ਸਕੂ, ਏਦਾਂ ਦੀ ਪਾਲਿਸੀ ਲੈ ਕੇ ਆ ਰਹੀ ਆ। ਪਹਿਲਾਂ ਐਮ ਆਰ ਪੀ ਤੋਂ ਬਹੁਤ ਜ਼ਿਆਦਾ ਮਹਿੰਗੀ ਵਿਕਦੀ ਸੀਗੀ, ਔਰ ਠੇਕਿਆਂ ਨੂੰ ਵੱਡੇ ਗਰੁੱਪਾਂ ਦੇ ਵਿੱਚ ਵੰਡਣ ਦੀ ਵੀ ਤਿਆਰੀ ਜਿਹੜੀ ਕੀਤੀ ਜਾ ਰਹੀ ਆ। ਹਾਲਾਂਕਿ ਇਹਦੇ ਬਾਰੇ ਕੋਈ ਵੱਡਾ ਫੈਸਲਾ ਤਾਂ ਆਉਣ ਵਾਲੇ ਦਿਨਾਂ 'ਚ ਕੈਬਨਿਟ ਮੀਟਿੰਗ 'ਚ ਪਾਸ ਹੋਊਗਾ, ਪਰ 30 ਜੂਨ ਤੱਕ ਤਾਂ ਆਹੀ ਚੱਲਣਾ, 1 ਅਪ੍ਰੈਲ ਤੋਂ 30 ਜੂਨ ਦੇ 3 ਮਹੀਨਿਆਂ ਲਈ। ਇਦੂ ਬਾਅਦ ਜਿਹੜੇ ਨਵੇਂ ਲਾਇਸੈਂਸ ਧਾਰਕ ਨੇ ਉਹਨਾਂ ਨੂੰ ਜ਼ੋਨਾਂ 'ਚ ਵੰਡ ਕੇ ਇੱਕ ਨਵੀਂ ਨੀਤੀ ਲੈ ਕੇ ਆਉਣਗੇ ਜੀ। ਅੱਛਾ, ਪਿੰਕੀ ਦੀ ਸੁਰੱਖਿਆ ਦਾ ਇਸ਼ੂ ਕੀ ਹੈ, ਇਹ ਹਿੱਟ ਲਿਸਟ 'ਤੇ ਆ ਜਾਂ ਇਹਦੀ ਸੁਰੱਖਿਆ ਉਹਨੇ ਦੁਬਾਰਾ ਫੇਰ ਲੈ ਲਈ ਵਾਪਸ, ਇਹ ਬੰਦਾ ਕੌਣ ਹੈ ਅਤੇ ਇਹਨੂੰ ਸੁਰੱਖਿਆ ਕਿਉਂ ਚਾਹੀਦੀ ਹੈ? ਜੀ ਜੀ ਗਿੱਲ ਸਾਹਿਬ, ਦੇਖੋ ਇਹ ਨਾ ਅਸਲ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਨੇ ਜਾਂ ਭਗਵੰਤ ਮਾਨ ਹੋਰਾਂ ਦੀ ਸਰਕਾਰ ਨੇ ਕਿਹਾ ਕਿ ਜਿੰਨੇ ਵੀ ਸਾਬਕਾ MLA ਨੇ, ਸਾਬਕਾ MP ਨੇ ਜਾਂ ਜਿੰਨੇ ਵੱਡੇ ਪੁਰਾਣੇ ਲੀਡਰ ਨੇ, ਉਹਨਾਂ ਦੀ ਜਿਹੜੀ ਸੁਰੱਖਿਆ ਹੈਗੀ ਉਹ ਵਾਪਸ ਲੈ ਲਈ ਜਾਵੇ, ਕਿਉਂਕਿ ਉਹਨਾਂ ਨੂੰ ਕੋਲੇ ਵਾਧੂ ਸੁਰੱਖਿਆ ਹੈਗੀ ਜਿਹੜੀ ਉਹ ਲਈ ਹੋਈ ਹੈਗੀ। ਤਾਂ ਜਿਉਂ ਹੀ ਉਹ ਵਾਧੂ ਸੁਰੱਖਿਆ ਵਾਪਸ ਲੈਣ ਦੀ ਗੱਲ ਚੱਲੀ, ਤਾਂ ਉਦੋਂ ਬਾਅਦ ਸਰਕਾਰ ਨੇ ਇੱਕ ਲਿਸਟ ਜਾਰੀ ਕੀਤੀ, ਉਹਦੇ 'ਚ ਬੀਬੀ ਰਜਿੰਦਰ ਕੌਰ ਭੱਖਲ ਦੇ ਸਿਕਿਉਰਿਟੀ ਗਾਰਡ ਵੀ ਘਟਾਏ, ਕੇਵਲ ਸਿੰਘ ਢਿੱਲੋਂ ਦੇ ਵੀ ਘਟਾਏ, ਉਹਦੇ 'ਚ ਵੱਡੇ ਵੱਡੇ ਜਿਹੜੇ ਲੀਡਰਾਂ ਦੇ, ਹਾਲਾਂਕਿ ਹਰਸਿਮਰਤ ਕੌਰ ਬਾਦਲ ਦੇ ਵੀ ਭਾਵੇਂ 2-3 ਹੀ ਘਟਾਏ, ਉਹਦੇ ਸਿਕਿਉਰਿਟੀ ਗਾਰਡ ਵੀ ਘਟਾਏ ਗਏ। ਤਾਂ ਉਹਦੇ ਵਿੱਚ ਇਹ ਪਰਮਿੰਦਰ ਸਿੰਘ ਪਿੰਕੀ ਜਿਹੜਾ ਸਾਬਕਾ MLA ਆ, ਕਾਂਗਰਸ ਦਾ ਲੀਡਰ ਰਿਹਾ ਗਾ, ਉਹਦੇ ਸਿਕਿਉਰਿਟੀ ਗਾਰਡ ਵੀ ਘਟਾਏ ਗਏ। ਇਹਨੂੰ ਗਿੱਲ ਸਾਹਿਬ ਪਹਿਲਾਂ ਜੈੱਡ ਸੁਰੱਖਿਆ ਮਿਲੀ ਹੋਈ ਸੀ, ਉਦੋਂ ਪਹਿਲਾਂ 22 ਸੁਰੱਖਿਆ ਸੀ, ਗਨਮੈਨਾਂ ਦੀ ਮਤਲਬ ਇਹਦੇ ਕੋਲ ਇੱਕ ਵੱਡੀ ਟੀਮ ਸੀਗੀ ਪਿੰਕੀ ਕੋਲੇ, ਤਾਂ ਉਹ ਪੰਜਾਬ ਸਰਕਾਰ ਨੇ ਘਟਾ ਤੀ। ਇਹ ਹਾਈ ਕੋਰਟ ਚਲਿਆ ਗਿਆ ਔਰ ਹਾਈ ਕੋਰਟ ਦੇ ਵਿੱਚ ਜਾ ਕੇ ਇਹਨੇ ਕਿਹਾ ਕਿ ਦੇਖੋ ਜੀ ਮੇਰੀ ਜਾਨ ਨੂੰ ਖਤਰਾ ਗਾ, ਪੰਜਾਬ ਸਰਕਾਰ ਨੇ ਮੇਰੀ ਜਿਹੜੀ ਸੁਰੱਖਿਆ ਗੀ ਉਹਦੇ ਤੇ ਕੱਟ ਲਾ ਤਾ, ਇਸ ਕਰਕੇ ਮੈਨੂੰ ਦੁਬਾਰੇ ਸਿਕਿਉਰਿਟੀ ਗਾਰਡ ਆ ਜਿਹੜੇ ਉਹ ਦਿੱਤੇ ਜਾਣ। ਜਿਹਦੇ ਤੇ ਹਾਈ ਕੋਰਟ ਨੇ ਗਿੱਲ ਸਾਹਿਬ ਜਿਹੜਾ ਫੈਸਲਾ ਦਿੱਤਾ, ਉਹਦੇ 'ਚ ਹਾਈ ਕੋਰਟ ਨੇ ਕਿਹਾ ਗਾ ਕਿ ਸਟੇਟਸ ਸਿੰਬਲ ਨਹੀਂ ਹੈਗਾ ਸਿਕਿਉਰਿਟੀ, ਇਹ ਬੰਦੇ ਦੇ ਜਾਨ ਮਾਲ ਦੀ ਰਾਖੀ ਦਾ ਮਸਲਾ ਗਾ, ਔਰ ਉਹ 'ਚ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਹੁਕਮ ਕੀਤਾ ਗਾ ਕਿ ਇਹਦੇ ਗਨਮੈਨ ਨੇ ਜਿਹੜੇ ਦੋ ਇਹਨੂੰ ਦਿੱਤੇ ਜਾਣ। ਤਾਂ ਹੁਣ ਇਹਦੇ ਤੇ ਇਹ ਵੀ ਗੱਲ ਸਾਹਿਬ ਆਉਣ ਵਾਲੇ ਦਿਨਾਂ 'ਚ ਹੋਊਗਾ ਵੀ ਬਾਕੀ ਵੀ ਜਾਵੜਨਗੇ ਫਿਰ ਤਾਂ, ਕਿਉਂਕਿ ਜਿੰਨਿਆਂ ਦੀ ਇਹਨਾਂ ਨੇ ਸਿਕਿਉਰਿਟੀ ਘਟਾਈ ਆ, ਜੇ ਪਿੰਕੀ ਚੱਲਿਆ ਗਿਆ ਉਹ ਹਾਈ ਕੋਰਟ ਦੇ ਵਿੱਚ ਮਸਲਾ ਲਿਜਾ ਕੇ ਗਨਮੈਨ ਲੈ ਗਿਆ, ਤਾਂ ਫਿਰ ਤਾਂ ਦੂਜੇ ਵੀ ਲੈ ਜਾਣਗੇ। ਔਰ ਪਿਛਲੇ ਸਮੇਂ ਦੇ ਵਿੱਚ ਇਹ ਬਹੁਤ ਵਰਤਾਰਾ ਚੱਲਿਆ ਹੈਗਾ ਵੀ ਜਾਣ ਬੁੱਝ ਕੇ ਆ ਮਨ ਡਰ ਗਏ, ਮਤਲਬ ਕੁਛ RSS ਦੇ ਲੀਡਰ ਨੇ ਉਹ ਜਾਣ ਬੁੱਝ ਕੇ ਬਹੁਤ ਸਾਰੀਆਂ ਗੱਲਾਂ ਬੇਤੁਕੀਆਂ ਕਰਦੇ ਨੇ, ਬਹੁਤ ਤਿੱਖੇ ਕਮੈਂਟ ਕਰਦੇ ਨੇ ਵਿਰੋਧੀਆਂ ਤੇ, ਔਰ ਉਦੋਂ ਬਾਅਦ ਕਹਿੰਦੇ ਨੇ ਸਾਡੀ ਜਾਨ ਨੂੰ ਖਤਰਾ, ਸਾਨੂੰ ਸਿਕਿਉਰਿਟੀ ਗਾਰਡ ਦਿਓ, ਉਦੋਂ ਬਾਅਦ ਗੱਡੀਆਂ 'ਚ ਸਿਕਿਉਰਿਟੀ ਗਾਰਡ ਲੈ ਕੇ ਮਤਲਬ ਘੁੰਮਦੇ ਨੇ ਔਰ ਆਪਣੀ ਚੜ੍ਹਤ ਬਣਾਉਂਦੇ ਨੇ। ਔਰ ਆਪਣੇ ਸਮਾਜ ਦੇ ਵਿੱਚ, ਸੋਸਾਇਟੀ ਦੇ ਵਿੱਚ ਇਹ ਮੰਨਿਆ ਜਾਂਦਾ ਵੀ ਜੇ 5-7 ਸਿਕਿਉਰਿਟੀ ਗਾਰਡ ਨਾ ਹੋਣ ਉਹਨੂੰ ਲੀਡਰ ਹੀ ਨਹੀਂ ਮੰਨਦੇ, ਤਾਂ ਉਹ ਸੋਸਾਇਟੀ ਦਾ ਜਿਹੜਾ ਮਤਲਬ ਆਪਣੀ ਦਾ ਇੱਕ ਪੈਮਾਨਾ ਗਾ ਦੇਖਣ ਦਾ ਬੰਦਿਆਂ ਨੂੰ ਵੀ ਓਡਾ ਵੱਡਾ ਲੀਡਰ ਜਿੰਨੀ ਵੱਧ ਗਨਮੈਨ, ਉਹਦੇ ਲਈ ਇਹ ਬਹੁਤ ਜਿਹੜੇ ਹੱਥਕੰਡੇ ਬਣਾਉਂਦੇ ਨੇ ਸਰਕਾਰ ਨਾਲ, ਸੱਤਾ ਨਾਲ ਬਹੁਤ ਨੇੜਿਓਂ ਵਿਚਰਦੇ ਨੇ, ਗੈਰ ਕਾਨੂੰਨੀ ਕੰਮ ਕਰਦੇ ਨੇ, ਔਰ ਫਿਰ ਇਹਨਾਂ ਦੇਖੋ ਤੁਸੀਂ ਅਦਾਲਤ ਦਾ ਰੁੱਖ ਕਰ ਲਿਆ, ਸੋ ਹੁਣ ਆਉਣ ਵਾਲੇ ਦਿਨਾਂ 'ਚ ਹੋਰ ਵੀ ਕਰਨਗੇ ਜੀ। ਅੱਛਾ, ਇਹ ਦੱਸਿਓ ਜੀ ਕਿ ਰਾਜਪੁਰੇ ਦੇ ਜੱਟ ਨੇ ਸੂਰਜ ਮੁਖੀ ਜਿਹੜੀ ਕਿਉਂ ਵਾਹਤੀ ਜੀ? ਗਿੱਲ ਸਾਹਿਬ, ਕਿਸਾਨਾਂ ਨੂੰ ਸਭ ਤੋਂ ਵੱਡੀ ਮਾਰ ਹੈਗੀ ਜਿਹੜੀ ਉਹ ਇਹੀ ਪੈਂਦੀ ਹੈਗੀ ਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿਸਾਨਾਂ ਦੀ ਲੁੱਟ ਹੁੰਦੀ ਆ। ਇਹ ਸੂਰਜਮੁਖੀ ਰਾਜਪੁਰੇ ਦੇ ਚਲਹੇੜੀ ਪਿੰਡ ਦੇ ਕਿਸਾਨਾਂ ਨੇ ਵਾਹੀ ਆ, 88 ਕਿੱਲੇ, ਕੋਈ ਇੱਕ ਅੱਧਾ ਨੀ, 88 ਕਿੱਲੇ ਸੂਰਜਮੁਖੀ ਵਾਹਤੀ। ਇਹਨੂੰ ਸੂਰਜਮੁਖੀ ਨੂੰ ਗਿੱਲ ਸਾਹਿਬ ਬਿਨਾਂ ਪੱਕਣ ਤੋਂ, ਬਿਨਾਂ ਫੁੱਲ ਲੱਗਣ ਤੋਂ ਇੱਕ ਵੀ ਫੁੱਲ ਲੱਗਿਆ ਨੀ ਔਰ ਸੁੱਕ ਗਈ ਸੂਰਜਮੁਖੀ। ਪਤਾ ਲੱਗਿਆ ਕਿ ਜਿਹੜੇ ਬੀ ਨੇ ਉਹ ਬੀ ਜਾਣ ਬੁੱਝ ਕੇ ਮਤਲਬ ਖਰਾਬ ਤੇ ਮਾੜਾ ਦੇ ਦਿੱਤਾ, ਪੈਸੇ ਵਧੀਆ ਦੇ ਲੈ ਲਏ, ਬੀ ਮਾੜਾ ਦਿੱਤਾ। ਇਹ BT ਕਾਟਨ ਵਾਲੇ ਮਸਲੇ ਚ ਵੀ ਲਾਸਟ ਈਅਰ ਆਈ ਹੋਇਆ ਸੀਗਾ, ਪਿਛਲੇ ਸਾਲ
और बीटी कॉटन नरमा का जेड़ा मालवे की बिल्ट के किसानों बीज जेड़ा माड़ा देता उन्होंने सुंडी पै गई और उदू बाद किसान खुदकुशियां कर लग गए। उदू पहला भी बहुत बार यही होया गा लगातार होया झोने का बहुत सारे बीज ने जेड़े माड़े दे दिते जाते हैं। सो सरकार कहदियां तो है बदलवी खेती करो खेती विभिन्नता अपनाओ सरकार कहदियां तो है होर चीजा लाओ किसानों ने सब कुछ करके देखिया नरमा भी ला के देखिया गन्ना बीज के देखिया आ सूरजमुखी अपने सामने आ 88 किले वाहे ने तो हूँ सरकार ने भावें केस दर्ज कर लिया जे डीलर तो बी खरीदया खेतीबाड़ी महकमे ने अज उन्हां खिलाफ केस दर्ज करवा दिता पर मतलब कोई पैरवाई नहीं उस रूप की होनी सारे काले माले होंगे ने। तो जे सरकार मतलब किसानों की बांह फड़न हर हीला अपना खेती विभिन्नता भी अपना पानी भी तह आजू बदलवीं फसल भी हो जी। रामपुरे फूल को टावर खोलन लग गए नशेड़ी जी जी ये तो देखो गिल साहब नौबत इतों तक आई पई है पिछले दिन आप जिक्र भी किया कि लुधियाने के एक एम एल ए को जाके माता कहती भी मेरे पुत को स्वै इच्छा मौत आ जी देने की इजाजत दवाओ क्योंकि वह कहती भी घरे कोई कौली गिलास नहीं छड़िया चमचे तक नहीं छड़े वह भी बेचे आ। सो ये जी चिट्टे की लत आ जी नशिया की दलदल के पंजाब की जवानी धसती जा रही है उसदे च गिल साहब कुछ नहीं छड़दे मतलब नशे कई तो पति पत्नी भी चिट्टे की लत कई थावां दे उत्ते सके भरा परिवार के परिवार मतलब यदी नशे की लत आ जी उहदे विच फिर लुट खो भी करते ने फिर गैर कानूनी काम भी करते ने फिर घर का सारा समान भी बेचते हैं और इतने तुम देखो कि जेडे टावर होंगे ने बड़े खंभे गिल साहब जिदे मतलब चार लत्तां वाले चारे पासे चार लत्तां वाले चौड़े और उहदा की कीता उहदा लोहा खोलन लग गए कई दिन मतलब नट नुट खोल के बेचते और उदू बाद लग्या भी लगार ना एडिया बड़िया बड़िया ने लोहे दियां इहदा क्वांटल क्वांटल दियां बिकन गईयां और अपना काम वधिया चलू वह खोलन लग गए खोल के गिल साहब वह डिग पिया कि सारी लाइन डिग पी हुण उदू बाद डर गए डर के भज गए उहदे च बिजली महकमे वाले कहिंदे साडा 25 लाख का नुकसान हो गया वह कहिंदे सारिया तारा ढिल्लियां हो गईयां कसियां नहीं जाणगियां और रामपुरे च बिजली है नहीं अज क्योंकि वह मेन सप्लाई थी मेन सप्लाई वाली टुट गई। तुसीं देखो भी करंट तो नहीं डरदे मतलब ट्रांसफार्म खोलना तो आम गल हो गई साढ़े पिंड इहो जिही थां तों ट्रांसफार्म खोलिया जिथे सारा पिंड मतलब रात नूं लंघदा रहिंदा गा तां पिंडां दे विच मोटरां तों ट्रांसफार्म खोल के उहनां चों तांबा कढ के तेल कढ के बेचना तो आम गल हो गई तां मतलब उत्थे वड्डे टावर नूं जा चुंबड़े रामपुरे। सो इह हालत है सरकार नूं इहदे उत्ते गौर करनी चाहीदी है कल्ले नशा छड़ाओ गोलियां ना कम नहीं चलना जी। चंडीगढ़ बैठिया नूं संग आउणी चाहीदी है। अखीर च खबर छेती दिओ जी समराले दे कुड़ी गई बलैत ते जांदी कहिंदी मैं नहीं सहुरिआं दे रहिणा। जी जी गिल साहब साढ़े बरनाले जिले का एक मसला पहला चर्चा का विशा बनया रहा जिहदे च मुंडा खुदकुशी कर गया सी तां हुण होर बहुत सारे केस आ रहे भावें पहला तां इह हुंदा जी कुड़ी ने बैंड लैने मुंडे वाले ने खर्चा किया हुण केंद्र सरकार ने नवा कानून बनाता भी 21 साल तो घट ब्याह नहीं होना एजेंट बाई हुई कहिंदे ने अगे और उहदे बाद भी यह चीजा रोकण का नां नहीं लै रही और यह घटना गी जिहड़ी ये समराला नेड़ले पिंड अलौड़ दी आ खन्ना थाने दे विच पैंदा पिंड उत्थे एक परिवार ने दस्या वह कहिंदे सी मुंडा ब्याहिया नूं नूं 25 लख रुपया ला के इंग्लैंड भेजिया और उदू बाद वह कहिंदे लॉकडाउन लग गया वह लॉकडाउन दे विच उत्थे बैठी सानूं कहिंदी रही भी जी कम नहीं चलता पैसे भेज दिओ कहिंदे असीं भेजी गए हुण कहिंदे जदों कम धंधे चल पे लॉकडाउन खुल गया असीं कहा भाई असीं किन्ने कु भेज दईए तूं आपदा कम कर उदू बाद कहिंदे साडा फोन चकना बंद करता साडे नाल कोई संपर्क नहीं रख रही और ਸਾਡੇ ਨਾਲ ਉਹਨੇ ਰਾਬਤਾ ਤੋੜਤਾ ਸਾਡੀ ਉਹ ਕਹਿੰਦੇ ਹੁਣ ਕੋਈ ਕਹਾਣੀ ਨਹੀਂ ਬਣ ਰਹੀ ਅਸੀਂ ਇੰਨਾ ਰੁਪਈਆ ਲਾਤਾ ਘਰ ਲਾਤਾ ਤੇ ਪੁਲਿਸ ਕੋਲ ਇੱਕ ਕੇਸ ਗਿਆ ਪੁਲਿਸ ਨੂੰ ਉਹਨਾਂ ਨੇ ਜਾ ਕੇ ਪਰਿਵਾਰ ਵਾਲਾ ਮੰਗਲਵਾਰ ਸਵੇਰੇ 9:15 ਗੱਲਬਾਤ ਹੋਏਗੀ ਜੀ ਸੋਮਵਾਰ ਦੀ ਛੁੱਟੀ ਹੈ ਤੇ ਲੌਂਗ ਵੀਕਐਂਡ ਆ ਆਪਣਾ ਖਿਆਲ ਰੱਖਿਓ ਚੜ੍ਹਦੀ ਕਲਾ 'ਚ ਸ਼ੁਕਰੀਆ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਜੀ ਮਨ ਦੀ ਕਥਾ ਮਨ ਕੀ ਕਹਿੰਦਾ ਹੈ ਧਰਮ ਦਾ ਰਾਹ ਕੀ ਹੈ ਰੱਬ ਦਾ ਰਾਹ ਕੀ ਹੈ ਇਹਦੇ 'ਤੇ ਸਾਲਾਨਾ ਸਮਾਗਮ ਇਹਨਾਂ ਦਿਨਾਂ ਦੇ ਵਿੱਚ ਹਰ ਸਾਲ ਹੁੰਦੇ ਨੇ ਸ੍ਰੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹਦੇ ਵਿੱਚ ਦੁਨੀਆ ਭਰ ਦੇ ਵਿੱਚੋਂ ਸਿੱਖ ਚਿੰਤਕ ਜਿਹੜੇ ਨੇ ਜਾਂ ਧਰਮ ਦੇ ਰਾਹ 'ਤੇ ਚੱਲਣ ਵਾਲੀਆਂ ਰੂਹਾਂ
ਜਿਹੜੀਆਂ ਪਹੁੰਚਦੀਆਂ ਨੇ। ਇਹ ਤਿੰਨ ਦਿਨਾਂ ਸਮਾਗਮ ਅੱਜ ਜਿਹੜਾ ਸ਼ੁਰੂ ਹੋ ਰਿਹਾ ਸ੍ਰੀ ਗੁਰਦੁਆਰਾ ਸਾਹਿਬ ਦੇ ਵਿੱਚ, ਅਤੇ ਉਹਦੇ ਵਿੱਚ ਸੇਵਾ ਕਰਦੇ ਭਾਈ ਸਾਹਿਬ ਦਲੀਪ ਸਿੰਘ ਮੇਰੇ ਨਾਲ ਨੇ, ਅਤੇ ਉਹ ਦੱਸਣਗੇ ਕਿ ਇਹਨਾਂ ਸਮਾਗਮਾਂ ਦੇ ਵਿੱਚ ਕੀ ਹੋ ਰਿਹਾ। ਭਾਈ ਸਾਹਿਬ ਜੀ ਸਵਾਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਜੀ। ਹਾਂਜੀ, ਸ਼ੁਕਰ ਜੀ ਸ਼ੁਕਰ। ਅੱਛਾ, ਇਸ ਸਾਲ ਦਾ ਜਿਹੜਾ ਇਹ ਸਮਾਗਮ ਆਪਣਾ ਹੋ ਰਿਹਾ, ਉਹਦਾ ਤੁਸੀਂ ਜਿਹੜਾ ਸਾਰਾ ਮਨ ਦੇ ਆਲੇ ਦੁਆਲੇ ਉਸਨੂੰ ਰੱਖਿਆ, ਤੁਸੀਂ ਆਹ ਰੇਡੀਓ ਬੰਦ ਕਰਿਓ ਜੀ ਥੱਲਿਓ ਪਿੱਛੋਂ। ਅੱਛਾ ਜੀ, ਮਨ ਦੀ ਕਥਾ ਦਾ ਪਾਥ ਆਫ ਗੋਡ, ਇਹਦੇ ਆਲੇ ਦੁਆਲੇ ਸਮਾਗਮ ਹੋ ਰਹੇ ਨੇ ਅਤੇ ਇਸ ਦੀ ਸਾਂਝ ਤੁਸੀਂ ਪਾਉਣੀ ਹੈ, ਇਹਦੇ ਬਾਰੇ ਸਮਝਾਓ ਜੀ। ਜਿੱਦਾਂ ਭਾਜੀ ਆਪਣੇ ਸਾਰੇ ਸੁਣਨ ਵਾਲੇ ਸਰੋਤੇ ਆਪ ਜੀ ਦੇ ਆਪ ਜੀ ਨੂੰ ਜਾਣਦੇ ਹਾਂ ਵੀ ਆਪਾਂ ਕਾਫੀ ਲੰਬੇ ਸਮੇਂ ਤੋਂ ਇਹ ਜਿਹੜੇ ਸਮਾਗਮ ਚੱਲਦੇ, ਕੋਵਿਡ ਕਰਕੇ ਆਪਾਂ ਨੂੰ ਕਾਫੀ ਇਹਦੀ ਉਡੀਕ ਕਰਨੀ ਪਈ, ਕਰੀਬ 3 ਸਾਲ ਦਾ ਸਮਾਂ ਆਪਾਂ ਨੂੰ ਲੱਗ ਗਿਆ ਵਾਪਸ ਇਹਦੇ ਤੇ ਆਉਂਦੇ ਹਨ। ਤੇ ਜਿੱਦਾਂ ਗੁਰਬਾਣੀ ਦਾ ਮਹਾਰਾਜ ਫਰਮਾਨ ਕਰਦੇ ਆ, ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਸੁਣਤ ਕਮਾਵਤ ਨਿਹਾਲ। ਸਾਰੀ ਖੇਡ ਜਿਹੜੀ ਆ ਗੁਰਬਾਣੀ ਨੂੰ ਕਮਾਉਣ ਦੇ ਉੱਤੇ ਮਹਾਰਾਜ ਬਾਰ ਬਾਰ ਲੈ ਕੇ ਆਉਂਦੇ ਆ ਜੀ। ਸੋ ਜਿਹੜਾ ਜਿਹੜਾ ਮਨ ਸਾਰਾ ਖੇਡ ਮਨ ਦਾ ਚੱਲ ਰਿਹਾ, ਸਾਰੀ ਗੁਰਬਾਣੀ ਜਿਹੜੀ ਮਨ ਨੂੰ ਸੰਬੋਧਨ ਕਰਕੇ ਮਹਾਰਾਜ ਨੇ ਉਚਾਰਨ ਕੀਤੀ ਆ। ਸੋ ਮਨ ਦੀਆਂ ਪ੍ਰੋਬਲਮਾਂ ਜਿੱਦਾਂ ਆਪਾਂ ਲਾਸਟ ਟਾਈਮ ਆਪਾਂ ਜਿੱਦਾਂ ਮਿਲੇਗੀ ਤੇ ਆਪਾਂ ਡਿਸਕਸ ਕਰ ਰਹੇ ਸੀ ਕਿ ਕਿੰਨੀਆਂ ਪ੍ਰੋਬਲਮ ਆਪਣੀ ਕਮਿਊਨਿਟੀ ਆਪਣੀ ਕੌਮ ਦੇ ਵਿੱਚ ਜੀ, ਵੀ ਜਿੱਦਾਂ ਆਪਾਂ ਦੇਖਦੇ ਸਾਰਾ ਸੰਸਾਰ ਦੁਖੀ ਆ, ਕੋਈ ਆਪਣੇ ਬੱਚੇ ਡਰੱਗ 'ਚ ਜਾ ਰਹੇ ਆ, ਆਪਣੇ ਸਟੂਡੈਂਟ ਬੇਚਾਰੇ ਸੁਸਾਈਡ ਕਰ ਰਹੇ ਆ, ਡਿਪਰੈਸ਼ਨ 'ਚ ਜਾ ਰਹੇ ਆ। ਉਹ ਸਾਰੇ ਦਾ ਸਾਰਾ ਕਾਰਨ ਜਿਹੜਾ ਆ ਉਹ ਹੈਗਾ ਵੀ ਆਪਾਂ ਗੁਰਬਾਣੀ ਤੋਂ ਦੂਰ ਹੋ ਗਏ, ਮਾਲਕ ਤੋਂ ਵਾਹਿਗੁਰੂ ਤੋਂ ਦੂਰ ਹੋ ਗਏ। ਸੱਚੇ ਪਾਤਸ਼ਾਹ ਸਮਝਾ ਰਹੇ ਆ ਪਰਮੇਸ਼ਰ ਦੇ ਭੁੱਲਿਆ ਵਿਆਪਣ ਸਭੇ ਰੋਗ। ਸੋ ਹੁਣ ਜਿਹੜਾ ਇਹ ਪਲੇਟਫਾਰਮ ਹੈ, ਜਿਹੜਾ ਆਪਣਾ ਇੱਕ ਸਮਾਗਮ, ਜਿਹੜਾ ਇੱਕ ਦਰਿਆ ਆ, ਜਿਹੜਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜਨ ਦਾ, ਜਿੱਥੇ ਆਪਾਂ ਯਤਨ ਕਰਦੇ ਹਾਂ ਵੀ ਆਪਾਂ ਗੁਰਬਾਣੀ ਨੂੰ ਸਮਝ ਕੇ ਉਹਦੇ ਉੱਤੇ ਚੱਲ ਕੇ ਤੇ ਉਹ ਵਾਹਿਗੁਰੂ ਦੇ ਨਾਲ ਪਰਮੇਸ਼ਰ ਦੇ ਨਾਲ ਜੁੜੀਏ, ਜਿੱਥੇ ਸੱਚੇ ਪਾਤਸ਼ਾਹ ਕਹਿ ਰਹੇ ਆ ਵੀ ਜੇ ਸੁੱਖ ਜਾਣ ਚਾਹੁੰਦਾ, ਕਹਿੰਦੇ ਜੇ ਜੋ ਸੁੱਖ ਕੋ ਚਾਹੇ ਸਦਾ ਸਰਨ ਰਾਮ ਕੀ ਲੇ ਜੀ। ਸੋ ਸਾਰਾ ਜੀਵਨ ਦੀ ਜੁਗਤ ਆਪਾਂ ਨੂੰ ਗੁਰਬਾਣੀ ਤੋਂ ਮਿਲੂਗੀ, ਗੁਰਬਾਣੀ ਨਾਲ ਜੁੜੇ ਹੀ ਮਿਲੂਗੀ। ਸੋ ਉਹ ਜਿਹੜੇ ਆਪਣੇ ਸਾਰੇ ਦਾ ਸਾਰਾ ਪ੍ਰੋਗਰਾਮ ਜਿਹੜਾ ਇਹਦੇ ਉੱਤੇ ਕੇਂਦਰਿਤ ਹੈ ਵੀ ਆਪਾਂ ਗੁਰਬਾਣੀ ਨਾਲ ਜੁੜਾਂਗੇ, ਗੁਰੂ ਨਾਲ ਜੁੜਾਂਗੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਆਪਣੀ ਸਾਂਝ ਪਾਵਾਂਗੇ, ਤੇ ਉਹੀ ਆਪਾਂ ਨੂੰ ਫਿਰ ਮਹਾਰਾਜ ਨਾਲ, ਮਾਲਕ ਨਾਲ, ਪਰਮੇਸ਼ਰ ਨਾਲ, ਨਿਰੰਕਾਰ ਨਾਲ ਜੋੜਨਗੇ, ਜਿੱਥੇ ਸਾਡਾ ਸਾਰੇ ਦੁੱਖਾਂ ਦਾ ਇਲਾਜ ਹੋਊਗਾ ਜੀ। ਸਾਨੂੰ ਸਮਝ ਆਊਗੀ ਜੀਵਨ ਦੀ ਜੁਗਤ, ਸਾਨੂੰ ਸਮਝ ਆਊਗੀ ਕਿ ਇਸ ਜੀਵਨ ਦਾ ਲਾਹਾ ਆਪਾਂ ਕਿੱਦਾਂ ਲੈਣਾ, ਆਪਾਂ ਸੰਸਾਰ ਦੇ ਉੱਤੇ ਆਏ ਕੀ ਕਰਨ ਆ, ਮਨ ਕੀ ਆ, ਇਹ ਸਰੀਰ ਕੀ ਆ, ਸਰੀਰ ਤੇ ਮਨ ਦਾ ਸੰਬੰਧ ਕੀ ਆ, ਤੇ ਮਾਲਕ ਵਾਹਿਗੁਰੂ ਪਰਮਾਤਮਾ ਕਿੱਥੇ ਵੱਸਦਾ, ਤੇ ਜਿਹਦੇ ਨਾਲ ਜੁੜ ਕੇ ਅਸੀਂ ਆਪਣਾ ਜਨਮ ਮਰਨ ਖੰਡਨ ਕਰਨਾ, ਇਸ ਸਰੀਰ ਜਿਹੜਾ ਜਨਮ ਹੈ ਮਨੁੱਖਾ ਦੇਹੀ ਆ ਜੀ, ਇਹਦਾ ਲਾਹਾ ਲੈਣਾ ਜੀ ਜੀ। ਸੋ ਜਿਹੜੇ ਫਰਾਈਡੇ ਆਪਣੇ ਪ੍ਰੋਗਰਾਮ ਆ ਉਹ 6, ਹਾਂਜੀ ਅੱਜ 6 ਤੋਂ ਲੈ ਕੇ 9 ਵਜੇ ਤੱਕ, ਸੈਟਰਡੇ ਫਿਰ 6 ਤੋਂ ਲੈ ਕੇ 9 ਵਜੇ ਤੱਕ ਸ਼ਾਮ ਨੂੰ, ਤੇ ਸੰਡੇ ਜਿਹੜਾ ਪ੍ਰੋਗਰਾਮ ਹੈ ਉਹ ਆਪਣਾ 9 ਵਜੇ ਤੋਂ ਲੈ ਕੇ 1 ਵਜੇ ਤੱਕ ਚੱਲੂ, ਸਵੇਰੇ 9 ਵਜੇ ਤੋਂ ਦੁਪਹਿਰ ਦੇ 1 ਵਜੇ ਤੱਕ ਜੀ। ਸੋ ਭਾਈ ਅਜੀਤ ਸਿੰਘ ਜੀ UK ਤੋਂ ਪਹੁੰਚੇ, ਸਾਰੇ ਜਥੇ ਸਮੇਤ ਪਹੁੰਚੇ ਹੋਏ ਆ ਜੀ। ਤੋ ਜਿੱਦਾਂ ਆਪ ਜੀ ਨੂੰ ਪਤਾ ਹੈ ਵੀ ਆਪਣਾ ਸਾਰਾ ਨਿਸ਼ਕਾਮ ਆ, ਗੁਰਮੁਖ ਵੀ ਵਿਚਾਰੇ ਕੰਮ ਕਰਦੇ ਆ, ਬਿਲਕੁਲ ਨਾਲ ਸੇਵਾ ਕਰਦੇ, ਗੁਰਬਾਣੀ ਦਾ ਪ੍ਰਚਾਰ ਕਰਦੇ, ਕੋਈ ਇਹਦੇ ਚ ਕੋਈ ਨੋਨ ਪ੍ਰੋਫਿਟ, ਇੱਕ ਤਾਂ ਹੁੰਦੀ ਨਾ ਪੈਸੇ ਲਈ ਇਕੱਲੀ, ਇਹਦੇ ਚ ਹੋਰ ਵੀ ਕੋਈ ਪ੍ਰੋਫਿਟ ਨੀ ਹੈਗਾ ਵੀ ਕੋਈ ਆਪਾਂ ਕੋਈ ਜਥਾ ਨੀ ਬਣਾਉਣਾ, ਕੋਈ ਕੰਪਨੀ, ਕੋਈ ਹੋਰ ਦੂਜੀ ਕੋਈ ਮਨਸ਼ਾ ਨੀ, ਸਿਰਫ ਤੇ ਸਿਰਫ ਇੱਕ ਹੀ ਆ ਵੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮੈਸੇਜ ਸਾਰੀ ਦੁਨੀਆਂ 'ਚ ਜਾਵੇ, ਗੁਰੂ ਨਾਨਕ ਦੇਵ ਜੀ ਦਾ ਮੈਸੇਜ ਜਿਹੜਾ ਉਹ ਸਾਰੀ ਦੁਨੀਆਂ 'ਚ ਜਾਵੇ, ਤੇ ਤਾਂ ਕਿ ਇਹ ਸਾਰਾ ਦੁਨੀਆਂ ਹੀ ਸਾਰੀ ਉਸ ਮਾਲਕ ਦੇ ਨਾਲ, ਵਾਹਿਗੁਰੂ ਦੇ ਨਾਲ ਜੁੜ ਕੇ, ਜਿਹਦੇ ਨਾਲ ਵਿਛੜਿਆ ਸਾਨੂੰ ਇਹ ਜਨਮ ਮਰਨ ਦਾ ਦੁੱਖ ਲੱਗਿਆ, ਉਹਦੇ ਨਾਲ ਜੁੜ ਕੇ ਇਹ ਜੀਵਨ ਦਾ ਆਪਾਂ ਲਾਹਾ ਖੱਟ ਸਕੀਏ, ਹੋਰ ਸੰਸਾਰ ਸਾਰਾ ਲਾਹਾ ਖੱਟ ਸਕੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਸੇਧ ਲੈ ਕੇ ਜੀ ਆਪਾਂ ਇਹ ਜ਼ਿੰਦਗੀ ਜੀ ਸਕੀਏ ਜੀ ਜੀ, ਤੇ ਜਿਹੜੀ ਸਾਨੂੰ ਜੀਵਨ ਦੀ ਜੁਗਤ ਸਮਝਾਈ ਆ। ਭਾਈ ਸਾਹਿਬ, ਇਹ ਵੱਡੇ ਸਮਾਗਮ ਜਿਹੜੇ ਨੇ ਹੋਰ ਦੇਸ਼ਾਂ 'ਚ ਵੀ ਹੁੰਦੇ ਆ, ਮੇਰਾ ਖਿਆਲ ਇੰਗਲੈਂਡ ਦੇ ਵਿੱਚ ਵੀ ਵੱਡੇ ਸਮਾਗਮ ਤੁਸੀਂ ਜਾਣੇ ਰਹਿੰਦੇ ਹੋ ਉੱਥੇ? ਹਾਂਜੀ ਵਾਹਿਗੁਰੂ ਜੀ, ਆਪਣਾ ਗੁਰਦੁਆਰਾ ਗੁਰੂ ਮਾਨਿਓ ਗ੍ਰੰਥ ਗੁਰਦੁਆਰਾ ਸਾਹਿਬ ਹੈ ਉੱਥੇ, ਤੇ ਆਪਣਾ ਕਰੀਬ ਕਾਫੀ ਲੰਬੇ ਸਮੇਂ ਤੋਂ ਉੱਥੇ ਸੇਵਾਵਾਂ ਚੱਲ ਰਹੀਆਂ, ਕੋਵਿਡ
ਦੇ ਦੌਰਾਨ ਜਿੱਦਾਂ ਆਪਾਂ ਲਾਸਟ ਟਾਈਮ ਵੀ ਸਾਂਝੀ ਕੀਤੀ ਸੀ ਆਪ ਜੀ ਨਾਲ ਵੀ ਜਿੱਦਾਂ ਕੋਵਿਡ ਚੱਲਿਆ ਤੇ ਆਪਣੇ 40-45 ਸੇਵਾਦਾਰ ਦਿਨ ਰਾਤ ਸੇਵਾ ਕਰਦੇ ਰਹੇ ਆਪਣੇ ਜਿਹੜਾ ਲੰਗਰ ਵਰਤਾਉਣ ਦੀ ਜਿਹੜੇ ਲੋੜਵੰਦ ਸੀਗੇ ਸੋ ਉਹ ਉਹਦਾ ਕਰਕੇ ਉਹਨਾਂ ਨੂੰ ਉੱਥੇ ਆਪਣੇ ਜਿੱਦਾਂ ਜਿਹੜਾ ਨੰਬਰ 1 ਇਹ ਅਵਾਰਡ ਆ ਯੂਕੇ ਦਾ ਕੁਵੀਨਸ ਅਵਾਰਡ ਮਿਲਿਆ ਵੀ ਜਿਹੜੀ ਇੰਨੀ ਸੇਵਾ ਕੀਤੀ ਉਹਨੇ ਕਿਸੇ ਧਰਮ ਦੇ ਰੰਗ ਤੇ ਰੂਪ ਦੇ ਜਾਤ ਦੇ ਬਖਰੇ ਮੈਂ ਇਹਨੂੰ ਪਾਸੇ ਰੱਖ ਕੇ ਸਾਰੀ ਮਨੁੱਖਤਾ ਦੀ ਸੇਵਾ ਕੀਤੀ ਹੈ ਤੇ ਫਿਰ ਦਿੱਲੀ ਆਪਣੇ ਕਿਸਾਨ ਮੋਰਚੇ 'ਚ ਵੀ ਸਾਰਾ ਡੇ 1 ਤੋਂ ਲੈ ਕੇ ਅਖੀਰ ਤੱਕ ਆਪਣੇ ਲੰਗਰਾਂ ਦੀ ਸੇਵਾ ਚੱਲਦੀ ਰਹੀ ਹੈ ਫਿਰ ਆਪਣਾ ਜਿੱਦਾਂ ਆਪਾਂ ਅੱਗੇ ਟਾਈਮ ਜਿਹੜਾ ਪਿੱਛੇ ਕੋਵਿਡ ਤੋਂ ਸੀਗਾ ਉਹਦੇ 'ਚ ਆਪਾਂ ਸਾਰੇ ਅਮਰੀਕਾ 'ਚ ਪ੍ਰੋਗਰਾਮ ਕੀਤੇ ਆ ਟੋਰਾਂਟੋ ਕੀਤੇ ਕੈਲਗਰੀ ਕੀਤੇ ਆ ਤੇ ਹੁਣ ਵੀ ਸੇਮ ਹੀ ਸੀਰੀਜ਼ ਚੱਲਣੀ ਹੈ ਹੁਣ ਇਸ ਤੋਂ ਬਾਅਦ ਆਪਣਾ ਕੈਲਗਰੀ ਸਮਾਗਮ ਹੋਊਗਾ ਉਸ ਤੋਂ ਬਾਅਦ ਟੋਰਾਂਟੋ ਹੋਊਗਾ ਉਹਦੇ ਤੋਂ ਬਾਅਦ ਫਿਰ ਯੂਕੇ ਅਗਸਤ ਦੇ ਵਿੱਚ ਆਪਣਾ ਵੱਡਾ ਕੈਂਪ ਹੁੰਦਾ ਵੈਰੀ ਗੁੱਡ ਗੁਰਮਤਿ ਸਮਾਗਮ ਹੁੰਦਾ ਹਾਂਜੀ ਧੰਨਵਾਦ ਜੀ ਤੇ ਅਖੀਰ ਦੇ ਵਿੱਚ ਕੋਈ ਫੋਨ ਨੰਬਰ ਤੇ ਇਹਨੂੰ ਦੱਸਿਓ ਵੀ ਜੇ ਕੋਈ ਸੰਗਤ ਕਿਸੇ ਕਾਰਨ ਗੁਰਦੁਆਰਾ ਸਾਹਿਬ ਨਹੀਂ ਆ ਸਕਦੀ ਮੇਰੇ ਖਿਆਲ ਇਸ ਨੂੰ ਲਾਈਵ ਵੀ ਇਹ ਹੁੰਦਾ ਸਦਾ ਸੋਸ਼ਲ ਮੀਡੀਆ ਤੇ ਹਾਂਜੀ ਹਾਂਜੀ ਲਾਈਵ ਗੁਰਦੁਆਰਾ ਸਾਹਿਬ ਦੀ ਵੈਬਸਾਈਟ ਤੇ ਹੁੰਦਾ ਹੈ ਜੀ ਤੇ ਜੇ ਕਿਸੇ ਨੂੰ ਕੋਈ ਵੀ ਹੈਲਪ ਚਾਹੀਦੀ ਹੈ ਮੇਰਾ ਨੰਬਰ ਹੈਗਾ 604-690-1122 ਜੀ ਤੇ ਤੁਸੀਂ ਮੈਨੂੰ ਫੋਨ ਕਰ ਸਕਦੇ ਜੇ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਚਾਹੀਦੀ ਹੈ ਜੀ ਧੰਨਵਾਦ ਬਹੁਤ ਬਹੁਤ ਜੀ ਸ਼ੁਭ ਇਸ਼ਾਵਾਂ ਭਾਈ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਭਾਈ ਸਾਹਿਬ ਦਲੀਪ ਸਿੰਘ ਜੀ ਗੱਲਬਾਤ ਕਰ ਰਹੇ ਸੀ ਇਹ ਸਮਾਗਮਾਂ ਦੀ ਬੜੀ ਖਿੱਚ ਰਹਿੰਦੀ ਆ ਸੰਗਤ ਨੂੰ ਹਰ ਸਾਲ ਬਹੁਤ ਵਧੀਆ ਸਰਲ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਦੇਸ਼ ਜਿਹੜਾ ਪਹੁੰਚਾਉਣ ਦਾ ਯਤਨ ਕਰ ਰਹੇ ਨੇ ਅਤੇ ਸਭ ਤੋਂ ਵੱਡੀ ਗੱਲ ਹੈ ਕਿ ਕੋਈ ਵੀ ਜਥੇਬੰਦੀ ਜਦ ਸੇਵਾ ਕਰਦੀ ਹੈ ਤਾਂ ਸੇਵਾ ਬਿਹੜੀ ਦੇ ਵਿੱਚ ਕੁਛ ਨਾ ਹੋਵੇ ਪਿੱਠ 'ਤੇ ਕੁਛ ਨਾ ਹੋਵੇ ਫਿਰ ਬਹੁਤ ਸੌਖ ਰਹਿੰਦੀ ਹੈ ਸੋ ਸਾਰੇ ਇਸ 'ਤੇ ਜਿੰਨੇ ਵੀ ਸੇਵਾਦਾਰ ਨੇ ਸਾਰਿਆਂ ਦਾ ਧੰਨਵਾਦ ਦਲੀਪ ਸਿੰਘ ਜੀ ਬਾਜ ਕੌਂਕੇ ਅਤੇ ਅਮਰਦੀਪ ਸਿੰਘ ਮਾਂਗਟ ਸਾਰੇ ਜੱਸੀ ਮਾਂਗਟ ਸਾਰਾ ਇਹ ਵਧੀਆ ਜਿੱਥੇ ਦੋਸਤੀ ਦੇ ਵਿੱਚੋਂ ਬਾਜ ਵਰਗੇ ਮੁੰਡੇ ਕਬੱਡੀ ਖੇਡਦੇ ਹੌਲੀ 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 ਇੱਧਰ ਨੂੰ ਆ ਗਏ ਅਤੇ ਦਲੀਪ ਸਿੰਘ ਉਹਨਾਂ ਨੇ ਇਹਦੇ ਵਿੱਚ ਵੱਡੀ ਭੂਮਿਕਾ ਨਿਭਾਈ ਹੈ ਜੀਵਨ ਕਿਸੇ ਦਾ ਬਦਲਣਾ ਬਹੁਤ ਵੱਡੀ ਇੱਕ ਸੇਵਾ ਹੈ ਜੇ ਤੁਸੀਂ ਪਰ ਉਹ ਬਦਲਿਆ ਤਾਂ ਹੀ ਜਾਓ ਜਿਹੜਾ ਬਦਲਣ ਵਾਲਾ ਮੂਹਰੇ ਜੇ ਉਹ ਉਸ ਰਾਹ ਦਾ ਪਾਉਂਦੀ ਹੋ ਨਹੀਂ ਗੱਲਾਂ ਮੁੱਕ ਜਾਂਦੀਆਂ ਵਿਖਮ ਪੈਂਡਾ ਨਹੀਂ ਹੈ ਲੱਗਣ ਲਾ ਦਿੱਤਾ ਵੀ ਬਹੁਤ ਵਿਖਮ ਪੈਂਡਾ ਇਸ ਤਰ੍ਹਾਂ ਨਹੀਂ ਹੈ ਬਹੁਤ ਸਰਲ ਹੈ ਤੁਰਨਾ ਚਾਹੀਦਾ ਇਨਸਾਨ ਨੂੰ ਅਤੇ ਗੁਰੂ ਪਾਤਸ਼ਾਹ ਕਿਰਪਾ ਰੱਖੇ ਕੌਮ ਚੜ੍ਹਦੀ ਕਲਾ 'ਚ ਰਹੇ ਅਤੇ ਸੁਨੇਹਾ ਸਾਹਿਬ ਆਲਮ ਦਾ ਹੈ ਤਖ਼ਤ ਚਬਰ ਛਤਰ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਜੀ ਦਾ ਸਰਬ ਸਾਂਝੀ ਵਾਲਤਾ ਦਾ ਸੁਨੇਹਾ ਜਿਹੜਾ ਪਹੁੰਚਦਾ ਰਹੇ ਅਤੇ ਅਸੀਂ ਸਭ ਦੇ ਭਲੇ ਲਈ ਕੰਮ ਕਰਦੇ ਰਹੀਏ ਹੱਕ ਸੱਚ ਦੀ ਗੱਲ ਕਰੀਏ ਬਾਬਰ ਅਤੇ ਜਾਵਰ ਵਾਲੀ ਕਹਾਣੀ ਨਾਲ ਨਾਲ ਚੱਲੇ ਅਤੇ ਭਗਤੀ ਅਤੇ ਸ਼ਕਤੀ ਦੀ ਵੀ ਕਹਾਣੀ ਨਾਲ ਨਾਲ ਚੱਲੇ ਸਾਰੇ ਰੰਗ ਨੇ ਫਿਰ ਸੰਪੂਰਨਤਾ ਹੁੰਦੀ ਹੈ ਅਤੇ ਸਿੱਖ ਇਤਿਹਾਸ ਤੋਂ ਅਸੀਂ ਜਾਣੂ ਹੋਈਏ ਸਿੱਖ ਇਤਿਹਾਸ ਜੇ ਪੜ੍ਹ ਨਹੀਂ ਸਕਦੇ ਘੱਟੋ ਘੱਟ ਸੁਣੀਏ ਪੁਰਾਤਨ ਜਿਹੜੇ ਸਾਡੇ ਗ੍ਰੰਥ ਨੇ ਪ੍ਰਾਚੀਨ ਪੰਥ ਪ੍ਰਕਾਸ਼ ਹੈ ਉਸ ਤੋਂ ਸਿੱਖ ਇਤਿਹਾਸ ਦੀ ਸੇਧ ਜਿਹੜੀ ਹੈ ਉਹ ਲਈ ਜਾ ਸਕਦੀ ਹੈ ਕਿ ਅਸੀਂ ਕੀ ਹਾਂ ਅਤੇ ਕੀ ਕਰ ਸਕਦੇ ਹਾਂ ਗੱਲਬਾਤ ਜਿਹੜੀ ਅੱਜ ਕਰਨੀ ਹੈ ਉਹ ਆਪਣੇ ਪਹਿਰਾਵੇ ਲਈ ਕਰਨੀ ਹੈ ਅਸਲ ਜ਼ਰੂਰਤਾਂ ਲੋੜ ਕਾਢ ਦੀ ਮਾਂ ਹੈ ਪੁਰਾਣੇ ਸਮਿਆਂ ਦੇ ਵਿੱਚ ਜਦ ਪੰਜਾਬ ਦੇ ਵਿੱਚ ਪੰਜਾਬ ਪੁਰਾਣੇ ਕੀ ਸਮਿਆਂ ਤੋਂ ਜਦ ਤੋਂ ਖੇਤੀ ਆਬਾਦ ਹੋਣਾ ਸ਼ੁਰੂ ਹੋਇਆ ਉਸ ਉਹ ਖਿੱਤਾ ਸਪਤ ਸਰਿੰਗ ਅਤੇ ਪਾਣੀ ਦੇ ਨਾਲ ਨਾਲ ਲੋਕਾਂ ਦਾ ਵਸੇਬਾ ਸ਼ੁਰੂ ਹੋਇਆ ਖਾਣ ਪੀਣ ਦੀਆਂ ਚੀਜ਼ਾਂ ਕੱਲ੍ਹ ਵੀ ਮੈਂ ਪਿਛਲੇ ਵੀਕ ਵੀ ਦੱਸਦਾ ਸੀ ਵੀ ਇਹ ਲਾਹੇ ਦਾ ਧੰਦਾ ਨਹੀਂ ਸੀ ਹੈ ਸੋਮਵਾਰ ਮੰਗਲਵਾਰ ਆਪਾਂ ਗੱਲ ਕਰਦੇ ਸੀ ਇਹ ਤਾਂ ਜ਼ਿੰਦਗੀ ਜਿਉਣ ਲਈ ਉਪਜੀਵਿਕਾ ਸੀ ਬਸ ਜਦੋਂ ਉਹਨੂੰ ਬਿਜ਼ਨਸ 'ਚ ਲੈ ਆਏ ਤਾਂ ਬਰਬਾਦੀ ਸ਼ੁਰੂ ਹੋ ਗਈ ਖਰਚੇ ਵੱਧ ਗਏ ਖਰਚਿਆਂ ਨੇ ਵਿਗਾੜ ਆਪਾਂ
40 ਕੁ ਵਰੇ ਦਾ ਜੇ ਪੰਜਾਬ ਵੇਖੀ 80ਵਿਆਂ ਦਾ ਅਤੇ ਉਦੋਂ ਪਹਿਲਾਂ ਵਾਲੇ ਸੁਣਨ ਵਾਲੇ ਦੱਸਣਗੇ ਬਜ਼ੁਰਗ ਫੋਨ ਕਰਕੇ ਕਿ ਪਿੰਡ ਦਾ ਉਹਨਾਂ ਦਾ ਆਪਣਾ ਖੱਦਰ ਹੁੰਦਾ, ਆਪਣੀ ਕਪਾਹ ਹੁੰਦੀ, ਕਪਾਹ ਪਿੰਜਣ ਤੋਂ ਲੈ ਕੇ ਉਸ ਤੋਂ ਬਾਅਦ ਉਹਦੇ ਵੜੇਵੇਂ ਹੁੰਦੇ, ਵੜੇਵਿਆਂ ਦੀ ਖਲ ਨਾਲ ਦੁੱਧ ਜਿਹੜਾ 90 ਦੀ ਫੈਟ ਵਾਲਾ ਮਿਲਦਾ, ਤਕੜੇ ਹੁੰਦੇ, ਘਰ ਦਾ ਸਾਰਾ ਕੁਛ ਹੁੰਦਾ, ਸਨਵੀ ਖੇਤੀ ਹੁੰਦੀ, ਇੱਕ ਪਾਸੇ ਜ਼ਮੀਨ ਖਾਲੀ ਰਹਿੰਦੀ, 6 ਮਹੀਨੇ 1 ਮਹੀਨੇ ਕਣਕ ਹੋ ਜਾਂਦੀ, ਬਸ ਮੂੰਗੀ ਹੋ ਜਾਂਦੀ, ਬਾਜਰਾ ਹੋ ਜਾਂਦਾ, ਚਰੀਆਂ ਹੋ ਜਾਂਦੀਆਂ, ਅਤੇ ਕਪਾਹ ਜ਼ਰੂਰ ਬੀਜਦੇ, ਖਾਸ ਤੌਰ 'ਤੇ ਮਾਲਵੇ 'ਚ ਕਪਾਹ ਬਹੁਤ ਹੁੰਦੀ। ਸਰਤਾਜ ਕਹਿੰਦਾ ਵੀ ਕਪਾਹਾਂ ਦੇ ਜੇ ਫੁੱਲ ਵੇਖਣੇ ਹੈ ਤਾਂ ਫਿਰ ਮਾਲਵੇ ਜਾਣਾ ਪਊ, ਅਤੇ ਫਿਰ ਉਸਨੂੰ ਪਿੰਜ ਦੇ ਬੇਲ ਦੇ ਮਾਮਾ ਕੱਤ ਦੀਆਂ ਗਲੋਟੇ ਬਣਦੇ, ਗਲੋਟਿਆਂ ਤੋਂ ਅੱਟੀਆਂ ਬਣਦੀਆਂ, ਅੱਟੀਆਂ ਤੋਂ ਫਿਰ ਸੂਤ ਦੇ ਨਾਲ ਪਿੰਡ ਦਾ ਜਲਾਹਾ ਖੱਡੀ 'ਤੇ ਕੱਪੜਾ ਜਿਹੜਾ ਬੁਣ ਦਿੰਦਾ। ਪੂਰੀ ਪ੍ਰਕਿਰਿਆ ਆਪਾਂ ਵੇਖੀ ਹੈ। ਜੇ ਮੈਂ ਆਪਣੀ ਜ਼ਿੰਦਗੀ ਦੀ ਗੱਲ ਕਰਾਂ, 1975 ਦੇ ਵਿੱਚ ਜਦ ਪੜ੍ਹਨ ਲੱਗੇ 4th-5th ਦੇ ਵਿੱਚ 6ਵੀਂ 'ਚ, ਤਾਂ ਪਿੰਡ ਦੇ ਵਿੱਚ ਘੱਟੋ ਘੱਟ 7-8 ਖੱਡੀਆਂ ਹੁੰਦੀਆਂ। ਪਿੰਡ ਦਾ ਜਿਹੜੇ ਪਰਿਵਾਰ ਹੁੰਦੇ ਉਹਨਾਂ ਨੂੰ ਖੱਡੀ 'ਚ ਬੈਠੇ ਵੇਖਦੇ, ਮਾਮਾ ਨੂੰ ਘਰ, ਜਿਨ੍ਹਾਂ ਦੇ ਘਰਾਂ 'ਚ ਕੁੜੀਆਂ ਨਹੀਂ ਹੁੰਦੀਆਂ, ਮਾਮਾ ਪੁੱਤਾਂ ਨੂੰ ਨਾਲ ਲਾ ਲੈਂਦੀਆਂ, ਤਾਂ ਉੱਥੇ ਨਮਾਰਾਂ ਉਹ ਬੁਣਦੀਆਂ ਆਪਾਂ ਵੇਖੀਆਂ। ਗੱਭੇ ਦਲਾਨ ਦਲਾਨ ਦੇ ਵੱਡੇ ਬੀਮ ਦੇ ਨਾਲ ਪੱਖੇ ਦੀ ਜਗ੍ਹਾ, ਫਿਰ ਤਾਂ ਉਹਦਾ ਪੂਰਾ ਨਮਾਰ ਦਾ ਪੈਰਾਂ ਦੇ ਨਾਲ ਉਹ ਦੱਬਦੀਆਂ ਅਤੇ ਹੱਥ 'ਚ ਹੱਥੀ ਦੇ ਨਾਲ ਹੀ ਉਹਨੂੰ ਉਹ ਨਮਾਰ ਬੁਣਦੀਆਂ। ਇਸ ਤਰ੍ਹਾਂ ਹੀ ਦਰੀਆਂ ਬੁਣਦੀਆਂ, ਉਹ ਸਾਰਾ ਸੂਤ ਘਰ ਦਾ ਹੀ ਸੀ। ਦਰੀਆਂ ਪਹਿਲਾਂ 4 ਕੀਲੇ ਗੱਡਦੀਆਂ ਤੂੜ ਅੰਦਰ ਬੜੀ ਸਵਾਤ 'ਚ, ਕੀਲਿਆਂ ਤੋਂ ਬਾਅਦ ਫਿਰ ਚੱਕਮਾ ਅੱਡਾ ਬਣ ਗਿਆ, ਉਹਦੇ 'ਚ ਬਹਿ ਕੇ ਉੱਪਰ ਐਨ ਉੱਪਰ ਖੇਸ ਪਾ ਕੇ ਦੋ ਉੱਪਰ ਬਹਿ ਕੇ ਬੁਣਦੀਆਂ ਜਾਂਦੀਆਂ, ਅਤੇ ਉੱਪਰ ਇੱਕ ਫੱਟਾ ਹੁੰਦਾ, ਫੱਟੇ 'ਤੇ ਬੈਠ ਕੇ, ਬੈਠਕ ਸੀ ਉਹ, ਉੱਪਰ ਚੱਪ ਨਹੀਂ ਸੀ ਮਾਰੀ ਹੁੰਦੀ, ਉਹਦੇ 'ਤੇ ਪੈਰਾਂ ਭਾਰ ਮਾਵਾਂ ਬੈਠੀਆਂ ਹੁੰਦੀਆਂ, ਅਤੇ ਆਪਣੀਆਂ ਸਾਰੀਆਂ ਕੁੜੀਆਂ ਨੂੰ ਸਿਖਾਉਂਦੀਆਂ, ਜਿਹੜੀਆਂ ਜਦ ਕੁੜੀਆਂ ਤਕੜੀਆਂ ਹੋਈਆਂ। ਹੁਣ ਪੈਰਾਂ ਭਾਰ ਜੇ ਕਿਸੇ ਨੂੰ ਬਹਿਣਾ ਪੈ ਜਾਵੇ, ਚਲੋ ਮਾਤਾਵਾਂ ਦੀ ਤਾਂ ਗੱਲ ਕੀ, ਮਰਦ ਕਹਾਉਂਦੇ ਨੇ ਜਿਹੜੇ, ਉਹ ਪੈਰਾਂ ਭਾਰ ਨਹੀਂ ਬਹਿ ਹੁੰਦੇ, ਦੇਖਿਓ ਜੇ ਬੈਠੋ, ਪੈਰਾਂ ਭਾਰ ਨਹੀਂ ਬਹਿ ਸਕਦੇ, ਅੱਡੀਆਂ ਭਾਰ ਬਹਿ ਸਕ ਪੰਜਿਆਂ ਭਾਰ ਬਹਿ ਸਕਦੇ ਨੇ, ਅੱਡੀ ਤਾਂ ਲੱਗਦੀ ਨਹੀਂ ਥੱਲੇ। ਅਤੇ ਉਸ ਖੱਦਰ ਦੇ ਹੀ ਕੱਪੜੇ ਹੁੰਦੇ, ਅਤੇ ਸਿੱਧੇ ਖੁੱਲ੍ਹੇ ਕੁੜਤੇ ਹੁੰਦੇ ਅਤੇ ਝੋਲੀ ਵਾਲੇ ਪਜਾਮੇ ਹੁੰਦੇ, ਬਸ ਪੁਰਾਣੇ ਸਾਡੇ ਅਕਾਲੀ ਬਜ਼ੁਰਗਾਂ ਦੇ ਨੇਤਾਵਾਂ ਦੇ ਉਹੀ ਹੁੰਦੇ, ਪਰ ਉਹ ਸਾਡਾ ਪੰਜਾਬੀ ਪਹਿਰਾਵਾ ਬਣ ਗਿਆ ਪੱਕਾ। ਉਹ 'ਚ ਕੁੜਤੇ ਚਾਦਰੇ ਵੀ ਨੇ, ਮਾਲ ਵਿੱਚ ਕੁੜਤੇ ਚਾਦਰੇ, ਤੰਬਾ ਜਿਹੜਾ ਹੈ ਉਹ ਉੱਚਾ, ਧੋਤੀ ਟਾਈਪ ਹੈ, ਭੋਥਾ ਚਾਦਰਾ ਜਿਹੜਾ ਹੈ ਉਹ ਲੰਬਾ ਹੈ। ਜਿਨ੍ਹਾਂ ਨੇ ਭੰਗੜੇ ਪਾਏ ਨੇ ਉਹਨਾਂ ਨੂੰ ਪਤਾ ਹੈ ਵੀ ਚਾਦਰਾ ਬੰਨ੍ਹਣ ਦੀ ਇੱਕ ਕਲਾ, ਚਾਦਰਾ ਜੇ ਬੰਨਿਆ ਹੋਵੇ ਪੱਟ ਨਹੀਂ ਨੰਗਾ ਹੋ ਸਕਦਾ, ਜਿਹੜੀ ਮਰਜ਼ੀ ਧਮਾਲ ਪਾ ਲਓ, ਸਿਆਲਕੋਟੀ ਪਾ ਲਓ, ਫੁੰਮਣੀਆਂ ਪਾ ਲਓ, ਲੱਤ ਦਾ ਪੱਟ ਦਾ ਕੀ ਦਿਖ ਜਾਣਾ। ਅਤੇ ਚਾਦਰੇ ਲਈ ਸਰੀਰ ਚਾਹੀਦਾ, 6 ਫੁੱਟ ਤੋਂ ਕੱਦ ਤੋਂ ਘੱਟ ਚਾਦਰਾ ਨਹੀਂ ਬੰਨਿਆ ਜਾ ਸਕਦਾ। ਕੁੜਤਾ ਪਜਾਮਾ ਆਪਾਂ ਸਾਰੇ ਪਾ ਲੈਂਦੇ ਹਾਂ। ਪੁਰਾਣੇ ਜਿਹੜਾ ਕੁੜਤਾ ਪਜਾਮੇ ਦਾ ਇੱਕੋ ਹੀ ਰਿਵਾਜ਼ ਸੀ, ਪਹਿਲਾਂ ਤਾਂ ਸਿੱਧਾ ਹੀ ਸੀ, ਅਤੇ ਝੋਲੀ ਵਾਲਾ ਹੀ ਪਜਾਮਾ ਹੁੰਦਾ, ਬਜ਼ੁਰਗ ਝੋਲੀ ਵਾਲਾ ਹੀ ਪਜਾਮਾ ਪਾਉਂਦੇ, ਪੈਂਟ ਕਾਟ ਦਾ ਬਹੁਤ ਘੱਟ ਪਾਉਂਦੇ, ਸ਼ਬਦ ਚੱਲਿਆ ਪੈਂਟ ਕਾਟ, ਪੈਂਟ ਅੰਗੂ ਹੁੰਦਾ ਨਾਲ ਆਈ ਉੱਪਰ। ਜਦ PhD ਨਹੀਂ ਸੀ ਹੈ, ਹੁਣ ਮਤਲਬ PhD ਪਹਿਲਾਂ ਪਜਾਮਾ ਹੋਲਡਿੰਗ ਡਿਵਾਈਸ ਜਿਹੜੀ ਉਹ ਸ਼ੁਰੂ 'ਚ ਹੋਈ। ਕੁੜਤਾ ਪਜਾਮਾ ਜਿਹੜਾ, ਜਿਹੜੇ ਬੰਗਾਲ ਦੇ ਵਿੱਚ ਟਰਾਂਸਪੋਰਟਰ ਰਹਿੰਦੇ ਉਹ ਕਲੀਆਂ ਵਾਲਾ, ਬੰਗਾਲੀ ਸ਼ਬਦ ਉੱਥੋਂ ਆਇਆ ਅਸਲ, ਜਿਹੜੇ ਬੰਗਾਲ 'ਚ ਰਹਿੰਦੇ ਨੇ ਉੱਥੇ ਕੁੜਤਾ ਪਾਉਂਦੇ ਆ, ਉਹਦੇ ਕਾਫਨੀ ਖੁੱਲ੍ਹੀਆਂ ਬਾਹਾਂ, ਗਲ ਦੇ ਵਿੱਚ ਜਿਹੜਾ ਉੱਪਰ ਇੱਕ ਤਾਂ ਹੈ ਨਾ ਪੱਟੀ ਵਾਲਾ ਕੋਲਰ, ਉਹ ਪੱਟੀ ਨਹੀਂ ਹੈ ਕੋਲਰ, ਉਹ ਬਸ ਇੱਕ ਘੇਰਾ ਹੀ ਆ ਉੱਪਰ, ਉਹਨੂੰ ਬੰਗਾਲੀ ਕੁੜਤਾ ਕਹਿੰਦੇ ਆ। ਉੱਥੇ ਉਹ ਪੈਂਟ ਨਾਲ ਪਾਉਂਦੇ ਆ ਬੰਗਾਲੀ ਲੋਕ, ਅਤੇ ਉਹ ਫਿਰ ਪੰਜਾਬ 'ਚ ਆ ਗਿਆ, ਟਰਾਂਸਪੋਰਟਰ ਲੈ ਆਏ, ਬੰਗਾਲੀ ਸ਼ਬਦ ਸ਼ੁਰੂ ਹੋ ਗਿਆ।
ਉਹ ਖਾਸ ਢਾਕੇ ਦੀ ਮਲਮਲ ਵੀ ਹੁੰਦੀ ਸਾਟਨ ਵੀ ਹੁੰਦੀ ਅਤੇ ਚੱਡੇ ਦੀ ਜੁੱਤੀ ਬੜੀ ਮਸ਼ਹੂਰ ਸੀ ਉੱਥੇ ਉਹ ਅਤੇ ਉਹ ਪੈਂਟ ਕਾਟ ਦਾ ਪਜਾਮਾ ਹੁੰਦਾ ਨਾਲ ਉਹਦੇ ਫਿਰ ਪੈਂਟ ਕਾਟ ਦਾ ਸ਼ੁਰੂ ਹੋ ਗਿਆ ਕਾਲਰਾਂ ਵਾਲਾ ਕੁੜਤਾ ਪਜਾਮਾ ਕਾਲਰਾਂ ਵਾਲਾ ਕੁੜਤਾ ਹੁੰਦਾ ਜੇਬ ਹੁੰਦੀ ਫਿਰ ਪਿਛਲੇ ਆਹ 15 ਕੁ ਸਾਲਾਂ 'ਚ ਮੁਕਤਸਰ ਦੇ ਏਰੀਏ ਦੇ ਵਿੱਚ ਜਿੱਥੇ ਜ਼ਿਆਦਾ ਵੱਧ ਜ਼ਮੀਨਾਂ ਵਾਲੇ ਸਰਦਾਰ ਨੇ ਉਹ ਕੁੜਤੇ ਪਜਾਮੇ ਪਾਉਂਦੇ ਉਹ ਕੁੜਤੇ ਪਜਾਮਿਆਂ ਨੇ ਫਿਰ ਇੱਕ ਬਦਲਾਅ ਲਿਆਂਦਾ ਅੱਜ ਤੋਂ ਜੇ ਮੈਂ ਕਹਾਂ 2000 ਦੇ ਵਿੱਚ ਲੋਕ ਮੁਕਤਸਰ ਨੂੰ ਜਾਣ ਲੱਗ ਗਏ ਮੁਕਤਸਰ ਹੀ ਕੁੜਤੇ ਪਜਾਮੇ ਉਹ ਕੁੜਤੇ ਪਜਾਮੇ ਵਾਲਿਆਂ ਨੇ ਮਤਲਬ ਤੂੰ ਛੱਡ ਇਹ ਗੱਲ ਦੇ ਉਹ ਕੁੜਤੇ ਪਜਾਮਿਆਂ ਤੋਂ ਜਿਹੜੇ ਬਹਿ ਕੇ ਮਸ਼ੀਨਾਂ ਗੇੜਦੇ ਸੀ ਅੱਜ ਉਹਨਾਂ ਦੇ ਸ਼ੋਰੂਮ ਬਣੇ ਹੋਏ ਨੇ ਜਿੱਥੇ 30-30, 40-40 ਜਣੇ ਕੁੜਤੇ ਪਜਾਮੇ ਵੇਚਦੇ ਆ ਅਤੇ ਉਹ ਕੁੜਤਾ ਤੁਹਾਡਾ ਕੱਪੜਾ ਲਗਾ ਲੈ ਕੇ ਜਾਊਂ ਤਾਂ ਉਹਦਾ ਨਹੀਂ ਉਹ ਕੁੜਤਾ ਪਜਾਮਾ ਬਣਾਉਂਦੇ ਉਹਨਾਂ ਨੇ ਉਹ ਕਹਿੰਦੇ ਸਾਤੋਂ ਹੀ ਲਾਓ ਲੀਲਨ ਜਿਹੜੀ ਹੈ 10-10 ਹਜ਼ਾਰ ਦੇ ਕੁੜਤੇ ਪਜਾਮੇ ਬਣ ਗਏ ਅਤੇ ਉਹਨਾਂ ਨੇ ਨਵਾਂ ਕੰਮ ਸ਼ੁਰੂ ਕਰ ਦਿੱਤਾ ਉਹ ਹੈ ਤਾਂ ਵੇਚਣ ਵਾਲਾ ਹੀ ਸੌਦਾ ਉਹ ਮੈਂ ਨਹੀਂ ਉਹਨੂੰ ਮੰਨਦਾ ਉਹ ਜਿਹੜਾ ਕੀ ਕਰਨ ਲੱਗੇ ਬਈ ਪੈਂਟ ਦੇ ਵਾਂਗੂ ਪਜਾਮਾ ਬਣਾਉਣ ਲੱਗ ਗਏ ਉਸ ਤਰ੍ਹਾਂ ਹੀ ਜ਼ਿੱਪ ਉਸ ਤਰ੍ਹਾਂ ਹੀ ਹੁੱਕ ਬਰਾਬਰੋਂ ਦੋ ਜੇਬਾਂ ਭਲਾ ਕੋਈ ਗੱਲ ਆ ਲਓ ਜੀ ਚੱਲ ਪਿਆ ਕੰਮ ਲੀਨਨ ਆਉਣ ਲੱਗ ਗਈ ਅਤੇ ਐਨ ਲੋਕਾਂ ਦੇ ਘਰਾਂ ਦੇ ਵਿੱਚ ਮਾਵੇ ਲੱਗਣ ਲੱਗ ਗਏ ਪੱਗਾਂ ਨੂੰ ਪਹਿਲਾਂ ਮਾਵੇ ਲੱਗਦੇ ਫਿਰ ਕੁੜਤੇ ਪਜਾਮਿਆਂ ਨੂੰ ਲੱਗਣ ਲੱਗ ਗਏ ਖੜਕਵਾਂ ਪਰ ਅਸਲ ਕੁੜਤਾ ਪਜਾਮਾ ਜਿਹੜਾ ਹੈ ਉਹ ਝੋਲੀ ਵਾਲਾ ਹੀ ਕੁੜਤਾ ਜਿਹੜਾ ਪਜਾਮਾ ਹੈ ਅਸਲ ਜੇ ਜਿਹੜਾ ਵਧੀਆ ਲੱਗਦਾ ਅਤੇ ਕੁੜਤਿਆਂ ਦੇ ਉੱਪਰ ਪੱਟੀ ਆ ਗਈ ਕੋਲਰ 'ਤੇ ਉਸੇ ਤਰ੍ਹਾਂ ਹੀ ਕਫ ਵਧੀਆ ਬਣਨ ਲੱਗ ਗਏ ਦੋ ਖੀਸੇ ਲੱਗਣ ਲੱਗ ਗਏ ਪਜਾਮੇ ਦੇ ਵਿੱਚ ਬਰਾਬਰੋਂ ਜੇਬ ਲਾਉਣ ਲੱਗ ਗਏ ਦੇਵ ਹੋਣੀ ਦੇਵ ਟੇਲਰ ਕੋਟਕਪੂਰੇ ਵਾਲੇ ਪਜਾਮੇ ਦੇ ਨਾਲ ਜੇਬ ਲਾ ਦਿੰਦੇ ਆ ਕਾਕੇ ਹੋਣੀ ਗੋਰੇ ਹੋਣੀ ਇਸ ਵਾਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕੋਟਕਪੂਰੇ ਜਾ ਕੇ ਉਹਨਾਂ ਦਾ ਸ਼ੋਰੂਮ ਮੈਂ ਵੇਖ ਕੇ ਹੈਰਾਨ ਹੋ ਗਿਆ ਵੀ 30-40 ਬੰਦੇ ਕੁੜਤੇ ਪਜਾਮੇ ਬਣਵਾਉਣ ਵਾਲੇ ਬੈਠੇ ਆ ਪਾ ਪਾ ਕੇ ਵੇਖ ਰਿਹਾ ਜਾਣੀ ਸਭ ਤੋਂ ਹਲੇ ਵੀ ਜਿਹੜੀ ਪਸੰਦੀ ਦੀ ਪੁਸ਼ਾਕ ਹੈ ਉਹ ਪੰਜਾਬੀ ਹੋਈ ਹੈ ਕੁੜਤਾ ਪਜਾਮਾ ਹੋਵੇ ਹੁਣ ਬਹੁਤ ਵਧੀਆ ਹੋਰ ਕਰਨ ਲੱਗ ਗਏ ਸ਼ੇਰਵਾਨੀ ਨਹੀਂ ਅਚਕਨ ਬਹੁਤ ਵਧੀਆ ਬਣਾਉਂਦੇ ਨੇ ਤੁਸੀਂ ਹੁਣ ਵਿਆਹ ਦੇ ਵਿੱਚ 3-piece ਪਾ ਲਓ ਟਕਸੀਡੋ ਪਾ ਲਓ ਜੇ ਪਾ ਲਓ 200 ਬੰਦਾ ਪਾਏ ਫਿਰੇ ਉੱਥੇ ਤੁਸੀਂ ਕੁੜਤੇ ਪਜਾਮੇ ਦੇ ਨਾਲ ਥੋੜ੍ਹਾ ਉੱਚੇ ਕੁੜਤੇ ਦੇ ਨਾਲ ਅਚਕਨ ਕਿਤੇ ਪਾਈ ਹੋਵੇ ਥੋੜ੍ਹੀ ਕੱਢੀ ਹੋਵੇ ਬਾਹਲੀ ਨਹੀਂ ਕਫ ਹੋਣ ਥੋੜ੍ਹੀ ਬਹੁਤੀ ਕੋਲਰ ਹੋਣ ਅਤੇ ਫਿਰ ਪਤਾ ਲੱਗਦਾ ਬਾਸਕਟਾਂ ਪੈਣ ਲੱਗ ਗਈਆਂ ਹਲੇ ਵੀ ਜਦ ਤੁਸੀਂ ਇਸ ਚੀਜ਼ ਨੂੰ ਪਾਉਂਦੇ ਹੋ ਤੁਸੀਂ ਇਹੋ ਜਿਹਾ ਮਹਿਸੂਸ ਕਰਦੇ ਹੋ ਜਿਹੜਾ ਕਿਸੇ ਹੋਰ ਪਹਿਰਾਵੇ 'ਚ ਕਾਰਨ ਕੀ ਆ ਇਹਦੇ 'ਚ ਇਹ ਨਹੀਂ ਪਿੰਡਾਂ ਤਾਂ ਢੱਕਿਆ ਹੋਇਆ ਇਹ ਸਾਡੀ ਅਸਲ ਵਿਰਾਸਤੀ ਪੁਸ਼ਾਕ ਹੈ ਸੂਟ ਜਿਹੜੇ ਬੀਬੀਆਂ ਦੇ ਨੇ ਸਲਵਾਰ ਕਮੀਜ਼ ਉਹਦਾ ਕੋਈ ਤੋੜ ਥੋੜ੍ਹਾ ਗਰਾਰੇ ਪਾ ਲਓ ਸ਼ਰਾਰੇ ਪਾ ਲਓ ਪਤਾ ਨਹੀਂ ਕਿਹੜੇ ਪਾ ਲਓ ਪਹੁੰਚੋ ਖਾਨੀ ਪਲਾਜ਼ੋ ਕੀ ਕੁਛ ਉਹ ਤਾਂ ਜਿਹੜਾ ਕੋਈ ਮਰਜ਼ੀ ਪਾਈ ਚਲੋ ਆਲੇ ਦੁਆਲੇ ਵੇਖ ਕੇ ਚਾਦਰਾ ਪਾ ਲਓ ਚਾਹੇ ਚਾਦਰਾ ਹੀ ਲੱਗਦਾ ਹੁਣ ਤਾਂ ਐਡਾ ਘੇਰੇ ਬਣਾਏ ਹੋਏ ਨੇ ਪਤਾ ਹੀ ਨਹੀਂ ਅਤੇ ਆਪਣੀ ਫਿਜ਼ੀਕ ਦਾ ਪਤਾ ਹੋਣਾ ਚਾਹੀਦਾ ਵੀ ਮੈਂ ਕੀ ਪਾ ਰਿਹਾ ਅਤੇ ਮੇਰੇ ਕੀ ਫਿੱਟ ਆਊ ਕੁਛ ਕੱਪੜੇ ਨੇ ਜਿਹੜੇ ਢਿੱਡ ਲਕੋ ਦਿੰਦੇ ਨੇ ਕੁਛ ਕੱਪੜੇ ਨੇ ਜਿਹੜੇ ਢਿੱਡ ਪ੍ਰਗਟ ਕਰਦੇ ਆ ਕੁਛ ਕੱਪੜੇ ਨੇ ਜਿਹੜੇ ਪਤਲੇ ਨੂੰ ਮੋਟਾ ਲੱਗਣ ਲਾ ਦਿੰਦੇ ਆ ਕੁਛ ਕੱਪੜੇ ਨੇ ਜਿਹੜੇ ਮੋਟੇ ਨੂੰ ਹੋਰ ਮੋਟਾ ਲੱਗਣ ਲਾ ਦਿੰਦੇ ਅਤੇ ਆਪਣੇ ਕਿਸੇ ਨੂੰ ਵੇਖ ਕੇ ਨਹੀਂ ਪਾਉਣਾ ਚਾਹੀਦਾ ਵੀ ਉਹਨੇ ਪਾ ਲਿਆ ਮੈਂ ਵੀ ਇਹ ਪਾਉਣਾ ਹੁਣ 5.5 ਫੁੱਟ ਦਾ ਕੋਈ ਚਾਦਰਾ ਲਾਈ ਫਿਰੇ ਤਾਂ ਉਹਦਾ ਬਣਨਾ ਕੀ ਹੈ ਕਿਉਂਕਿ ਉਹਦੀਆਂ ਕਲੀਆਂ ਜਿਹੜੀਆਂ ਚਾਦਰੇ ਤੋਂ ਪਿੱਛੇ ਖੁੱਚ ਤੱਕ ਜਾਂਦੀਆਂ ਹੁਣ ਅਤੇ ਚਾਦਰਾ ਬੰਨਿਆ ਹੋਵੇ 6 ਫੁੱਟ ਦਾ ਕੱਦ ਹੋਵੇ ਘੱਟੋ ਘੱਟ ਫਿਰ ਚਾਦਰਾ ਬੰਨਿਆ ਜਾਂਦਾ ਅਤੇ ਇਹ ਜਿਹੜਾ ਤੁਹਾਡਾ ਪਹਿਰਾਵਾ ਹੈ ਕਿਹੋ ਜਿਹਾ ਕੁੜਤਾ ਪਜਾਮਾ ਪਾਉਂਦੇ ਹੋ ਤੁਸੀਂ ਕਿੰਨੀ ਵਾਰ ਪਾਉਂਦੇ ਹੋ ਕਦ ਪਾਉਂਦੇ ਹੋ ਗਫ ਕੱਪੜਾ ਜਿਹੜਾ ਭਾਰੀ ਕੱਪੜਾ ਹੁਣ ਉੱਥੇ ਬਹੁਤ ਨੇ ਪਰਿਵਾਰ ਬੰਦੇ ਜਿਹੜੇ ਠੰਡ ਦੇ ਵਿੱਚ ਵੀ ਕੁੜਤਾ ਪਜਾਮਾ ਪਾਉਂਦੇ ਗਰਮ ਕੁੜਤਾ ਪਜਾਮਾ ਪਾਉਂਦੇ ਨੇ ਉੱਪਰ ਦੀ ਬਾਸਕਟ ਪਾ ਲਈ ਅਤੇ ਪੂਰੀ ਅਚਕਨ ਤੋਂ ਛੋਟੀ ਕੋਟ ਤੋਂ ਥੋੜ੍ਹੀ ਜਿਹੀ ਲੰਮੀ ਉਹ ਪਾਉਂਦੇ ਆ ਕਈ ਹੁਣ ਤਾਂ ਕੁੜਤੇ ਪਜਾਮੇ ਨਾਲ ਕੋਟ ਵੀ ਪਾਉਂਦੇ ਆ ਉੱਪਰ ਦੀ ਉਨਾ ਲੰਬਾ ਕੋਟ ਨਹੀਂ ਹੈ ਉਹ 604-204-0600
कुर्ता पजामा नाल जिहड़ी जुत्ती है ओदी ओदा भी एक आर्ट है। हुण नौ रही फलाने की जुत्ती मुक्तसर की जुत्ती इधर की जुत्ती पर वो सारा माल जिहड़ा हुण मशीनां दा कुछ ने जिहड़े हत्थीं बणाउंदे आ ते वह भी पिंड की काढ़ सी पिंड दे विच जुत्तियां बणदियां जे पिंड दे विच मरे जानवर चले जांदे तां पिंड दे विच ही जगीर चाचे ताए उन्हीं जुत्तियां बना के दिंदे जुत्ती बना के दिंदे मिणके जांदे उन्हां दी रोटी रोजी सी। जात पात दा नहीं, इह कम है। मैं जात पात दी नहीं इह च गल करदा। कई बार लगड़ कई आ जांदे ने जिहड़ी हर चीज़ नूं जात पात लाउंदे ने, उन्हां नूं अकल नहीं है, दिमाग खाली है, उन्हां नूं हर चीज़ उह चश्मे नाल दिखदी है। दिमाग बंदे नूं खोल के गल करन तों पहलां सोचना चाहिए मैं कह की रहा। तो क्योंकि असी होस्ट हाँ ये छड देईदा कदे कदे, नहीं तो हीलां करा दिए हीलां तो सानू सुननियां पैंदियां, नहीं जरूरत नहीं किसी की कोई आके उच्ची बोल जाए। तो ये जड़ी जड़ियाँ वो भी सी वो साडा घर का खद्दर घर दे घर की देसी जुत्ती तो वो बहुत वधिया हुंदी, उन्हूं कुछ ना हुंदा। हले भी इन देशों के हुण आपां मुश्किल पै गई कि असी इस दे हिसाब दे नाल ही पाउणा हुण कुर्ता पजामा पा के हर जगह नहीं तुसीं फिर सकदे, कम तुहानूं उहो जिहे ने। पर हले भी जिद्दण मन पंजाबी दा खुश हुंदा उह कुर्ते पजामे नाल हुंदा। 604-204-0600 604-204-0600 मनप्रीत सिंह मान मंटीके साहब सत्या जी भाई जी गल अज तुम मजबूर करता कॉलेज का सुनी दी है डिस्टर्ब नहीं करता क्योंकि तुम जारी बहुत दो घंटे की करती सा पता नहीं क्यों बधा देनी हे नजारा आजूगा भाई जी तरसे पाए ਹੁਣ ਡਿਸਟਰਬ ਨਹੀਂ ਕਰੀਦਾ ਇੰਨਾ ਮੁੱਦਾ ਸਾਡੇ ਸਾਡੇ ਅਸੀਂ ਕੀ ਅਸੀਂ ਕਿਹਦੇ ਮੋਢੇ ਤੇ ਸਿਰ ਰੱਖੀਏ ਗਿੱਲ ਸਾਹਿਬ ਸਾਨੂੰ ਟਾਈਮ ਹੀ ਨਹੀਂ ਮਿਲਦਾ 15-20 ਮਿੰਟ ਐਡਾ ਚ ਨਿਕਲ ਜਾਂਦੀ ਨਾ ਪੱਤੀ ਸਾਹਿਬ ਲੈ ਜਾਂਦੇ ਨੇ ਟਾਈਮ ਲੋਕਲ ਫਿਰ ਮਾਇੰਡ ਕਰੀਦਾ ਸੋਚੀਦਾ ਬਿਲਕੁਲ ਮੈਂ ਮਾਫ਼ੀ ਮੰਗਦਾ ਮਾਨ ਸਾਹਿਬ ਪਰ ਛੇਤੀ ਆਪਾਂ ਇੱਕ ਘੰਟਾ ਐਡ ਹੋ ਜਾਏਗਾ ਜੀ ਛੇਤੀ हले भी दूजे बन्ने उड़ीकदे ने कोई कहिंदा बिमार हो गया कोई कहिंदा छड्ड गया हले तक उन्हां नूं ए भी नहीं पता मैं इधर प्रोग्राम करदा प्रोग्राम सुनदा वा दूजे स्टेशन ते फोन ला लिया मैं माफी चाहते की करिए फलाने रंग दे कुर्ते पजामे पा के ग्रुपा च तां जाना पैंदा जेडे तुसी मावे की गल करती गिल साहब जे तुसी सही मैनेज पुछो तुसी तां सारी दुनिया च घूमे अज तां थोड़ी उंगली फड़ के तुरे हुए हैं थोड़े पिछे पिछे आने असीं जेड़ा कुर्ता पजामा चाहे हल्का चाहे बद जे तुसी ओनू मावा दे के खड़ा नहीं कीता तां उहने उहदे च बल पै थोनू सोहणे लगणे नहीं। एक कुर्ते पजामे चिट्टे 4-5 जूर रखो एक दिन लगदा फिर धो के मावा ला के तुसी ओनू हैंग करो जदों मावे वाला कुर्ता पजामा पाउणा बई जी उहदा स्वाद ही कुछ होर है। प्रैस करके हुण स्प्रेयां भी आ गईआं गिल साहिब थोड़ा जिहा मावा हुंदा पर उह गल नहीं बणदी। जिहड़े बंगाली कुर्ते दी गल कीती है गिल साहिब जदों आपां खड़ा होणा है उहदे दोन्ने कन्नियां अद्धा अद्धी इंच दोन्हां साइडां तों नीवीआं रहिणीआं ने कुर्ते पजामे फड़ा भी जांदे ने कि यार ला दी मावा फिर आपां जाणा वा ठीक है। अच्छा मान साहब मावा जिहड़ा फिर एक तां मैं स्प्रे तों बिना फिर होर मावा फिर किवें लाउंदे हो ਗਿੱਲ ਸਾਹਿਬ ਮੈਂ ਪਹਿਲਾਂ 5-4 ਸਾਲ ਪਹਿਲਾਂ ਤਾਂ ਇੰਡੀਆ ਤੋਂ ਹੀ ਮੰਗਵਾਉਂਦੇ ਰਹੇ ਹਾਂ 2-2 ਕਿਲੋ ਪਰ ਜਿਹੜਾ ਇੱਥੇ ਗੋਰਿਆਂ ਦੇ ਸਟੋਰ ਤੇ ਮਿਲਦਾ ਜਿਹੜੇ ਇੱਥੇ ਭੰਗੜੇ ਵਾਲੇ ਮੁੰਡੇ ਪੱਗਾਂ ਨੂੰ ਲਾਉਂਦੇ ਨੇ ਬਹੁਤ ਸਟਰੋਂਗ ਮਾਵਾ ਬਾਈ ਜੀ ਉਹ ਬਣਿਆ ਬਣਾਇਆ ਹੀ ਆਉਂਦਾ ਲਿਕੁਇਡ ਹੈ ਜੀ ਉਹ ਸਭ ਤੋਂ ਵਧੀਆ ਉਹਦਾ ਚਿੱਟਾ ਨਿਸ਼ਾਨ ਆਉਂਦਾ ਹੀ ਨਹੀਂ ਨਾ ਵੱਧ ਲੱਗਦਾ ਨਾ ਘੱਟ ਲੱਗਦਾ ਗਿੱਲ ਸਾਹਿਬ ਇਹ ਵੀ ਇੱਕ ਟਿੱਪ ਆ ਤੁਸੀਂ ਯੂਜ ਕਰਕੇ ਦੇਖਿਓ ਲਿਕੁਇਡ ਆ ਮੈਂ ਫੋਟੋ ਵੀ ਸ਼ੇਅਰ ਕਰ ਦੂੰ ਆਪਣੇ ਪੇਜ ਤੇ ਤੁਸੀਂ ਉਹ ਦੇਖੇਂਗੇ ਹੋ ना तो वध घट लगता वह तुसी अपना 2 ml या 5 ml पा लो जिदा तुसी आप लाइक कर दे सब तो वधिया उन्हें ना तो उन्हें ज्यादा लगना ना घट लगना एक मात्रा च लगना जेड़ा दूजा असी सुक्का लैके स्प्रे भी गलत हो जाती है जी
ਸਪਰੇ ਗਿੱਲ ਸਾਹਿਬ ਜਿਹੜੀ ਆਪਾਂ ਡਰੈਸ ਸ਼ਰਟ ਪਾਉਂਦੇ ਹਾਂ ਨਾ, ਡਰੈਸ ਸ਼ਰਟ ਉਹਦੇ ਲਈ ਸਪਰੇ ਗੁੱਡ ਆ। ਹੁਣ ਬੰਦੇ ਨੂੰ ਜਦੋਂ ਆਪਾਂ ਅੱਜ ਪਾ ਲਈ ਬਾਈ ਜੀ, ਉਹ ਚ ਥੋੜੀ ਜਿਹੀ ਪਸੀਨੇ ਦੀ ਬੋ ਆ ਜਾਣੀ ਆ ਆਪਣੇ ਬੋਡੀ ਦੀ, ਉਹ ਤੁਸੀਂ ਦੂਜੇ ਦਿਨ ਫਿਰ ਪ੍ਰੈਸ ਕਰੋ ਉਹ ਸਪਰੇ ਮਾਰ ਕੇ। ਉਹ ਸਪਰੇ ਦੇ ਵਿੱਚ ਥੋੜਾ ਜਿਹਾ ਸਮੈਲ ਆ, ਉਹ ਜਿਹੜੀ ਇੱਕ ਦਿਨ ਪਹਿਲਾਂ ਆਪਾਂ ਸ਼ਰਟ ਪਾਈ ਸੀ ਉਹਦੀ, ਉਹ ਸਮੈਲ ਨੂੰ ਮਾਰ ਦਿੰਦੀ ਹੈ। ਸਪਰੇ ਦਾ ਕੰਮ ਤਾਂ ਇੰਨਾ ਹੀ ਆ, ਮਾਵਾ ਨੀ, ਉਹ ਤਾਂ ਸਿਰਫ ਇੱਕ ਨੈਚੁਰਲ ਲੁੱਕ ਜੀ ਮਿਲ ਜਾਂਦੀ ਆ, ਉਹਦਾ ਤਰ ਨੀ ਉਹਦੇ ਚ ਹੈਗੀ, ਉਹ ਨੈਚੁਰਲ ਲੁੱਕ ਆ, ਸਮੈਲ ਆ, ਉਹ ਅੰਦਰ ਵੜ ਜਾਂਦੀ ਆ। ਸੋ ਲਿਕਵਿਡ ਨੂੰ ਫਿਰ ਕੱਪੜਾ ਧੋਣ ਤੋਂ ਬਾਅਦ, ਸੁਕਾਉਣ ਤੋਂ ਬਾਅਦ ਦੁਬਾਰਾ ਫਿਰ ਲਿਕਵਿਡ ਚ ਭਿਓ ਕੇ ਲਮਕਾਉਂਦੇ ਹੋ? ਨਹੀਂ ਜੀ, ਪਹਿਲਾਂ ਧੋ ਦੇਣਾ, ਧੋਣ ਤੋਂ ਬਾਅਦ ਧੋਤੇ ਤਾਂ ਹੁੰਦੇ ਨੇ ਸਾਫ਼ ਹੀ ਹੁੰਦੇ ਨੇ, ਚਾਹੇ ਨਵਾਂ ਵੀ ਹੈ ਉਹਨੂੰ ਵੀ ਆਪਾਂ ਮਾਵਾ ਦੇ ਕੇ ਪਾਓ, ਉਹਦਾ ਤਾਂ ਸਵਾਦ ਹੀ ਹੋਰ ਆ। ਧੋ ਜੇ ਸਰਫ ਚ ਆਪਾਂ ਹੱਥੀ ਧੋਣੇ ਨੇ ਕੁੜਤੇ ਪਜਾਮੇ, ਮਸ਼ੀਨ ਚ ਪਾਉਣ ਦੀ ਲੋੜ ਨੀ ਬਾਈ ਜੀ। ਧੋਣ ਤੋਂ ਬਾਅਦ ਐਨ ਨਿਚੋੜ ਕੇ ਫਿਰ ਇੱਕ ਦੂਜੀ ਬਾਲਟੀ ਦੇ ਵਿੱਚ ਆਪਾਂ ਲਿਕੁਇਡ ਮਾਵਾ ਪਾ ਕੇ ਤੁਸੀਂ 20 ਮਿੰਟ ਉਹਦੇ ਵਿੱਚ ਛੱਡ ਕੇ ਉਹਨੂੰ, ਜੇ ਤੁਸੀਂ ਘੱਟ ਦੇਣਾ ਤਾਂ ਲਮਕਾ ਦੋ, ਜੇ ਤੁਸੀਂ ਥੋੜਾ ਜਿਹਾ ਵੱਧ ਦੇਣਾ ਜਿਹੜਾ ਨਿਆਣਿਆਂ ਦੀ ਟੈਂਪਲੀਨ ਹੁੰਦੀ ਜਾਂ ਕੁਛ ਵੀ, ਕਿਸੇ ਵੀ ਚੀਜ਼ ਤੇ ਲੰਬਾ ਪਾ ਦੋ ਕਿ ਥੱਲੇ ਪਾਣੀ ਨਾ ਨੁੱਚੜੇ ਉਹਦਾ, ਜੇ ਪਾਣੀ ਥੱਲੇ ਨਿਕਲ ਗਿਆ ਫਿਰ ਮਾਵਾ ਵੀ ਨਿਕਲ ਜਾਣਾ। ਬਰੰਜੀਆਂ ਹੀ ਲਾਤੀ ਆ, ਬਰੰਜੀਆਂ ਹੀ ਧੁੱਪ ਨਿਕਲੀ ਹੋਈ ਆ ਪੂਰੀ। ਜਿਉਂਦੇ ਰਹੋ ਜਿਉਂਦੇ ਰਹੋ ਜਿਉਂਦੇ ਰਹੋ, 20 ਮਿੰਟ ਬਾਅਦ ਜਾ ਕੇ ਗੱਲ ਤੁਹਾਡੀ ਸਮਝ ਆਉਂਦੀ ਹੈ ਕਿਸੇ ਨੂੰ। ਥੈਂਕ ਯੂ। ਪਰ ਜਿਹੜੀ ਜਾਤ ਪਾਤ ਦੀ ਗਿੱਲ ਸਾਹਿਬ, 9-10 ਸਾਲ ਹੋ ਗਏ ਸੁਣਦਿਆਂ ਨੂੰ, ਅੱਜ ਤੱਕ ਤੁਸੀਂ ਰਿਸਪੈਕਟ ਦਿੱਤੀ ਆ ਹਰ ਜਾਤ ਪਾਤ ਧਰਮ ਨੂੰ, ਇਹ ਕਿਤੇ ਅਸੀਂ ਸਿਫਾਰਸ਼ੀ ਜੰਮਦੇ ਹਾਂ, ਸਰਦਾਰਾਂ ਦੇ ਘਰ ਸਾਥੀ ਤਾਂ ਕਮਾਈ ਆ ਸਾਡੀ, ਮਹਾਰਾਜ ਨੇ ਦਿੱਤੀ, ਅਸੀਂ ਆਪਣੀ ਕਿਰਤ ਕਰਦੇ ਹਾਂ ਗਿੱਲ ਸਾਹਿਬ। ਬਿਲਕੁਲ ਠੀਕ, ਸਲੂਟ ਆ ਤੁਹਾਨੂੰ, ਸਲੂਟ ਆ ਬਾਈ ਜੀ। ਧੰਨਵਾਦ ਮਾਨ ਸਾਹਿਬ, ਧੰਨਵਾਦ। ਦਾਤਾ ਮਿਹਰ ਕਰੇ ਇਸ ਵਾਰ ਯੂਨੀਵਰਸਿਟੀ 'ਚ ਦਾ ਮੋਟਰਸਾਈਕਲ ਚਲਾ ਕੇ ਜਾਣਾ ਜ਼ਰੂਰ। ਸਰਚਰਨ ਸਿੰਘ ਔਜਲਾ ਜੀ, ਲਾਈਨ ਨੰਬਰ 2। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਔਜਲਾ ਸਾਹਿਬ। ਮੈਂ ਕਿਹਾ ਜਿਹੜਾ ਕੁਰਤਾ ਪਜਾਮਾ ਆ ਜੀ, ਮੋਦੀ ਵੀ ਪਾਉਂਦਾ, ਗਿਆਨੀ ਜੈਲ ਸਿੰਘ ਲੰਮਾ ਕੋਟ ਪਾਉਂਦਾ ਹੁੰਦਾ ਸੀ ਨਾਲ, ਸੋਹਣੇ ਲੱਗਦੇ ਆ। ਮੈਂ ਆਪ ਕੁਰਤਾ ਤੇ ਨੀ ਪਾਉਂਦਾ, ਪਰ ਮੈਂ ਮੈਨੂੰ ਆਤਿਆ ਕਮੀਜ਼ ਪਾਉਣ ਲਈ, ਮੈਂ ਕਮੀਜ਼ 4-5 ਸਾਲ ਹੋ ਗਏ ਆ, ਕਮੀਜ ਪਜਾਮਾ ਹੀ ਪਾ ਕੇ ਜਾਂਦਾ, ਜੇ ਕੋਈ ਸਪੈਸ਼ਲ ਤਾਂ ਜਾਣਾ ਹੋਵੇ ਤੇ ਕੋਟ ਪੈਂਟ ਪਾ ਕੇ ਜਾਈਦਾ, ਨਹੀਂ ਤੇ ਕੁੜਤਾ ਜਿਹੜਾ ਕਮੀਜ਼ ਪਜਾਮਾ ਨਾਲੇ ਖੁੱਲਣ ਨਾਲੇ ਆਪਣਾ ਪਹਿਰਾਵਾ। ਥੈਂਕ ਯੂ, ਧੰਨਵਾਦ ਜੀ ਔਜਲਾ ਸਾਹਿਬ। ਉਹ ਚੂੜੀਦਾਰ ਪਜਾਮੀ ਜੀ ਇੱਥੇ ਵੀ ਪਾਉਂਦੇ ਨੇ, ਪਰ ਉਹ ਬਿਮਾਰੀ ਬੜੀ ਆ, ਉਹ ਪਜਾਮੀ ਪਾ ਕੇ ਬੰਦਾ ਬਾਕੀਆਂ ਨੂੰ ਬੰਦਾ ਨਹੀਂ ਸਮਝਦਾ, ਉਹਦੇ ਵੱਲ ਠੀਕ ਕਰੀ ਜਾਂਦਾ, ਇਹ ਬਹੁਤ ਪੰਗਾ ਪੈ ਜਾਂਦਾ ਹੈ। ਜੇ ਬੰਦੇ ਦਾ ਦਿਮਾਗ ਸਹੀ ਰਹੇ ਫਿਰ ਤਾਂ ਨਹੀਂ ਕੋਈ ਤੰਗੀ, ਕੱਪੜਾ ਤਾਂ ਕੱਪੜਾ ਹੀ ਹੈ। ਅਤੇ ਉਹ ਚੂੜੀਦਾਰ ਪਜਾਮੀ ਪਾ ਕੇ ਅਤੇ ਉੱਪਰ ਅਚਕਨ ਪਾ ਕੇ ਉਹ ਫਿਰ ਕਹਿੰਦੇ ਬਾਕੀ ਆਹ ਤਾਂ ਟਿੱਡੀਆਂ ਪਿਪਲੀਆਂ ਫਿਰਦੀਆਂ ਨੇ, ਇਹਨਾਂ ਨੂੰ ਕੀ ਪਤਾ ਅਸੀਂ ਸਰਦਾਰ ਹਾਂ, ਮਨ 'ਚ ਖੁਸ਼ਕ ਵਹਿਮੀ ਹੁੰਦੀ ਹੈ। ਅਤੇ ਇਸ ਧਰਤੀ 'ਤੇ ਕੋਈ ਵੱਡਾ ਉੱਚਾ ਨਹੀਂ ਹੈ, ਸਭ ਆਪਾਂ ਬਰਾਬਰ। ਉਹ ਵੀ ਧਰਤੀ 'ਤੇ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਧਰਤੀ ਵੀ ਇੱਕੋ ਜਿਹੀ ਹੈ। ਅੱਛਾ, ਬਹੁਤ ਰੇਅਰ ਹੈ ਪਰ ਬੀਬੀਆਂ ਵੀ ਕਈ ਵਾਰ ਕੁੜਤੇ ਪਾ ਲੈਂਦੀਆਂ, ਕੁੜਤੇ ਉਹ ਬਣਾ ਲੈਂਦੀਆਂ ਨੇ। ਕੱਪੜਾ ਜਿਹੜਾ ਹੈ ਉਹ ਅਲੱਗ ਅਲੱਗ, ਕਈ ਖੱਦਰ ਦੇ, ਇੱਕ ਖੱਦਰ ਵੀ ਆਉਂਦਾ ਥੋੜ੍ਹਾ ਜਿਹਾ ਖਾਦੀ ਦੇ ਵੀ ਕੁੜਤੇ ਪਜਾਮੇ ਲੋਕ ਮੁੰਡੇ ਪਾ ਲੈਂਦੇ ਆ। ਪਰ ਹਰ ਇੱਕ ਚੀਜ਼ ਦੀ ਫਜ਼ੀਕ ਹੈ, ਜੇ ਊਂ ਵੀ ਸੂਟ ਦੇ ਵਿੱਚ ਵੀ ਜਿਹੜਾ ਇੱਕ ਪਹਿਰਾਵਾ ਡੀਲ ਡੋਲ ਵਾਲੀ ਕੋਈ ਇਸਤਰੀ ਹੋਵੇ, ਜੇ ਉਹ ਕਫ ਅਤੇ ਉਹਦੇ ਕੋਲਰ ਛੋਟੇ ਜਿਹੇ ਬਣੇ ਹੋਣ, ਕਫ ਜਿੰਨੇ ਚੌੜੇ ਉਹ ਹੋਣ, ਬਟਨ ਲੱਗੇ ਹੋਣ, ਹਾਂ, ਅਤੇ ਨਾਲ ਫਿਰ ਚੁੰਨੀ ਲੈਣੀ ਵੀ ਆਉਂਦੀ ਹੋਵੇ, ਚੁੰਨੀ ਲਮਕਦੀ ਨਾ ਹੋਵੇ ਗਲ 'ਚ, ਫਿਰ ਉਹ ਕਹਾਣੀ ਹੋਰ ਹੈ। ਸਰਦਾਰੀਆਂ ਤਾਂ ਕਮਾਉਣੀਆਂ ਹੀ ਪੈਂਦੀਆਂ ਨੇ, ਜੇ ਤੁਸੀਂ ਕਹੋ ਮੈਂ ਨੰਗੇਜ਼ ਵੀ ਦਿਖਾਉਣਾ ਅਤੇ ਸਰਦਾਰੀ ਵੀ ਕਰਾਉਣੀ ਆ, ਦੋ ਚੀਜ਼ਾਂ ਨਹੀਂ ਹੁੰਦੀਆਂ। ਜੇ ਤੁਸੀਂ ਕਹੋ ਬਈ ਸੂਟ ਵੀ ਇਹਨੂੰ ਕਹੋ ਅਤੇ ਬਾਹਵਾਂ ਹੋਣ ਹੀ ਨਾ ਸੂਟ ਦੇ, ਫਿਰ ਉਹਨੂੰ ਨਹੀਂ ਤੁਸੀਂ ਮੰਨ ਸਕਦੇ, ਉਹ ਹੋਰ ਚੀਜ਼ ਆ, ਉਹਨੂੰ ਟੋਪ ਸ਼ੋਪ ਹੈ ਜੇ ਨਾ ਉਹਨੂੰ ਤਾਂ ਦੇ ਸਕਦੇ ਹੋ, ਪਰ ਸੂਟ ਦਾ ਮੁੱਲ ਕੋਈ ਨਹੀਂ ਹੈ। ਇੱਕ ਟੇਲਰ ਨੂੰ ਇਸ ਵਾਰ ਮੈਂ ਕੋਟਕਪੂਰੇ ਮੈਂ ਕਿਹਾ ਬੀਬੀਆਂ ਆਹ ਜਿਹੜੀ ਭਾਰੀ ਸਲਵਾਰਾਂ ਨੇ ਪਾਉਣੋਂ ਕਿਉਂ ਹਟ ਗਈਆਂ? ਉਹ ਕਹਿੰਦਾ ਬਾਈ ਜੀ ਉਹ ਕਹਿੰਦੀਆਂ ਇਸ ਕਰਕੇ ਨਹੀਂ ਪਾਉਂਦੀਆਂ, ਭਾਰੀ ਬਹੁਤ ਆ, ਸਾਂਭ ਨਹੀਂ ਹੁੰਦੀ। ਮੈਂ ਕਿਹਾ ਸਾਂਭਣ ਨੂੰ ਮਗਰੀ ਚੱਕੀ ਹੋਈ ਹੈ, ਨਾਲਾ ਹੀ ਬੰਨ੍ਹ ਲੈਣਾ, ਬੰਦੇ ਵੀ ਬੰਨ੍ਹਦੇ ਆ, ਸਾਂਭਣਾ ਕੀ ਗੱਲ ਆ, ਉਹ 'ਚ ਲੋਹਾ ਥੋੜ੍ਹਾ ਲਮਕਦਾ ਉਹਦੀਆਂ ਤਹਿਾਂ 'ਚ। ਪਰ ਬਹਾਨਾ ਉਹ ਜਿਹਦਾ ਦਾ ਪਜਾਮਾ ਪਾ ਕੇ ਸਰਦਾ ਹੋਵੇ, ਪਲਾਜੋ ਪਾ ਕੇ ਸਰਦਾ ਹੋਵੇ, ਦੋ ਗਿੱਠ ਉੱਚਾ ਖੁੱਚ ਦਿਖਦੀ ਹੋਵੇ, ਉਹ ਕਾਹਨੂੰ
ਸਲਵਾਰ ਪਟਿਆਲੇ ਦੀ ਪਾਵੇ, ਜਿਹਦਾ ਥਰੀ ਪੀਸ ਪਾ ਕੇ ਸਰਦਾ ਹੋਵੇ ਉਹ ਕੁੜਤਾ ਪਜਾਮਾ ਕਾਹਦੇ ਲਈ ਪਾਵੇ, ਪਰ ਸਰਦਾਰੀ ਜਿਹੜੀ ਉਹਦੀ ਹੈ। ਔਰ ਬੰਦੇ ਦੇ ਕੁੜਤੇ ਪਜਾਮੇ ਦੇ ਵਿੱਚ ਇੱਥੇ ਖਾਸ ਤੌਰ 'ਤੇ ਪੰਜਾਬ 'ਚ ਤਾਂ ਮੌਜਾਂ ਬਹੁਤ ਨੇ, ਦੇ ਆਉਂਦੇ ਮਾਵੇ ਲੱਗ ਗਏ, ਰੁਪਈਆ 250-300 ਲੱਗਦਾ ਅਤੇ 10 ਚਲੇ ਗਏ 10 ਆ ਗਏ ਖੜਕਮੇ, ਅਤੇ ਦੁਪਹਿਰੇ ਚਾਹੇ ਪਾ ਲਾ ਇੱਕ, ਅਤੇ ਕਹਿੰਦੇ ਗਰਮੀ ਬਹੁਤ ਔਖੀ। ਮੈਂ ਗਰਮੀ ਗੁਰਮੀ ਕਾਹਦੀ ਹੈ ਜਦ ਕੁੜਤੇ ਪਜਾਮੇ ਪਾਉਣ ਨੂੰ ਹੋਣ, ਅਤੇ 10-20 ਨੂੰ ਮਾਵੇ ਲਵਾ ਲਏ, 10-20 ਆ ਗਏ, 10-20 ਚਲੇ ਗਏ, ਦੁਪਹਿਰੇ ਬਦਲ ਲਓ ਖੜਕਵੇ, ਉੱਥੇ ਤਾਂ ਜਾ ਕੇ ਪਤਾ ਲੱਗਦਾ ਜ਼ਿੰਦਗੀ ਜਿਉਣ ਦਾ। ਇੱਥੇ ਤਾਂ ਮਾਰ ਲਏ ਵਕਤ ਦੇ ਮਾਰੇ, ਜੇ ਇੱਥੇ ਕੁੜਤੇ ਪਜਾਮੇ ਨੂੰ ਮਾਵਾ ਵੀ ਲਵਾਉਣਾ ਹੋਵੇ $20 ਲੱਗਦੇ ਨੇ, ਲੱਖਾਂ ਦਾ ਤੂੰ ਇਹਨੂੰ ਸਿੱਧਾ ਕਰਕੇ ਪਾ ਲਾ, 2 ਘੰਟੇ ਪਾਉਣਾ। ਪਰ ਮਾਨ ਸਾਹਿਬ ਨੇ ਦੱਸਤੀ ਗੱਲ, ਲਿਕੁਇਡ ਦਾ ਨਾਂ ਪੁੱਛਦੇ ਹਾਂ, ਬਸ ਉਹ 'ਚ ਭਿਉਂ ਕੇ ਬੰਦਾ ਉਹਨੂੰ ਪਾਵੇ, ਕਿਉਂਕਿ ਜਦ ਤੱਕ ਉਹਦੀ ਤੜ ਹੈ ਨਹੀਂ ਕੁੜਤੇ ਪਜਾਮੇ ਦੇ ਵਿੱਚ, ਮਾਵੇ ਦੀ ਤੜ ਹੈ ਨਹੀਂ, ਉਹ ਕੁੜਤਾ ਪਜਾਮੇ ਪਾਉਣ ਦਾ ਨਹੀਂ ਫਾਇਦਾ ਹੈ। ਸੋ ਬਹੁਤ ਵਧੀਆ ਕੁੜਤੇ ਪਜਾਮੇ ਬਣਦੇ ਨੇ। ਅੱਛਾ, ਨਾਪ ਦੀ ਇਸ ਵਾਰ ਮੈਂ ਪਹਿਲੀ ਵਾਰ ਵੇਖਿਆ ਕੋਟਕਪੂਰੇ ਹੀ, ਮੈਂ ਫਿਰ ਕਿਉਂਕਿ ਜਿੱਥੇ ਗਿਆ ਉੱਥੇ ਦੇਵ ਟੇਲਰ 'ਤੇ ਜਾ ਕੇ ਉਹਨਾਂ ਨੇ ਨਾਪ ਲੈਣ ਦਾ, ਮੈਂ ਹੈਰਾਨ ਹੋ ਗਿਆ, ਕਿਉਂਕਿ ਜੇ ਦੇਖਿਆ ਜਾਵੇ ਉਸ ਏਰੀਏ ਦੇ ਕੁੜਤੇ ਪਜਾਮੇ ਦੀ ਰੀਸ ਨਹੀਂ, ਨਾਪ ਤੁਹਾਡੀਆਂ ਬਾਹਾਂ ਤੋਂ, ਤੁਹਾਡੀਆਂ ਕੂਹਣੀਆਂ ਤੋਂ, ਤੁਹਾਡੀ ਗਰਦਨ ਤੋਂ, ਤੁਹਾਡੀ ਛਾਤੀ ਤੋਂ, ਢਿੱਡ ਤੋਂ ਐਨ ਸੈਂਟੀਮੀਟਰਾਂ 'ਚ। ਮੈਂ ਹੈਰਾਨ ਹੋ ਗਿਆ, ਕਹਿੰਦੇ ਬਸ ਕੁੜਤਾ ਪਜਾਮਾ ਇਉਂ ਹੀ ਬਣਨਾ ਜੀ। ਬਾਈ ਪਾਲਾ ਸਮਾਹ ਕਹਿੰਦਾ ਮੈਂ ਕੁੜਤਾ ਇੱਕ ਵਾਰ ਇੰਨਾ ਟਾਈਟ ਪਾ ਲਿਆ, ਮੈਨੂੰ ਬਹਿਣਾ ਪਿਆ, ਖਿੱਚਣਾ ਪਿਆ ਘਰ ਵਾਲੀ ਤੋਂ, ਖਟਾਇਆ ਉੱਪਰ ਸਰੀਰ, ਫਜ਼ੀਕ ਉਹਦੀ ਜਿਹਦੀ ਤਕੜੀ ਹੋਵੇ, ਪਾਲੇ ਦੀ ਸਰੀਰ ਬਾਈ ਜੀ ਦਾ ਬਹੁਤ ਸੋਹਣਾ ਹੈ, ਅਤੇ ਉਹ ਕੁੜਤਾ ਪਜਾਮਾ ਠੋਕ ਕੇ ਹਰੇਕ ਸਾਲ ਗਰਮੀ ਨਗਰ ਕੀਰਤਨ 'ਤੇ ਅਲੱਗ ਕੁੜਤਾ ਪਜਾਮਾ ਉਹਦਾ ਹੁੰਦਾ, ਉਹਦੀ ਰੀਸ ਨਹੀਂ ਹੈ। ਸਰੀਰ ਵੀ ਚਾਹੀਦਾ ਕੁੜਤੇ ਪਜਾਮੇ ਲਈ, ਫਜ਼ੀਕ ਵੀ ਚਾਹੀਦੀ ਹੈ, ਜਿਹਦੇ ਮੌਰ ਮੇਰੇ ਅਰਗੇ ਦੇ ਪਿੱਛੇ ਨੂੰ ਨਿਕਲੇ ਹੋਏ ਨੇ, ਉਹਦੇ ਕੁੜਤੇ ਪਜਾਮਾ ਪਾ ਕੇ ਕੀ ਲੱਗੂ, ਤੰਬੂ ਵਾਂਗੂ ਲਮਕੂ ਪਿੱਛੋਂ। ਸੋ ਇਹ ਅਸਲ ਸਾਡਾ ਵਿਰਾਸਤੀ ਜਿਹੜਾ ਅਸਲ ਔਰਗੈਨਿਕ ਚੀਜ਼ਾਂ ਇਹ, ਉਹਦਾ ਆਨੰਦ ਬਹੁਤ ਆ। ਹੁਣੇ ਆ ਕੇ ਦਿਓਲ ਸਾਹਿਬ ਗੱਲ ਕਰਦਾ, ਤੁਸੀਂ ਜਿੰਨੇ ਮਹਿੰਗੇ ਸੂਟ ਪਾ ਲਓ, ਟਾਈਆਂ ਲਾ ਲਓ, ਸ਼ਰਟਾਂ ਲੈ ਲਓ, ਕਫ ਲਿੰਕਸ ਵਾਲੀਆਂ ਕੁਛ ਕਰ ਲਓ, ਉਸੇ ਇਕੱਠ 'ਚ ਕੁੜਤਾ ਪਜਾਮਾ ਪਾ ਕੇ ਕੋਈ ਚਲ ਜਾਵੇ, ਅਗਲਾ ਕਹਿੰਦਾ ਕਮਾਲ ਕਰਦੇ ਯਾਰ, ਬਾਈ ਜੁੱਤੀ ਕਿੱਥੋਂ ਖੁੱਸਾ ਲਿਆਂਦਾ, ਕੁੜਤਾ ਪਜਾਮਾ ਬਣਵਾਇਆ ਕਿੱਥੋਂ ਆ। ਇਹਦਾ ਮਤਲਬ ਇਹ ਆ ਵੀ ਸਾਡੀ ਅਸਲ ਜਿਹੜਾ ਪਹਿਰਾਵਾ ਹੀ ਉਹ ਹੈ। ਗੁਰਮੁਖ ਸਿੰਘ ਦਿਓਲ ਜੀ, ਸਤਿ ਸ਼੍ਰੀ ਅਕਾਲ ਜੀ ਦਿਓਲ ਸਾਹਿਬ। ਦੇਖੋ ਜਿਹੜਾ ਭਾਵੇਂ ਕੁੜਤਾ ਪਜਾਮਾ ਆ, ਭਾਵੇਂ ਬੀਬੀਆਂ ਦਾ ਪਹਿਰਾਵਾ ਸਲਵਾਰ ਸੂਟ ਆ, ਮੇਰਾ ਕਹਿੰਦਾ ਲਜੇਂਪਰ ਤੇ ਤਕਰੀਬਨ ਦੁਨੀਆਂ ਦੇ ਹਰ ਖਿੱਤੇ ਦੇ ਵਿੱਚ ਨਾ ਜੀ, ਜਿਹੜਾ ਇੱਕ ਖਾਣ ਪੀਣ ਤੇ ਇੱਕ ਪਹਿਰਾਵਾ, ਇਹ ਤਕਰੀਬਨ ਸਦੀਆਂ ਦੇ ਵਿੱਚੋਂ ਡਿਵੈਲਪ ਹੋਇਆ ਹੁੰਦਾ, ਸਦੀਆਂ ਦੀ ਜਿਹਦੇ ਮਗਰ ਸਿਆਣਪ ਹੁੰਦੀ ਆ। ਉਹ ਆਮ ਇੱਕ ਤਾਂ ਮਾੜਾ ਮੋਟਾ ਆਉਣ ਜਾਣ ਦੇ ਲਈ ਚਲੋ ਹੁੰਦਾ ਆ, ਉਹ 'ਚ ਸਾਫ਼ ਸੁਥਰਾ ਵੱਧਦਾ। ਇਹ ਤਕਰੀਬਨ ਤੁਹਾਡੇ ਉੱਥੇ ਦੇ ਮੌਸਮ ਦੇ ਹਿਸਾਬ ਦੇ ਨਾਲ ਕਿੱਦਾਂ ਤੁਸੀਂ ਕਿੱਦਾਂ ਦਾ ਕਰਦੇ ਆ। ਹੁਣ ਪੰਜਾਬ ਦੀ ਜਦੋਂ ਤੁਸੀਂ ਗੱਲ ਕਰਦੇ, ਪੰਜਾਬ ਦੇ ਮੌਸਮ ਦੇ ਹਿਸਾਬ ਦੇ ਨਾਲ ਵੀ ਜਿਹੜਾ ਕੱਪੜਾ, ਜਿੱਦਾਂ ਤੁਸੀਂ ਖੱਦਰ ਕਿਹਾ, ਜਾਂ ਉਹ ਚੀਜ਼, ਜਾਂ ਉਹ ਕੰਮ ਕਾਰ ਦੇ ਜਿਹੜੇ ਢੰਗ ਸੀ ਖੇਤੀਬਾੜੀ ਦੇ, ਜਾਂ ਇਹ ਮੰਨ ਲਓ ਧਾਰਮਿਕ ਤੁਸੀਂ ਰਸਮਾਂ ਰਿਵਾਜ਼ਾਂ 'ਚ ਵੀ ਹਿੱਸਾ ਲੈਣਾ, ਉੱਥੇ 2-2, 4-4 ਘੰਟੇ ਬਹਿਣਾ ਪੈਂਦਾ ਹੈਗਾ ਚੌਂਕੜਾ ਮਾਰ ਕੇ। ਯਾਨੀ ਉਹ ਚੀਜ਼ਾਂ ਬੜੀਆਂ ਉਹ ਮੰਨ ਲਓ ਸਿਆਣਪ ਦੇ ਵਿੱਚੋਂ ਪੈਦਾ ਕੀਤੀਆਂ ਹੈ। ਈਵਨ ਜੰਗਾਂ ਯੁੱਧਾਂ ਦੇ ਵਿੱਚ ਜਿੱਦਾਂ ਹੁਣ ਆਪਣੇ ਇਹ ਨਿਹੰਗ ਸਿੰਘਾਂ ਦਾ ਕਛਹਿਰਾ ਜਿਹਨੂੰ ਕੱਛ ਕਹਿੰਦੇ ਹਾਂ ਆਪਾਂ, ਉਹ ਚੀਜ਼ਾਂ, ਜਾਂ ਲਗੋਟਾ ਹੋਇਆ, ਮੰਨ ਲਓ ਉਹ ਬੜੀ ਚੀਜ਼ ਬੜੀ, ਏਦਾਂ ਨਹੀਂ ਹੈ ਕਿ ਕਿਤੇ ਉੱਦਾਂ ਹੀ ਵੀ ਕਿਸੇ ਨੇ ਗਾੜ ਕੱਢੀ ਅਤੇ ਮੰਡੀ ਵਾਂਗੂ ਪਿਆ। ਅੱਜ ਹੁਣ ਤਾਂ ਜਿਹੜਾ ਪਹਿਰਾਵਾ ਤਕਰੀਬਨ ਇਹ ਸਾਰਾ ਤਕਰੀਬਨ ਸਰੀਰ ਦੀ ਪ੍ਰਦਰਸ਼ਨ ਕਰਨ ਵਾਲਾ ਹੀ ਆ, ਵੀ ਬੰਦੇ ਦੇ ਗੌਣ ਪਿਛਾਕ ਕੋਈ ਹੋਵੇ ਨਾ ਹੋਵੇ, ਬਈ ਉਹਦਾ ਸਰੀਰ ਕਿੰਨਾ ਵਿੱਚ ਉਹਦਾ ਦਿਖਾਲਿਆ ਜਾਂਦਾ ਆ। ਉਹ ਹੁਣ ਆਪਾਂ ਨੂੰ ਵੀ ਕਹਿੰਦਾ ਆਪਾਂ ਖੁਦ ਵੀ ਗੁਰਦੁਆਰਾ ਸਾਹਿਬ ਵੀ ਜਦੋਂ ਜਾਣਾ ਹੁੰਦਾ ਆ, ਕਈ ਵਾਰੀ ਵਿਆਹ ਸ਼ਾਦੀਆਂ ਤੇ ਐਵੇਂ ਕਲੇਸ਼ ਪਾ ਕੇ ਕੋਟ ਪੈਂਟ ਪਾਉਣੇ ਪੈਂਦੇ, ਨਹੀਂ ਤਾਂ ਕੋਈ ਨੀ ਪਾਉਣਾ ਚਾਹੁੰਦਾ ਹੁੰਦਾ। ਬਿਲਕੁਲ ਠੀਕ ਹੈ ਰਾਈਟ। ਤੇ ਮੇਰੇ ਖਿਆਲ ਦੇ ਨਾਲ ਪਹਿਰਾਵਾ ਉਹੀ ਆ ਵੀ ਇੱਕ ਤਾਂ ਉਹ ਸਰੀਰ ਦਾ, ਉਹਦੇ ਵਿੱਚੋਂ ਨੰਗ ਰਹਾ ਤੇ ਸਰੀਰ ਨਹੀਂ ਉਹਦੇ ਵਿੱਚੋਂ ਇਸ ਤਰ੍ਹਾਂ ਦਾ ਪਹਿਰਾਵਾ ਵੀ ਮੇਰੇ। ਹੁਣ ਆਪਣੇ ਕਿ ਭਲਵਾਨ ਕਿਤੇ ਤਕੜੇ ਹੁੰਦੇ ਨੀ, ਉਹਨਾਂ ਦੇ ਕਿਤੇ ਦੌਰੇ ਥੋੜੇ ਜਾਂ ਪੱਟ ਦਿਖਾਲਣ ਲਈ ਥੋੜੇ ਹੁੰਦੇ ਕਿ ਨਹੀਂ, ਉਹ ਉਹਨਾਂ ਦਾ ਸਰੀਰ ਜਾਂ ਉਹਨਾਂ ਦੇ ਕੰਮ ਕਾਰ ਜਾਂ ਉਹਦੇ ਕਿੱਤੇ ਦੇ ਵਿੱਚੋਂ ਜਾਂ ਉਹਨਾਂ ਦੀ ਖੇਡ 'ਚੋਂ ਉਹ ਸਾਰੀਆਂ ਚੀਜ਼ਾਂ ਦਿੱਸੀਆਂ ਗਈਆਂ। ਹੁਣ ਉਹ ਬੰਦੇ ਦੇ ਪੱਲੇ ਪਿਛੇ ਕੁਛ ਨਾ ਹੋਵੇ, ਉਹ ਸਰੀਰ ਹੀ ਇੱਕ ਦਿਖਾ ਲਿਆ, ਕਿਉਂਕਿ ਆਪਾਂ ਮੰਡੀ ਦੇ ਅਕੋਰਡਿੰਗ ਹੀ ਸਾਰਾ ਕੁਛ ਕਰੀ ਜਾਂਦੇ ਹਾਂ। ਨੋ ਡਾਊਟ ਕੁੜਤੇ ਪਜਾਮੇ ਜਾਂ ਸਲਵਾਰ ਸੂਟ ਆ, ਇਹਨਾਂ ਦੇ ਵਿੱਚ ਥੋੜੀ ਬਹੁਤ ਆਈ ਜਾਂਦੀ ਆ ਚੇਂਜਿੰਗ ਨਵੀਂ, ਪਰ ਫਿਰ ਵੀ ਬਹੁਤ ਹੱਦ ਤੱਕ ਇਹ ਮੰਨ ਲਓ ਨਹੀਂ ਹੈਗਾ। ਹਾਂ, ਬਹੁਤ ਵਧੀਆ ਹੀ ਆ ਪਹਿਰਾਵਾ ਮੇਰੇ ਖਿਆਲ ਨਾਲ। ਇੱਦਾਂ ਹੀ ਬਾਕੀ ਵੀ ਦੁਨੀਆਂ ਦੇ ਖਿੱਤੇ ਜੀ, ਪਾਕਿਸਤਾਨੀਆਂ ਦੇ ਦੇਖ ਲਓ ਤੁਸੀਂ, ਜਾਂ ਕਸ਼ਮੀਰੀਆਂ ਦੇ, ਹਿਮਾਚਲੀਆਂ ਦੇ,
ਥੋੜੇ ਥੋੜੇ ਫਰਕ ਦੇ ਨਾਲ ਹੀ ਲੋਕਾਂ ਦੇ ਪੈਰ ਆਵੇ, ਖਾਣ ਪੀਣ ਬਦਲ ਜਾਂਦੇ, ਅਸਲ ਚ ਜਿਹੜਾ ਹੈ ਨਾ ਕੁਦਰਤੀ ਤਰੀਕੇ ਦਾ, ਬਾਕੀ ਸਾਰੇ ਮਸਲੇ ਛੱਡ ਦਈਏ, ਇਹ ਕੁਦਰਤੀ ਤਰੀਕੇ ਦਾ ਜਿਹੜਾ ਖਾਣ ਪੀਣ ਤੇ ਇੱਕ ਪਹਿਰਾਵਾ ਤੇ ਇੱਕ ਉੱਥੇ ਦਾ ਜਿਹੜਾ ਪੌਣ ਪਾਣੀ ਜਿਹੜਾ ਵਿਗੜਾ, ਕੋਈ ਦਰਿਆਈਆਂ ਕੁਦਰਤੀ ਜਿੱਦਾਂ ਦਾ ਹੁੰਦਾ, ਉਹ ਤਿੰਨ ਚੀਜ਼ਾਂ ਜਿੱਥੇ ਜਿੱਥੇ ਵਿਗੜੀਆਂ ਉਹਨਾਂ ਖਿੱਤਿਆਂ ਦਾ ਬੁਰਾ ਹਾਲ ਹੋਇਆ। ਜਿਹੜੇ ਜਿਹੜੇ ਲੋਕ ਉਹ ਪੜ੍ਹਾਈ ਉਸ ਤੋਂ ਸਮਝ ਤੋਂ ਪਰੇ ਹੋ ਗਏ ਜਿਹਨਾਂ ਨੇ, ਕਿਉਂਕਿ ਪਰਮਾਤਮਾ ਨੇ ਸਿਰਜਿਆ ਹੀ ਸਾਰਾ ਏਦਾਂ, ਹਰ ਖਿੱਤੇ ਨੇ ਹਰ ਚੀਜ਼ ਨਹੀਂ ਬਣੀ ਹੁੰਦੀ। ਇੱਥੇ ਅਸੀਂ ਚਲੋ ਮੌਸਮ ਹੁੰਦਾ ਉਦੋਂ ਹੀ ਉੱਦਾਂ ਦੇ ਕੱਪੜੇ ਪਾਉਣੇ, ਹੁਣ ਇੱਕ ਹੋਰ ਆ ਕਿ ਜਿਹੜਾ ਪੈਂਟਾਂ ਕਮੀਜ਼ਾਂ ਜਾਂ ਹੋਰ ਚੀਜ਼ਾਂ ਨਾ, ਇਹ ਬਹੁਤੀ ਗੱਲ ਏਦਾਂ ਵੀ ਆ ਵੀ ਜਿੱਥੇ ਤੁਹਾਡਾ ਕੰਮ ਮਸ਼ੀਨੀ ਵਾਲਾ ਤੇਜ਼ੀ ਵਾਲਾ ਵੀ ਉਹਦੇ ਵਿੱਚ ਕੋਈ ਕੱਪੜਾ ਫਸ ਨਾ ਜਾਵੇ ਉੱਥੇ ਇਹ ਠੀਕ ਰਹਿੰਦੀਆਂ, ਤੇ ਜਿੱਥੇ ਅਸੀਂ ਬਿਨਾਂ ਗੱਲ ਤੋਂ ਹੀ ਬਈ ਫੜ ਕੇ ਜਦੋਂ ਤੁਸੀਂ ਕਹਿੰਦੇ ਪੰਜਾਮੀ ਵਾਲੀ ਚੜਾ ਕੇ ਉੱਦਾਂ ਦੀ ਪੰਜਾਮੀ ਪਾ ਕੇ ਬੰਦਾ ਦੋ ਘੰਟੇ ਗੁਰਦੁਆਰੇ ਵੀ ਨੀ ਬੈਠ ਸਕਦਾ ਜਾਂ, ਉਹ ਬੜਾ ਔਖਾ ਮੇਰੇ ਖਿਆਲ ਨਾਲ ਆਪਣੇ ਹਿਸਾਬ ਨਾਲ ਹੀ ਆਪਾਂ ਨੂੰ ਪਤਾ ਹੀ ਹੈ ਜੋ ਮੇਰੇ ਖਿਆਲ ਨਾਲ ਜੋ ਸਾਡੇ ਬਜ਼ੁਰਗਾਂ ਨੇ ਜਿੱਥੇ ਸਭਿਆਤਾ ਵਿਗੜੀ, ਆਬੋ ਹਵਾ ਪਾਣੀ ਵਿਗੜਿਆ, ਹੱਥੀ ਉਜਾੜਿਆ, ਉੱਥੇ ਪ੍ਰੋਬਲਮ ਹੋ ਗਈ। ਮੈਂ 7-8 ਸਾਲ ਦੇਖ ਲਓ ਉੱਥੇ ਮਸਕਟ ਰਿਹਾ, ਹੁਣ ਵੀ ਉੱਥੇ ਮੇਰਾ ਸੰਬੰਧ ਹੈ। ਉਹਨਾਂ ਨੇ ਨਹੀਂ ਬਦਲਿਆ, ਉਹ ਕੰਦੂਰਾ ਉਸ ਤਰ੍ਹਾਂ ਹੀ ਖੁੱਲ੍ਹਾ ਝੋਲਾ ਥੱਲੇ ਦੀ ਉੱਪਰੋਂ ਪਾਉਂਦੇ ਆ, ਥੱਲੇ ਉਹ ਧੋਤੀ ਬੰਨ੍ਹਦੇ ਆ, ਧੋਤੀ ਲੰਬੀ ਹੈ, ਚਾਦਰਾ ਟਾਈਪ ਨਹੀਂ, ਸਿੱਧੀ ਧੋਤੀ ਘੁੰਮਣ ਵਾਲੀ ਜਿਵੇਂ ਸਾੜੀ ਵਾਲੀ, ਅਤੇ ਉੱਪਰ ਬੈਲਟ ਲਾਉਂਦੇ ਆ ਥੱਲੇ ਉਹ, ਅਤੇ ਨਹੀਂ ਬਦਲਿਆ ਉਹਨਾਂ ਨੇ, ਉਹੀ ਕੰਦੂਰਾ ਉਸ ਤਰ੍ਹਾਂ ਦਾ ਹੀ। ਕੰਦੂਰੇ ਦਾ ਕੱਪੜਾ ਮਹਿੰਗਾ ਸਸਤਾ ਹੋ ਜਾਂਦਾ ਉੱਥੇ ਅਮੀਰੀ ਦਾ, ਅਦਰਵਾਈਜ਼ ਕੰਦੂਰਾ ਹੀ ਹੈ, ਚਿੱਟਾ ਰੰਗ ਹੈ, ਸਿਮਿਲੈਰਿਟੀ ਆ ਬਹੁਤ, ਉਹ ਸਿਮਿਲੈਰਿਟੀ ਵੀ ਬਹੁਤ ਵੱਡੀ ਗੱਲ ਆ, ਬਰਾਬਰਤਾ ਜੀ ਲੱਗਦੀ ਹੈ ਇੱਕੋ ਜਿਹੀ। ਹੁਣ ਕੁੜਤੇ ਪਜਾਮੇ ਪਾਏ ਹੋਣ ਸਾਰਿਆਂ ਦੇ, ਸਾਰੇ ਬਰਾਬਰ ਨੇ, ਚਿੱਟੇ ਨੀਲੇ ਕਾਲੇ, ਹੁਣ ਇੱਕ ਹੁਣ ਤਾਂ ਪੰਗਾ ਬਹੁਤ ਹੈ, ਮੇਰੇ ਵਰਗਾ 2000 ਦਾ ਲੈ ਆਉਂਦਾ, ਉਹ 2000 ਵਾਲੇ ਦਾ ਉੱਪਰੋਂ ਸਟਿੱਕਰ ਵੀ ਨਹੀਂ ਕੱਟਦਾ ਵਿਆਹ ਦੇ ਵਿੱਚ, ਬਾਹਰਲੇ ਬੰਨੇ ਸਟਿੱਕਰ ਲੱਗਿਆ ਵੀ ਆਹ ਪੜ੍ਹ, ਆਹ ਪੜ੍ਹ, ਇਹਦੇ 'ਤੇ GUCCI ਲਿਖਿਆ ਹੋਇਆ, ਇੱਕ ਐਲਵਿਨ ਕਲੈਨ ਲਿਖਿਆ ਹੋਇਆ ਇਹਦੇ 'ਤੇ। ਉਹ ਮੇਰਾ ਵੀਰ ਉਹ ਕੱਟ ਕੇ ਆਈਦਾ, ਉਹ ਬਾਹਰਲੇ ਬੰਨੇ ਨਹੀਂ ਰੱਖੀਦਾ। ਹਰਪਾਲ ਸਿੰਘ ਕੰਗ ਜੀ, ਹਾਂਜੀ ਹਾਂਜੀ, ਟਰਾਈ ਕੀਤੀ ਮੈਂ ਵੀ ਇੱਕ ਦੋ ਵਾਰੀ ਕੱਟਣ ਦੀ, ਕਹਿੰਦੇ ਨਹੀਂ ਏਦਾਂ ਸੋਹਣਾ ਲੱਗਦਾ। ਗਿੱਲ ਸਾਹਿਬ ਗੱਲ ਇਸ ਤਰ੍ਹਾਂ, ਦਿਓ ਸਾਹਿਬ ਵਧੀਆ ਗੱਲਾਂ ਕਰਕੇ ਗਏ, ਪਰ ਮੈਨੂੰ ਕੁੜਤੇ ਪਜਾਮੇ ਮੈਨੂੰ ਏਦਾਂ ਲੱਗਦਾ ਆਪਣੇ ਪੰਜਾਬੀਆਂ ਨੂੰ ਪਾਕਿਸਤਾਨੀਆਂ ਨੇ ਜ਼ਿਆਦਾ ਸਮਝਿਆ, ਆਪਣੇ ਖਰੇ ਗੋਰਿਆਂ ਦਾ ਪ੍ਰਭਾਵ ਜ਼ਿਆਦਾ ਪੈ ਗਿਆ। ਉੱਥੇ ਮੇਰਾ ਦੋਸਤ ਜਾ ਗਿਆ ਮੈਰਿਜ ਤੇ, ਤੋ ਏਅਰਪੋਰਟ ਤੋਂ ਉਤਰਦਿਆਂ ਨੂੰ ਪਹਿਲਾਂ ਉਹਨੇ ਕੁੜਤਾ ਪਜਾਮਾ ਲੈਣ ਗਏ ਵੀ ਚੱਲ ਆ ਜਾ ਲੈ ਕੇ ਆਈਏ, ਵਿਆਹ 'ਚ ਸ਼ਾਮਿਲ ਹੋਣਾ ਸੀ ਉਹਨਾਂ ਨੇ ਵਿਆਹ ਸ਼ਾਦੀ 'ਚ, ਤੇ ਉਹ ਪਾਉਂਦੇ ਹੀ ਆ ਬਈ, ਉੱਥੇ ਤਾਂ ਪਾਉਂਦੇ ਹੀ ਆ ਤਕਰੀਬਨ ਹੀ ਬਿਲਕੁਲ। ਤੇ ਪਰ ਅੱਜ ਇਸ ਹਿਸਾਬ ਨਾਲ ਭਾਜੀ ਆ ਮਟੀਕੇ ਤੋਂ ਵੀ ਗੱਲ ਕਰਕੇ ਗਏ ਆ, ਹਾਂਜੀ ਮਾਂ ਬਾ ਲਾ ਕੇ ਜਾਂ ਕਿੱਦਾਂ, ਇਹ ਤਾਂ ਫਿਰ ਜੇ ਇਸ ਕੰਮ ਵੱਲ ਨੂੰ ਤੁਰ ਪਏ ਤਾਂ ਆਪਾਂ ਤਾਂ ਲੇਡੀਜ਼ ਨੂੰ ਕਹੀਦੇ ਆ ਵੀ ਨਿਕਲਦੀਆਂ ਨੀ ਘਰੋਂ ਲੇਟ ਹੋ ਗਏ, ਜੇ ਬੰਦੇ ਵੀ ਇਹਨਾਂ ਕੰਮਾਂ 'ਚ ਤੁਰ ਪਏ ਫਿਰ ਤਾਂ ਥੋੜਾ ਜਿਹਾ ਔਖਾ ਕੰਮ ਹੋਜੂ। ਪਰ ਗੋਰਿਆਂ ਦੇ ਕੰਮ ਜਿਹੜੇ ਕਿੰਨੇ ਬਨੈਣ ਆ, ਸ਼ਰਟ ਆ ਜਾਂ ਕਿੱਦਾਂ, ਨਹੀਂ ਕੋਟ ਪੇਟ ਪਾਉਣਾ ਥੋੜੇ ਫਾਸਟ ਆ, ਤੇ ਚਲੋ ਟਾਈਮ ਹੋਵੇ ਤਾਂ ਓਦਾਂ ਵੀ ਕਰ ਲੈਣੀ ਚਾਹੀਦੀ ਆ, ਫੇਰ ਤਾਂ ਮਾਵਾਂ ਛੱਡ ਕੇ ਜੋ ਮਰਜ਼ੀ ਕਰ ਗਈ। ਚਲੋ ਇੱਕ ਦੋ ਕੁੜਤੇ ਪਜਾਮੇ ਨੇ ਜੀ, ਹਰ ਰੋਜ਼ ਆਪਾਂ ਪਾਉਂਦੇ ਵੀ ਨੀ ਇੱਥੇ ਮਾਨ ਸਾਹਿਬ ਆਪਣੇ ਕੰਗ ਸਾਹਿਬ, ਹਾਂਜੀ ਹਾਂਜੀ ਹਾਂਜੀ, ਹੱਸਦੇ ਆ ਜੀ, ਬਹੁਤ ਵਧੀਆ ਪ੍ਰੋਗਰਾਮ, ਥੈਂਕ ਯੂ ਥੈਂਕ ਯੂ ਥੈਂਕ ਯੂ। ਉਹ ਤਾਂ ਆਪਣਾ ਸ਼ੌਕ ਹੈ, ਹੁਣ ਬਹੁਤ ਨੇ ਜਿਹੜੇ ਸਵਾਣੀਆਂ ਤੋਂ ਆਪਣੇ ਕੱਪੜੇ ਨਹੀਂ ਪ੍ਰੈਸ ਕਰਾਉਂਦੇ, ਬਹੁਤ ਨੇ ਜਿਹਨਾਂ ਨੂੰ ਇੱਕ ਦੀ ਜਗ੍ਹਾ ਜਿਹੜੇ 3 ਕਰੀਜ਼ਾਂ ਬਣਾਉਂਦੇ ਨੇ, ਜਿਹਨਾਂ ਨੂੰ ਪ੍ਰੈਸ ਕਰਨਾ ਹੀ ਨਹੀਂ ਆਉਂਦਾ, ਅਤੇ ਪਰ ਬਾਹਰ ਜੇ ਉਹਨਾਂ ਨੂੰ ਕਹੋ ਵੀ ਕੁੜਤੇ ਜਾਵੇ, ਉਹ ਕਹਿੰਦਾ ਨਾ ਮੇਰਾ ਹੀ ਸ਼ੌਕ ਆ ਇਹ, ਮੈਨੂੰ ਹੀ ਪਤਾ, ਮੈਨੂੰ ਹੀ ਸਾਰਾ ਆਉਂਦਾ ਇਹ, ਫਿਰ ਜਿਹਨਾਂ ਨੇ ਤਿਆਰ ਕਰਕੇ ਕੱਢਣਾ ਉਹਦਾ ਤਾਂ ਨਾਂ ਕੋਈ ਨਹੀਂ। ਇਹ ਬੜੇ ਸ਼ੌਕ ਦੀ ਕਹਾਣੀ ਹੈ, ਅਸਲ ਬੇਸਿਕਲੀ ਤਾਂ ਇਹ ਹੈ, ਪਰ ਸਭ ਤੋਂ ਉੱਤਮ ਇਹ ਹੈ ਵੀ ਸਰੀਰ ਥੋੜ੍ਹਾ ਢੱਕਿਆ ਹੋਣਾ ਚਾਹੀਦਾ ਪ੍ਰੋਪਰ। ਸੂਟ ਬੀਬੀਆਂ ਦਾ ਅਤੇ ਬੰਦਿਆਂ ਦੇ ਕੁੜਤੇ ਪਜਾਮੇ ਦਾ ਕੋਈ ਤੋੜ ਥੋੜ੍ਹਾ। ਹੁਣ ਜਿਹੜੀ ਗੱਲ ਮਾਂ ਆਪਣੇ ਕੰਗ ਸਾਹਿਬ ਕਹਿ ਗਏ ਨੇ ਪਾਕਿਸਤਾਨ ਦੀ, ਪਾਕਿਸਤਾਨ ਦੀ ਤਾਂ ਅਸੈਂਬਲੀ 'ਚ ਜੋੜਾ ਪਾ ਕੇ ਬੈਠਿਆ ਕੁੜਤਾ ਪਜਾਮਾ, ਜੋੜੇ ਕਹਿੰਦੇ ਆ ਉੱਥੇ। ਬੜੇ ਦੋਸਤ ਸੀ ਤਫੇਲ ਚੌਧਰੀ ਵਰਗੇ ਮਿੱਤਰ ਸਾਡੇ, ਫੋਰਮੈਨ ਸੀ ਇਲੈਕਟ੍ਰੀਕਲ ਦੇ, ਉਹ ਮੇਰੀ ਨਾਲ ਕੰਪਨੀ 'ਚ, ਚੌਧਰੀ ਸਾਹਿਬ ਤਫੇਲ ਚੌਧਰੀ ਉਹਨਾਂ ਨਾਂ ਸੀ, ਪਾਕਿਸਤਾਨ ਰੇਲਵੇ 'ਚ ਕੰਮ ਕਰਦੇ ਸੀ ਲਾਹੌਰ ਦੇ, ਅਤੇ ਉਹਨਾਂ ਨੇ ਜਿੰਨੇ ਸਾਲ ਉਹਨਾਂ ਨੇ ਜਾਣਾ ਉਨੇ ਹੀ ਉਹਨਾਂ ਨੇ ਲਿਆ ਕੇ ਦੇਣੇ, ਉਨੇ ਖੁੱਸੇ ਲਿਆ ਕੇ ਦਿੱਤੇ। ਸਰਾਜ ਜੀ ਤੁਹਾਡੇ ਲਈ ਜੋੜਾ ਖੜਿਆ ਹੀ ਹੋ, ਉਹਨਾਂ ਨੇ ਕਿਹਾ, ਖੁੱਸੇ ਉਹਨਾਂ ਨੇ ਲਿਆ ਕੇ ਦਿੱਤੇ। ਹਲੇ ਤੱਕ 25 ਵਰੇ ਹੋ ਗਏ, ਟੁੱਟੇ ਨਹੀਂ ਉਹ, ਨਾ ਪਾਉਣ ਨੂੰ ਵੀ ਜੀ ਨਹੀਂ ਕਰਦਾ, ਪਏ ਹੀ ਸੋਹਣੇ ਲੱਗਦੇ ਆ, ਯਾਰਾਂ ਮਿੱਤਰਾਂ ਦੀਆਂ ਦਿੱਤੀਆਂ ਚੀਜ਼ਾਂ।
ਸਾਹਿਬ ਜਸਵੀਰ ਸਿੰਘ ਜੀ ਧੰਨਵਾਦ ਸਰਦਾਰ ਜੀ, ਆ ਤਾਂ ਸਵਾਦ ਲਿਆ ਤਾ ਗੱਲ ਦਾ। ਇਹ ਜਦੋਂ ਅਸੀਂ ਇਕੱਲੇ ਇਕੱਲੇ ਪਹਿਰਾਵੇ ਦੀ ਗੱਲ ਕਰਦੇ ਹਾਂ, ਉਹਦੇ ਪਿੱਛੇ ਨਾ ਇੱਕ ਮਾਨਸਿਕਤਾ ਮਨੁੱਖ ਦੀ ਕੰਮ ਕਰਦੀ ਹੈ ਜੀ। ਜਦੋਂ ਮਨੁੱਖ ਨੂੰ ਆਪਣੇ ਆਪ ਤੇ ਨਾਜ ਹੋਣਾ, ਸ਼ੱਕ ਹੋਣ ਲੱਗ ਜਾਵੇ, ਫੇਰ ਮਨੁੱਖ ਦੂਸਰੇ ਦੀ ਰੀਸ ਵਿੱਚੋਂ ਆਪਣੀ ਚੜ੍ਹਤ ਨੂੰ ਵੇਖਣ ਦੀ ਕੋਸ਼ਿਸ਼ ਕਰਦਾ ਜੀ। ਔਰ ਜਿਹੜਾ ਪਹਿਰਾਵਾ, ਦੇਖੋ ਮੈਂ ਜਦੋਂ ਗੁਰਦੁਆਰਾ ਸਾਹਿਬ ਜਾਂਦਾ ਜਾਂ ਜਿੱਥੇ ਕਿਤੇ ਭੋਗ ਹੈ, ਜਿੱਥੇ ਬੈਠਣਾ ਪੈਂਦਾ, ਚੌਂਕੜਾ ਮਾਰਨਾ ਪੈਂਦਾ, ਮੈਂ ਕਦੇ ਪੈਂਟ ਪਾ ਕੇ ਨਹੀਂ ਅੱਜ ਤੱਕ ਗਿਆ। ਬਹੁਤ ਵਧੀਆ, ਕੁੜਤਾ ਪਜਾਮਾ ਪਾਉਣਾ। ਜਦੋਂ ਹੁਣ ਇੱਥੇ ਤਾਂ ਚਲੋ ਸੌਖਾ ਕੰਮ ਆ ਵੀ ਕੱਪੜਾ ਧੋਤਾ ਜਾਂਦਾ ਜਲਦੀ, ਮੇਰਾ ਖਿਆਲ ਆ ਵੀ ਇੱਕ ਦਿਨ ਇੱਕ ਕਮੀਜ਼ ਇੱਕ ਪਾਉਣੀ ਚਾਹੀਦੀ ਹੈ, ਔਰ ਦੂਸਰੇ ਦਿਨ ਉਹਨੂੰ ਉਹਨਾਂ ਨੂੰ ਰੱਖ ਦਿਓ ਤੁਸੀਂ ਇਕੱਠੀਆਂ ਨੂੰ ਪਾਣੀ ਥੇ ਕੱਢ ਦਿਓ, ਉਹਦੇ ਚੋਂ ਸਮੈਲ ਵੀ ਖਤਮ ਹੋ ਜਾਂਦੀ ਹੈ ਔਰ ਉਹਨਾਂ ਦੇ। ਔਰ ਮੈਂ ਇਹ ਵੀ ਮਹਿਸੂਸ ਕਰਦਾ ਵੀ ਜਦੋਂ ਤੁਸੀਂ ਪੈਂਟ ਅੱਜ ਪਾ ਲਈ, ਕੱਲ ਨੂੰ ਤੁਸੀਂ ਫੇਰ ਪੈਂਟ ਪਾਉਣੀ ਆ ਜਾਂ ਪਜਾਮਾ ਤੁਸੀਂ ਕੱਲ ਨੂੰ ਫੇਰ ਪਾਉਣਾ, ਉਹਨੂੰ ਪਹਿਲਾਂ ਪ੍ਰੈਸ ਕਰੋ। ਬਿਲਕੁਲ ਠੀਕ। ਜਦੋਂ ਤੁਸੀਂ ਸਵੇਰੇ ਉਹਨੂੰ ਪ੍ਰੈਸ ਕਰ ਲੈਂਦੇ ਹੋ ਤਾਂ ਉਹਦੇ ਉੱਤੇ ਤੁਹਾਨੂੰ ਐਨ ਵਧੀਆ ਉਹਦੀ ਜਿਹੜੀ ਦਿੱਖ ਆ ਉਹ ਬਣ ਜਾਂਦੀ ਹੈ। ਬੇਸਿਕਲੀ ਕੱਪੜੇ ਦੇ ਮਹਿੰਗੇ ਦੀ ਬਹੁਤੀ ਅਹਿਮੀਅਤ ਨਹੀਂ ਹੈ, ਮੈਂ ਕੱਪੜੇ ਦੇ ਸੁਚੱਜੇ ਢੰਗ ਨਾਲ ਵਰਤੋਂ ਦੀ ਬਹੁਤੀ ਅਹਿਮੀਅਤ ਆ। ਔਰ ਇੱਕ ਜਿਹੜੀ ਦਸਤਾਰ ਅਸੀਂ ਸਜਾਉਂਦੇ ਹਾਂ, ਮੈਂ ਪਹਿਲਾਂ ਜਦੋਂ ਸਰਵ ਉਦੋਂ ਮਾਵੇ ਵਾਲੀ ਪੱਗ ਬੰਨੀ ਸੀ, ਉਦੋਂ ਬਾਅਦ ਮੇਰੇ ਬਾਬਾ ਜੀ ਉਹ ਸੈਕਿੰਡ ਵਰਲਡ ਵਾਰ ਲੜੇ ਸੀ ਜੀ, ਉਹਨਾਂ ਪੱਗ ਨੂੰ ਜਦੋਂ ਰਾਤ ਨੂੰ ਲਾਉਂਦੇ ਸੀ, ਲਾਹ ਕੇ ਫਿਰ ਉਹਨਾਂ ਨੇ ਖੋਲ ਲੈਣੀ, ਖੋਲ ਕੇ ਫਿਰ ਉਹਨਾਂ ਨੇ ਤੇ ਇੱਕ ਪਾਸੇ ਤੋਂ ਲੈ ਕੇ ਉਹਨੂੰ ਸਾਰੀ ਨੂੰ ਇਕੱਠਾ ਕਰ ਲੈਣਾ। ਅੱਛਾ ਜੀ। ਇਕੱਠਾ ਕਰਕੇ ਫਿਰ ਉਹਨੂੰ ਸਾਰੀ ਨੂੰ ਵੱਟ ਦੇ ਦੇਣਾ, ਵੱਟ ਦੇ ਕੇ ਤੇ ਉਹਨੂੰ ਫਿਰ ਰੱਖ ਦੇਣਾ। ਸਵੇਰੇ ਉੱਠ ਕੇ ਜਦੋਂ ਉਹਨੂੰ ਖੋਲਣਾ ਤਾਂ ਉਹ ਪੱਗ ਉਵੇਂ ਹੀ ਹੁੰਦੀ ਆ ਜਿਵੇਂ ਧੋ ਕੇ ਅਸੀਂ ਦੁਬਾਰਾ ਬੰਨਣ ਦੀ ਕੋਸ਼ਿਸ਼ ਕਰਦੇ, ਉਹ ਫੁੱਲ ਜਾਂਦੀ ਹੈ। ਉਹਨਾਂ ਆਪਣੀਆਂ ਡਬਲ ਪੱਗਾਂ ਹੋਣੀਆਂ ਜਿਹਦੇ ਵੀਰ ਬੰਨਦੇ ਨੇ, ਜੇ ਨਹੀਂ ਹੋਣੀ, ਮੈਂ ਤਾਂ ਖੈਰ ਰੋਜ਼ ਦਸਤਾਰ ਸਵੇਰੇ ਤੋਂ ਸਜਾਉਣਾ, ਚਾਹੇ ਵੱਡੀ ਹੋਵੇ ਚਾਹੇ ਮੈਂ ਕੰਮ ਤੇ ਛੋਟੀ ਹੋਵੇ, ਮੈਂ ਰਾਤ ਨੂੰ ਲਾਹ ਕੇ ਉਹਨੂੰ ਇੱਕ ਲੜ ਤੋਂ ਫੜ ਕੇ ਦੂਜੇ ਲੜ ਤੱਕ ਉਹਨੂੰ ਇਕੱਠੀ ਕਰੀ ਜਾਣਾ। ਜਦੋਂ ਇਕੱਠੀ ਸਾਰੀ ਹੋ ਗਈ, ਉਹਨੂੰ ਝਟਕ ਕੇ ਉਹਨੂੰ ਫਿਰ ਵੱਟ ਦੇ ਦੇਣਾ, ਵੱਟ ਦੇ ਕੇ ਉਹਨੂੰ ਸਿਰਹਾਣੇ ਰੱਖ ਲੈਣਾ। ਈਵਨ ਬਾਈ ਜੀ ਤੁਸੀਂ ਤਾਂ ਹੈਰਾਨ ਹੋਵੋਗੇ, ਜਦੋਂ ਕਿਤੇ ਪ੍ਰੈਸ ਬਾਹਰ ਜਾਈਦਾ ਸੀ ਨਾ, ਨਹੀਂ ਪ੍ਰੈਸ ਹੁੰਦੀ ਸੀ ਤਾਂ ਆਪਦੀ ਪੈਂਟ ਤੇ ਕਮੀਜ਼ ਦੀ ਤਹਿ ਮਾਰ ਕੇ ਸਿਰਹਾਣੇ ਥੱਲੇ ਰੱਖ ਕੇ ਸੌ ਜਾਣਾ, ਸਵੇਰੇ ਉਹਨੂੰ ਤਹਿ ਲੱਗੀ ਹੁੰਦੀ ਸੀ। ਸੋ ਏਦਾਂ ਦੀਆਂ ਚੀਜ਼ਾਂ ਦੇ ਨਾਲ ਸਾਨੂੰ ਸ਼ੌਕ ਹੋਣਾ ਚਾਹੀਦਾ। ਮੈਂ ਮਹਿਸੂਸ ਕਰਦਾ ਵੀ ਜਿਹੜੇ ਲੋਕ ਅਸੀਂ ਇੱਥੇ ਆ ਕੇ ਇਹਨਾਂ ਚੀਜ਼ਾਂ, ਹੁਣ ਤੁਸੀਂ ਇੱਕ ਦਿਨ ਨਾ ਗੱਲ ਕੀਤੀ ਸੀ ਪਰਨੇ ਬੰਨਣ ਦੀ ਜੀ, ਇੱਕ ਪਰਨਾ ਬੰਨਦੇ ਹਾਂ ਅਸੀਂ ਜਿਹਨੂੰ ਅਸੀਂ ਮਡਾਸਾ ਕਹਿੰਦੇ ਹਾਂ, ਜਿਹੜੇ ਆਮ ਖੇਤਾਂ 'ਚ ਕੰਮ ਕਰਨ ਵੇਲੇ ਅਸੀਂ ਮਾਰਦੇ ਹਾਂ। ਹੁਣ ਪਰਨਾ ਜਿਹੜਾ ਹੈ ਉਹ ਖੱਦਰ ਦੇ ਪਰਨੇ ਮਿਲਦੇ ਨੇ, ਔਰ ਗਰਮੀਆਂ ਦੇ ਵਿੱਚ ਖੱਦਰ ਦਾ ਪਰਨਾ ਇਹਨਾਂ ਮੁਲਕਾਂ ਜਦੋਂ ਅਸੀਂ ਕੰਮ ਕਰਦੇ ਹਾਂ ਬਹੁਤ ਵਧੀਆ, ਸਿਰ ਦੀ ਖਾਤਰ ਕੰਫਰਟ ਆ ਜੀ। ਔਰ ਮੈਂ ਪਰਨਾ ਹਮੇਸ਼ਾ ਬੰਨਦਾ ਬਾਈ ਜੀ, ਔਰ ਉਹ ਪਰਨਾ ਮੈਂ ਕਈ ਵਾਰੀ ਕੰਮ ਤੇ ਜਾਂ ਆਪਦੇ ਟਰੱਕ ਤੇ ਵੀ ਬੰਨਦਾ, ਪਰ ਮੈਂ ਪਰਨੇ ਨੂੰ ਟੁੱਟੀ ਪੱਗ ਵਾਂਗੂ ਬੰਨਦਾ, ਉਹਦੇ ਥੱਲੇ 50 ਲੱਗੀ ਹੁੰਦੀ ਹੈ, 50 ਲਾ ਕੇ ਪਰਨਾ। ਔਰ ਮੈਂ ਤੁਸੀਂ ਯਕੀਨ ਕਰਿਓ, ਜਿਹੜੇ ਵੀਰ ਜਾਂਦੇ ਵੀ ਨੇ, ਜਿਹੜੇ ਗੋਰੇ ਵੀ ਤੁਸੀਂ ਮਿਲਦੇ ਹੋ ਜਾਂ ਕਿਸੇ ਜਾਣਦੇ ਹੋ, ਜਿਹੜੇ ਗੋਰੇ ਸੈਂਸੀਬਲ ਨੇ, ਉਹ ਇਸ ਦੀ ਪ੍ਰੇਜ਼ ਵੀ ਕਰਦੇ ਨੇ ਔਰ ਉਹ ਤੁਹਾਤੋਂ ਇਹਦੀ ਪੁੱਛ ਵੀ ਕਰਦੇ ਨੇ। ਆਪਣੇ ਮੈਂ ਤਾਂ ਇਹ ਚੀਜ਼ ਸਿੱਖੀ ਆ ਆਪਣੇ ਅਮਰੀਕਾ ਕੈਨੇਡਾ ਚ, ਬਾਈ ਜੀ ਮੈਨੂੰ ਜਾਂਦੇ ਨੂੰ ਹੋ ਗਏ 20 ਸਾਲ, ਮੈਂ ਇਹ ਚੀਜ਼ ਸਿੱਖੀ ਆ ਵੀ ਅਗਰ ਤੁਸੀਂ ਪ੍ਰੋਪਰਲੀ ਆਪਣੀ ਨਾਜ ਦੇ ਉੱਤੇ, ਆਪਣੇ ਆਪਣੇ ਪਹਿਰਾਵੇ ਦੇ ਉੱਤੇ ਔਰ ਆਪਣੀ ਦਿੱਖ ਦੇ ਉੱਤੇ ਮਾਣ ਕਰਕੇ ਕੋਈ ਚੀਜ਼ ਕਰਕੇ ਤੁਰਦੇ ਹੋ, ਤਾਂ ਦੂਸਰੇ ਚਾਹੇ ਉਹ ਗੋਰੇ ਹੋਣ ਕਾਲੇ ਹੋਣ, ਉਹ ਉਹਦੇ ਲਈ ਆਕਰਸ਼ਿਤ ਹੁੰਦੇ ਨੇ, ਉਹ ਤੁਹਾਨੂੰ ਪੁੱਛਦੇ ਨੇ, ਤੁਹਾਨੂੰ ਕੁਛ ਲੋਕ ਤੁਹਾਨੂੰ ਰੈਗ ਹੈਡ ਵੀ ਕਹਿੰਦੇ ਨੇ। ਪਰ ਆਪਣਿਆਂ ਦੇ ਵਿੱਚ ਤਾਂ ਯਾਰ ਜਦੋਂ ਹੁਣ ਅਸੀਂ ਜਾਂਦੇ ਹਾਂ, ਤੁਸੀਂ ਦੇਖੋ ਅਸੀਂ ਕਈ ਵਾਰੀ ਗੁਰਦੁਆਰੇ ਜਾਂਦੇ ਹਾਂ, ਸੂਟ ਪਾਇਆ ਹੁੰਦਾ, ਪੈਂਟ ਦੇ ਵਿੱਚ ਬਲ ਹੁੰਦੀ ਆ, ਉਹਦੇ ਉੱਤੇ ਕੋਟ ਦੇ ਉੱਤੇ ਦਾਲ ਦੇ ਦਾਗ ਹੁੰਦੇ ਨੇ, ਤੇ ਅਸੀਂ ਗੁਰਦੁਆਰੇ ਸਮਾਗਮ 'ਚ ਬੈਠੇ ਹੁੰਦੇ ਹਾਂ, ਮੈਨੂੰ ਨਹੀਂ ਸਮਝ ਆਉਂਦੀ ਵੀ ਅਸੀਂ ਕੋਟ ਪੈਂਟ ਕਿਉਂ ਪਾਉਂਦੇ ਹਾਂ, ਜੇ ਅਸੀਂ ਉਹਨਾਂ ਨੂੰ ਸ਼ਿੰਗਾਰ ਨਹੀਂ ਸਕਦੇ। ਆਪਣੇ ਵਿੱਚ ਸ਼ੌਕ ਪੈਦਾ ਕਰੀਏ, ਔਰ ਸ਼ੌਕ ਸਾਡੀਆਂ ਭੈਣਾਂ ਨੂੰ ਵੀ ਕਰਨਾ ਚਾਹੀਦਾ, ਉਹਨਾਂ ਦੇ ਜਿਹੜਾ ਪਹਿਰਾਵਾ ਨਾ, ਉਹਨਾਂ ਦੀ ਜਿਹੜਾ ਕੁੜਤਾ ਸਲਵਾਰ ਨੇ, ਉਹਨੂੰ ਲੋਕ ਬਹੁਤ ਪਸੰਦ ਕਰਦੇ ਨੇ, ਕਿਉਂਕਿ ਇਹ ਫੁੱਲਦਾਰ ਹੁੰਦੇ ਨੇ, ਰੰਗਦਾਰ ਹੁੰਦੇ ਨੇ, ਔਰ ਇਹ ਲੋਕ ਰੰਗਦਾਰ ਚੀਜ਼ਾਂ ਨੂੰ ਬਹੁਤ ਪਹਿਰਾਵੇ ਨੂੰ ਮਾਣ ਕਰਦੇ ਨੇ, ਮਹਿਸੂਸ ਕਰਦੇ ਨੇ ਵੀ ਇਹ ਬਹੁਤ ਸੋਹਣਾ ਆਕਰਸ਼ਿਤ ਹੈ, ਖਿੱਚ ਪਾਉਂਦਾ। ਬਿਲਕੁਲ ਠੀਕ ਆਪ ਇਹ ਮਹਾਰਾਜ ਦੀ ਬਾਣੀ ਦਾ ਵੀ ਇੱਕ ਸ਼ਬਦ ਹੈ, ਇੱਕ ਛੋੜ ਦੂਜੇ ਲੱਗੇ ਡੁੱਬੇ ਸੇ ਬਣ ਜਾ ਰਿਹਾ, ਇਹਨੂੰ ਸਾਨੂੰ ਸਮਝਣ ਦੀ ਲੋੜ ਹੈ। ਆਪਣੀ ਛਾਪ ਨੂੰ ਛੱਡ ਕੇ ਅਸੀਂ ਦੂਸਰੇ ਦੀ ਰੀਸ ਕਰਕੇ ਉਹਦੇ ਮੁਤਾਬਕ ਜਿਉਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਵਧੀਆ ਨਹੀਂ ਬਣਦੇ। ਸਾਨੂੰ ਜਿਹੜਾ ਕੁਛ ਸਾਡੇ ਪਹਿਰਾਵੇ ਨੇ, ਸਾਡੀ ਸਭਿਅਤਾ ਨੇ, ਸਾਡੇ ਗੁਰੂ ਨੇ ਜਿਹੜੀ ਦੇਣ ਦਿੱਤੀ ਹੈ, ਇਦੂ ਵੱਧ ਕੇ ਬਾਈ ਜੀ ਹੋਰ ਕੋਈ ਚੀਜ਼ ਨਹੀਂ। ਮਾਣ ਹੈ ਸਾਨੂੰ ਸਿੱਖੀ ਤੇ, ਮਿਹਰਬਾਨੀ। ਧੰਨਵਾਦ ਜੀ। ਇੱਕ ਦਿਨ ਦਸਤਾਰ ਦੀ ਵੀ ਗੱਲ ਕਰਾਂਗਾ।
ਦਸਤਾਰ ਦੇ ਰੰਗ, ਉਹਨੂੰ ਬੰਨਣ ਦਾ ਸਟਾਈਲ, ਕਿਸੇ ਸ਼ੁੱਕਰਵਾਰ ਸੋਲ ਕੌਂਸਲ। ਸੋ ਆਪਣਾ ਜੀ ਪਹਿਰਾਵਾ ਜਿਹੜਾ ਉਹਦਾ ਮਾਣ ਕਰੋ, ਉਹਨੂੰ ਪਹਿਨੋ ਵੱਧ ਤੋਂ ਵੱਧ, ਅਤੇ ਮਾਣ ਦੇ ਨਾਲ ਤੁਸੀਂ ਖੁਦ ਮਹਿਸੂਸ ਕਰਦੇ ਹੋ। ਹਰ ਰੋਜ਼ ਸੂਟ ਪਾਈ ਚੱਲੋ, ਕੋਟ ਪੈਂਟ ਪਾਈ ਚੱਲੋ, ਇੱਕ ਦਿਨ ਕੁੜਤਾ ਪਜਾਮਾ ਪਾ ਲਓ, ਤੁਸੀਂ ਕਹਿੰਦੇ ਯਾਰ ਵਾਹ, ਅਤੇ ਤੁਹਾਨੂੰ ਰੋਕ ਰੋਕ ਅਗਲੇ ਕਹਿੰਦੇ ਨੇ ਵੀ ਅੱਜ ਬਣੀ ਗੱਲ। ਸੋ ਇਹ ਇਹ ਜ਼ਰੂਰੀ ਹੈ, ਆਪਣੇ ਆਪ ਨੂੰ, ਆਪਣੀਆਂ ਜੜ੍ਹਾਂ ਨੂੰ ਜਿਹੜਾ ਯਾਦ ਰੱਖਣਾ। ਲਓ ਜੀ ਫਿਰ ਲੌਂਗ ਵੀਕਐਂਡ ਆ, ਕਰੋ ਆਨੰਦ। ਟੈਂਪਰੇਚਰ ਕੱਲ੍ਹ ਨੂੰ ਬਹੁਤ ਵਧੀਆ ਹੋ ਜਾਣਾ, ਪਰਿਵਾਰ ਨਾਲ ਆਪਣੇ ਨਾਲ ਸਮਾਂ ਵੱਧ ਤੋਂ ਵੱਧ ਬਤੀਤ ਕਰੋ। ਲੌਂਗ ਵੀਕਐਂਡ ਦਾ ਮਤਲਬ ਇਹ ਹੈ ਕਿ ਤੁਸੀਂ ਆਪਣਾ ਪਰਿਵਾਰ ਦਾ ਸਮਾਂ ਵੱਧ ਹੋਰ ਵਧੇ, ਅਤੇ ਘਰ ਦੇ ਵਿੱਚ ਆ ਹੁਣ ਗਰਮੀ 3-4 ਦਿਨ ਹੋਣੀ ਆ, ਅਤੇ ਕਹੀ ਵੀ ਫਿਰੇ ਪਿੱਛੇ ਆਪਣਾ ਥੋੜ੍ਹਾ ਬਹੁਤਾ 2-3 ਮਹੀਨੇ ਲਈ ਜਿੰਨੀ ਵੀ ਕਿਚਨ ਦਾ ਗਾਰਡਨ ਜਿਹੜਾ ਆਪਣੀ ਫੁਲਵਾੜੀ ਲੱਗ ਸਕਦੀ ਹੈ, ਫੁੱਲਾਂ ਦਾ ਵੀ ਘਾਹ ਦਾ ਵੀ ਸਾਰਿਆਂ ਦਾ ਖਿਆਲ ਰੱਖਣ, 2-3 ਦਿਨ ਦਾ ਸਮਾਂ ਅਤੇ ਆਪਣੇ ਲਈ ਸਮਾਂ ਉਹ ਜ਼ਰੂਰੀ ਹੈ। ਪਰਿਵਾਰ ਦਾ ਵੀ ਸਮਾਂ ਅਤੇ ਨਿੱਜੀ ਲਈ ਵੀ, ਨਿੱਜ ਲਈ ਵੀ ਸਮਾਂ, ਜਿੱਥੇ ਜਾ ਕੇ ਬਹਿ ਕੇ ਖੁਸ਼ ਹੋ ਸਕੋ। ਬਾਹਰ ਜਾਣਾ, ਗੱਡੀ ਚਲਾਉਣੀ, ਕੋਈ ਫਿਲਮ ਦੇਖਣੀ, ਕੋਈ ਚਾਹ ਪਾਣੀ ਕਿਤੇ ਪੀਣਾ, ਦੋਸਤਾਂ ਮਿੱਤਰਾਂ ਨੂੰ ਮਿਲਣਾ, ਇਹ ਵੀ ਨਾਲ ਦਾ ਰੰਗ ਹੈ।